रामदास रा
गरीब निवास हर हर जन दोए एक है हर हर जन दोए एक है हर हर जन दोए एक है हर हर जन दोए एक है
ठाकुर गाई है आत्म रंग, गाई है आत्म रंग, गाई है आत्म रंग। शरणी पावन नाम त्यावन, शरणी पावन नाम त्यावन, सहज समावन संग, सहज समावन संग। ठाकुर गाइए आत्म रंग, गाइए आत्म रंग, गाइए आत्म रंग। मरण मुणसा सूर्या हक है, मरण मुणसा सूर्या हक है। Yeah.
बात है।
पियो तेह को जग में तन जियो तेह को जग में
युद्ध विचार मुक्त हर चित में युद्ध विचार तन जियो देखो जग में तन जियो देखो जग में देखो जग में जयते गम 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 जयते जग कारण सृष्टि उपारण मंगत पार Yeah!
संप्रत पारण जयते सारे हाजिर लवाओ अपने जकारे दे रूप बोले सोनेहा बोले सोनेहा बोले इतनी हाजरी परवाह नहीं करनी जितना समा दिता गया समय विच रहिंदिया समाप्ति करते हैं पुल चुक दी खिमा बुलाओ हुते देह असीस वाहिगुरु जी का खालसा वाहिगुरु जी की फतेह वाहिगुरु जी का खालसा वाहिगुरु जी की फतेह बहुत बहुत धन्यवाद सचखंड श्री हरिमंदर साहब जी दे हजूरी रागी पैसा भाई जरनैल सिंह जी कुहाड़का जिन्हां ने रस पिन्ना कीर्तन द्वारा संगत नूं निहाल कीता है देश विदेश विच बैठियां संगतां सत्कारयोग साढ़े जीजा जी भाई इंद्रजीत सिंह जी भैन बलविंदर कौर और भाई हरजिंदर सिंह जिंदा भाई सुखदेव सिंह सुखा जी दे साथी भाई निर्मल सिंह जी निमा संगतां दे सहयोग सदकाए हर साल शहीदी समागम नगर गदली बड़ी चढ़दी कला दे नाल मनाया जांदा है देश विदेश दीआं सिख संगतां जिथे आप जी गुरु दरबार विच बैठे इस समागम की हाजरी भर रहे हो ਉੱਥੇ ਅਕਾਲ ਚੈਨਲ ਦੇ ਮਾਧਿਅਮ ਰਾਹੀਂ ਅਤੇ ਨਿਰਵੈਰ ਟੀਵੀ ਦੇ ਮਾਧਿਅਮ ਰਾਹੀਂ ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਵੀ ਅੱਜ ਦੇ ਇਸ ਸ਼ਹੀਦੀ ਸਮਾਗਮ ਦੇ ਨਾਲ ਜੁੜੀਆਂ ਨੇ ਨਗਰ ਦੀ ਸੰਗਤ ਨੂੰ ਬੇਨਤੀ ਹੈ ਕਿ ਜਿੱਥੋਂ ਤੱਕ ਆਵਾਜ਼ ਪਹੁੰਚਦੀ ਹੈ ਆਪ ਜੀ ਕਿਰਪਾ ਕਰਕੇ
गुरु दरबार में सज के बैठे। ठीक है जी, जिथे सिख संगत हाजरी भर रही ने उथे महान सूरवीर योधे मरदे मुजाहद कहनी ते कथनी दे पूरे महाबली सूरे संत बाबा जरनैल सिंह जी खालसा पिंडरा वालियां दे नगर तो संत ज्ञानी जरनैल सिंह जी खालसा पिंडरा वालियां दे भतीजे भाई शहीद भाई जगजीत सिंह जी दे बेटे भाई जसवंत सिंह जी एक बस संगत दी लैके नगर रोडे तो पहुंचे ने। उन्हां नूं स्टेज वालों परिवार वालों जीओ आया आख्या जांदा है। हुण दीवान गुरु साहब की कृपा सदका आरंभ हो चुका है। मैं कवीशरी जथे नूं बेनती करन तों पहला दो चार मिनट लई भाई करमजीत सिंह जी सुनाम जिन्हां दी पंथ नूं वड्डी देण है, जिन्हां दा पंथ दे विच नाम है, माण है, सन्मान है, वह दो मिनट लई हाजरी भरनगे। उन्हां तों उपरंत सिख कौम का महान कवीशरी जथा साध संगत नूं दस दईए कि भाई करमजीत सिंह जी सुनाम वह योधे ने जिन्हां ने राजीव गांधी ते हमला किया सी। गल्लां करनियां बड़ियां सौखियां ने, पर कौम दे विच विचर के कुर्बानी करनी, अपनी जीवन नूं, अपनी जिंदगी नूं, अपने परिवार दे फ्यूचर नूं दाव ते ला देना और राजीव गांधी ते हमला करना मौके दे प्राइम मिनिस्टर ते जिन्ने इंदिरा दे मरण तो बाद दिल्ली दे विच सिखां दी कतलोगारत कीती सी, साडियां धीआं भैणां दी बेहुरमती करवाई सी और सिखां दे बच्चियां दे नौजवान बच्चियां दे गलां विच टायर पा के दिल्ली दीआं गलियां दे विच उन्हां नूं शहीद कीता सी, अग ला के उन्हां नूं शहीद कीता गया सी। इस गल दा बदला भाई करमजीत सिंह जी सुनाम ने राजीव गांधी ते हमला करके उन्हां तों बदला लैण दी कोशिश कीती, बदला लिया और उन्हां नूं बेनती करांगे दो मिनट दे लई आप जी संगतां दे रूबरू होण। उस तों उपरंत सिख कौम दा नामवर कवीशरी जथा भाई अमरजीत सिंह जी सभरावां ओह तैयार रहन जी, उन्हां तों उपरंत ढाडी जथा है, एक दो कवीशरी जथे भुगता करके फिर जिहड़ियां संगतां आ रहियां ने, जथेबंदियां आ रहियां ने, उन्हां नूं भी जिओ आया आखणा है भाई करमजीत सिंह जी सुनाम आप जी दे रूबरू होणगे। वाहिगुरू जी का खालसा, वाहिगुरू जी की फतह। धन धन साहिब श्री गुरु ग्रंथ साहिब जी की हजूरी विच जुड़ बैठे गुरु रूप साध संगत जीओ, वाहिगुरु जी का खालसा, वाहिगुरु जी की फतेह। वीर जिंदा सुखा जी किसी जान पहचान के मोहताज नहीं है, हरेक सिख बच्चा उन्होंने नाम तो जाणू है ते दास हर कोशिश करता है कि हर बरसी के उत्ते गुरु चरणा दे जो संगत दे विच अपनी हाजिरी लगाई जाए ते मैं उहदे विच सफल भी हां। महाराज दा धन्नवाद करदा मैं। एक छोटी जी बेनती मैं ते एक राज आप जी नाल सांझा करना चाहुंदा हां, वह यह है कि जिस वेले वीर जिंदे सुखे नूं फांसी दा सरकार वल्लों ऑर्डर हो गया सी 1992 दे विच, सरकार वल्लों इह पूरी कोशिश सी कि फांसी नूं गुप्त रखिया जावे, उन्हां नूं पता ही ना लगे सिख जगत नूं कि उन्हां नूं फांसी देण तों बाद ही पता चले। तां सरदार सिमरजीत सिंह दे वकील सन सरदार बी एल बडेरा साहब, उन्हां नूं मेरे नाल संपर्क पहले ही सीगा, उन्होंने बड़ी कोशिश की कि पटीशन ला के कोई सिख किसी हस्ती को पटीशन लगवा के जिहड़ी उहदी तारीख जिहड़ी सरकार ने नीति की है जारी की जा चुकी है उहदा सिख जगत नूं पता लग सके, पर सारियां क्योंकि मौके की सरकार की इन्नी दहशत सी किसी भी सिख लीडर ने उन्हां नूं हां नहीं की। उन्होंने रात तो एक दिन कहने मैनू करमजीत सिंह सुपना है भी करमजीत सिंह कर सकता है काम, तो मेरे को आए वो हुक्म किया मैनू कि करमजीत सिंह तेरे वालों पटीशन लानी है बाकी लीडर भज गए छड़ गए मैदान, तो वो आए तो असी सलाह की मैनू कहते भी तुसी कट्ठे पढ़े नहीं है आप की जगाड़ ला सकते हैं। मैं उन्होंने बेनती की कि असी हरिमंदर साहब कट्ठे कार सेवा करते हैं तुसी ये जगाड़ लगा दो। सो वह करके जिस वेले साड़ी पटीशन लगी तो सरकार नूं मजबूर होकर सुप्रीम कोर्ट में यह तरीक दसनी पई कि कुछ दिनों बाद उन्होंने फांसी लाई जानी है,
उन्होंने शहीद किया जाना है तो सरदार बी एल बडेरा जी की मैं समझा बहुत वड्डी सेवा है सिख कौम जागृत करने नहीं तो सरकार ने चोरी छुपे उन्होंने वीर शहीद कर देना सी ते सानू सिर्फ शहीदी तो बाद ही पता लगना सी मैं अपने बड़ा भागा समझा कि आप सबना के इतने दर्शन करने का मैं मौका मिलिया तो परिवार भी धन्यता के योग है जिहड़ा शहीदां दे वरसियां हर साल मनाउंदा है क्योंकि शहीद साडी कौम दा सरमाया हुंदे हन जे असीं आउण वाले विरसे नूं जे आउण वालियां पीढ़ियां नूं इन्हां शहीदां दे बारे जानकारी नहीं देंगे तो यह आउण वालियां पीढ़ियां तो विसर जाएंगे तो साडी कौम दा महान विरसा जिहड़ा साडे तो वह सखना हो जाएगा मैं सारे परिवार का बहुत बहुत धन्यवाद करदा जिहड़ा सिख कौम नूं उहदे महान विरसे नाल जोड़ी रखिया रहा है तो आ समूह संगतां दा भी बहुत बहुत धन्यवाद करदा जिन्होंने दूरों नेड़ों चल के आके इस पंडाल की शुभा वधाई है इन्हें कहता है सबना का बहुत बहुत धन्यवाद करता हाँ वाहेगुरु जी का खालसा वाहेगुरु जी की फतेह बहुत बहुत धन्यवाद भाई करमजीत सिंह जी सुनाम जी का जिथे बेअंत संगत हाजरी भर रही ने उथे इस नगर के पंच सरपंच मौजूदा सरपंच भाई जगरूप सिंह जी सबका सरपंच भाई शिवदेव सिंह जी भाई गुरजीत सिंह जी और गुरद्वारा प्रबंधक कमेटी के प्रधान भाई सुखविंदर सिंह जी हाजरी भर रहे ने सत्कारयोग बाबा सरदारा सिंह जी गुरु के बाग वाले महापुरख कार सेवा दे पुंज वह भी पहुंचे ने उन्हों का भी जीव आया साढ़े सत्कारयोग भाजी स्वर्ण सिंह जी छजलवड्डी भाई सुरजीत सिंह पेंटा शहीद भाई सुरजीत सिंह जी पेंटा उन्होंने सत्कारयोग पिता जी और नगर छजलवड्डी तो संगत भी आई है जिथे बेअंत संगत हाजरी भर रही ने उथे भाई जिंदा सुखा जी के साथी भाई निर्मल सिंह निम्मा जी के साथी सरदार रोशन सिंह जी सरदार बलविंदर सिंह जी गोखल वह भी गुरमुख प्यारे स्टेज पर पता लगा कि पहली बारी इस बरसी पर पहुंचे ने उन्हां दी आमद विच असीं इक जकारा लवांगे ते अगों बेनती करांगे कि हर साल तुसीं सुखा जिंदा जी दे साथी हो आप जी हर साल बरसी पर शिरकत करिया करो भाई निर्मल सिंह जी निम्मा वालों विशेष तौर पर परिवार वालों भाई भुपिंदर सिंह भाई नरपैल सिंह जी वालों सरदार इंद्रजीत सिंह जी वालों विशेष तौर पर उन्हां नूं जीओ आया ते उन्हां दे साथी होण दे वज़ दे विच आपां इक जकारा ला के उन्हां दा स्वागत करिए बोले सो निहाल बेनती करते हैं जी भाई अमरजीत सिंह जी सुभरावा सिख कौम का नामवर कविश्री जथा 45 मिनट वास्ते 20 रस्सी वारां दे नाल आप जी नूं निहाल करेगा उन्हां तो उपरंत ढाडी जथा वारस साहब वह भी स्टेज पर सुभायमान हो चुके ने वह भी तैयार रहन जी जिवें जिवें संगतां पहुंच रही ने सारिया संगतां दे चरणां विच बेनती करिए आप जी जल पानी छक के दरबार दे अंदर आण के सुभायमान होवो बाहर फिर तुर के मेला ना वेखो क्योंकि आप जी शहीदी समागम ते आए हो ये वो कौम के महान शहीद ने जिन्हां दे बाबत एक शायर ने लिखिया है शहीद की जो मौत है वो कौम की हयात है हयात तो हयात है वो मौत भी हयात है दाद देती है गर्दशे दौरान जिंदगी एहतराम करती है इश्क जब मौत से उलझता है तो मौत झुककर सलाम करती है यो सूरबी योधे ने जिन्हों के शहीदी समागम में आप जी शिरकत कर रहे हो सिख कौम के महान शहीद भाई हरजिंदर सिंह जिंदा भाई सुखदेव सिंह जी सुखा आओ सारी संगत अंदर बैठ के दीवान का शहीदी समागम का आनंद माणिए जी सत्कारयोग भाई अमरजीत सिंह जी सुभरावा वाहेगुरु जी का खालसा वाहेगुरु जी की फतेह वाहिगुरु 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 जी वाहिगुरु जी वाहिगुरु जां जितना जां शहीद होना एह तार के मल मैदान लेंदे ज
जां जितना जां शहीद होना एह तार के मल मैदान लेंदे जा मर जाना जा मार देना अणखी सूर में दिल विच ठान लेंदे अगे जालमा दे गोडे टेकने ना अगे जालमा दे गोडे टेकने ना ते जूझ जामना कर प्रवान लेंदे अमरजीत सिया कौम दी शान बदले सीने जाल मांदे सावे तान लेंदे सीने जाल मांदे सावे तान लेंदे बिरले बिरलियां दे हिस्से आमदा है खातर देश दी शीस कटा लेना चंगी मौत गलामी दी जिंदगी तो मत्था नाल हकूमत ला लेना ओ तत्ती तवी ते बैठ के चुलस जाना जा आरे नल तन चरवा लेना अमरजीत सिया सूर में तय कर दे सौदा सिदक दा सिरा दे पा लेना सौदा सिदक दा सिरा दे पा लेना प्रेम दिया बारियां दा रखना तली ते शीस परवान कर दे मौतों हो के बेपरवाह हो गली यार दी वेच जा पैर धर दे अड़दे कदे हो माजू दी ते गे अगे बढ़ दी अग दे कदे ओ बह जांदे हाथ जोड़िया कदे नहीं हक मिलदे हक हिक दे जोर प्रेम दिया बारियां दा रखना तली ते शीस परवान कर दे मौका हो के बेपरवाह हो गली यार दी वेच जा पैर कर दे अड़दे कदे हम आजू दी ते गे अगे बलदी अग दे कदे ओ बह जांदे हाथ जोड़िया कदे नहीं हक मिलदे हक हिक दे जोर नाल कोई ना मरदा वांगरा मौत परनाउन जेड़े ओहो दीवाए आजादी दा बाल देने ओहो दीवाए आजादी दा बाल देने फून तेल दी थां ते पौन जेड़े करमी जान ले उस नूं गले लाउंदे परम गद्दी नूं पाउण दी पावना ले आरे हेठ बह के सोले ओ गाउंदे मुझा धर्म दी घट पताल जावणे जड़ जुलम दी कारी ओ तै जांदे हाथ जोड़िया करे नहीं हक मिलदे हक
कहे कदे जोर ना लाए जांदे जेड़े सबर नल चक्कियां गेड़ देने ओहो गातरे तेग संभाल देने आखर जुलम खिलाफ उठ देने लार धर्म दी सीस ला पाल देने कदे जोर ना लाए जांदे असरती करा जानू जहानी उंदे चंडा पंथ दा सदा बुलंद रहना बाणी बाणे दे तारनी हो के दे बाणी बाणे दे तारनी हो के दे धर्म नियम दे सदा पाबंद रहना अमरजीत सियान बाजियां जित दे ना मर्द जवान विरले गप्पा मार गवार हजार जांदे पूरे कौल इकरार निभान विरले जदों यार दे हाथ तलवार होवे पेंट सीस दी उदों चढ़ाण विरले अमर वसे परमात्मा दिल अंदर दीद पाउण लई तौण चकाण विरले धर्म दी खातर कुरबानी दरा असल ओह रूहां करदियां जिन्हां ने धर्म कमाया हुंदा धर्म कमाउण वाली चीज है विखाउण वाली नहीं जिन्हां दी याद विच जुड़े हो अकाल पुरख वाहिगुरु ने वड्डी रहमत बख्शिश कृपा करके ऐसी महान सेवा उन्हां दोवां सूरबीर बहादुरां तों लई भाई हरजिंदर सिंह जिंदा भाई सुखदेव सिंह सुखा उन्हां दा महान कारनामा सिख तवारीख दे पन्निआं उत्ते कियामत तक सुनहरी अखरां विच ऐसा दर्ज होया है क्रांतिकारी लोग अंदोलनकारी लोग संघर्षशील लोग उन्हां नूं प्रेरणा दिंदा रहेगा उन्हां दा उन्हां सूरमियां दा जीवन है और आवाम उन्हां दे जिंदगी नामे तो सदा चान लैंदी रहे सिदक दी सिखर नूं छो जाना ते मार्ग ओ अख्तियार कर लेना जिथे पहला निर्धारित है और मनुख नूं पता है सामने मौत है मौत गल लैनी लाउणी पैगी भोरा छिड़के नहीं भोरा कंबे नहीं भोरा घबराए नहीं जो सचखंड हरिमंदर साहब की पवित्र बारगाह विच खड़ के कह दिता वो बचन उन्हां सूरबीर बहादुरां ने सिर नाल पर वड्डी गिणती विच जिथे इत्थे गुरु की संगत हाजिर हुई है मीडिया दे राही संसार भर दे लोग अज भाई सुखदेव सिंह सुखा भाई हरजिंदर सिंह जी जिंदा उन्हां महान शहीदां नूं आस्था अर्पित करके शहीदां दी असीस और खुशी दे पात्र बनदा सारे जतन कर रहे हैं आओ समुची गुरु की संगत दे चरणा विच जोधरी करा विचारां दी आरंभता तो पहला जिथों तक आवाज जांदी है प्यार विच भिज के शहीदां दे चरण परसदे होए फतेह दा नारा बुलंद करो कोई वांझा ना रवे गज के आखो वाहे गुरु जी का खालसा वाहे गुरु जी की फतेह बाबाणियां कहानियां पुत सपुत क्रेन दे महावाका अनुसार भुल जांदे कारनामे जिहड़े प्यो दादियां दे पौण फटकारां लोकी उन्हां दी औलाद नूं
ਕਵੀ ਸ਼੍ਰੀ ਦਾ ਰਹਿ ਗੁਜਰਿਆ ਬਾਦਸ਼ਾਹ ਬਾਪੂ ਕਰਨੈਲ ਸਿੰਘ ਪਾਰਸ ਰਾਮੂ ਵਾਲੀਆ ਆਪਣੀ ਕਲਮ ਨਾਲ ਲਿਖਦਾ ਹੈ, ਕਹਿੰਦਾ ਨਾਲ ਮੰਤਰਾਂ ਨਹੀਂ ਮਿਸਾਲ ਬਲਦੀ, ਤੇਲ ਮੁੱਕਿਆ ਦੀਵਾ ਉਹ ਗੁੱਲ ਜਾਏ, ਲੱਖ ਯਤਨ ਕਰੀਏ ਭਾਂਡੇ ਨਹੀਂ ਪੈਂਦਾ, ਜਿਹੜਾ ਦੁੱਧ ਦਰਿਆ ਵਿੱਚ ਡੁੱਲ ਜਾਏ, ਫੀਤਾ ਫੀਤਾ ਹੋ ਜਾਏ ਕਬੀਲਦਾਰੀ, ਅਗਰ ਗੰਢ ਇਤਫਾਕ ਦੀ ਖੁੱਲ ਜਾਏ, ਪਾਰਸ ਮਿਟ ਜਾਏ ਅੱਖਰ ਗਲਤ ਵਾਂਗੂ, ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਏ। ਇਤਿਹਾਸ ਸਿਰਜਣਾ ਔਖਾ ਹੈ, ਪਰ ਜਿਹੜੀਆਂ ਕੌਮਾਂ ਸਿਰਜੇ ਹੋਏ ਇਤਿਹਾਸ ਤੋਂ ਚਾਨਣ ਲੈ ਕੇ ਜ਼ਿੰਦਗੀ ਨਹੀਂ ਗੁਜ਼ਾਰਦੀਆਂ, ਪਾਰਸ ਦਾਅਵਾ ਕਰ ਗਿਆ ਵੀ ਜਿਵੇਂ ਗਲਤ ਅੱਖਰ ਮਿਟਾਇਆ ਜਾਂਦਾ ਹੈ, ਉਹਨਾਂ ਕੌਮਾਂ ਦੀ ਹਸਤੀ ਖਤਰੇ ਵਿੱਚ ਪੈ ਜਾਂਦੀ ਹੈ, ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਮਰੀਦਾਂ ਬਜ਼ੁਰਗਾਂ ਦੇ ਸਿਰਜੇ ਹੋਏ ਇਤਿਹਾਸ ਵੱਲ ਕੰਢ ਕਰ ਲੈਂਦੀਆਂ। ਮੈਂ ਧੰਨਵਾਦੀ ਹਾਂ ਭਾਈ ਸਾਹਿਬ ਭਾਈ ਭੁਪਿੰਦਰ ਸਿੰਘ ਸਾਹਿਬ ਜੀ ਔਰ ਸਮੂਹ ਗਦਲੀ ਨਗਰ ਦੀ ਸਾਰੀ ਸੰਗਤ ਦਾ, ਜੋ ਹਰ ਸਾਲ ਸ਼ਹੀਦਾਂ ਦੀ ਪਵਿੱਤਰ ਯਾਦ ਅੰਦਰ ਸਜੇ ਗੁਰਮੁਖ ਸਮਾਗਮ ਵਿੱਚ ਹਾਜ਼ਰੀ ਭਰਨ ਦਾ ਮੌਕਾ ਪ੍ਰਦਾਨ ਕਰਕੇ ਨਵਾਜਦੇ ਨੇ, ਗੁਰੂ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਅੱਜ ਬਹੁਤ ਅਹਿਮੀਅਤ ਵਾਲਾ ਦਿਹਾੜਾ ਹੈ, ਜਿੱਥੇ ਦੋ ਸੂਰਮਿਆਂ ਦੀ ਸ਼ਹਾਦਤ ਦਾ ਅਵਸਰ ਆਪਾਂ ਮਨਾ ਕੇ ਸ਼ਹੀਦਾਂ ਦੀ ਖੁਸ਼ੀ ਦੇ ਪਾਤਰ ਬਣ ਰਹੇ ਹਾਂ, ਉੱਥੇ ਸਿੱਖ ਕੌਮ ਦੇ ਮਹਾਨ ਸ਼ਹੀਦ ਸਿਰ ਤੋਂ ਖੋਪਰ ਲੁਹਾ ਕੇ ਸਿੱਖੀ ਵਿੱਚ ਪ੍ਰਪੱਖ ਰਹਿਣ ਵਾਲੇ ਸੂਰਮੇ ਅਮਰ ਸ਼ਹੀਦ ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਕੂਲਿਆਂ ਵਾਲੇ, ਅੱਜ ਉਹਨਾਂ ਦੀ ਜਨਮ ਸ਼ਤਾਬਦੀ ਵੱਡੇ ਪੱਧਰ ਉੱਤੇ ਮਨਾਈ ਜਾ ਰਹੀ ਹੈ। ਪੰਥ ਦਾ ਨਿਮਾਣਾ ਜਿਹਾ ਕਮਿਸ਼ਨ ਹੋਣ ਦੇ ਨਾਤੇ ਮੈਂ ਜ਼ਰੂਰੀ ਸਮਝਦਾ ਹਾਂ ਬਾਬਾ ਤਾਰੂ ਸਿੰਘ ਸਾਹਿਬ ਜੀ ਕੂਲਿਆਂ ਵਾਲੇ ਨੂੰ ਵੀ ਨਾਲ ਦੀ ਨਾਲ ਯਾਦ ਕੀਤਾ ਜਾਏ। ਗੱਲ ਕਰਨੀ ਚਾਹੁੰਦਾ ਹੈ ਭਾਈ ਸੁਖਦੇਵ ਸਿੰਘ ਜੀ ਸੁੱਖਾ, ਭਾਈ ਹਰਜਿੰਦਰ ਸਿੰਘ ਜੀ ਜਿੰਦਾ, ਜਿਨ੍ਹਾਂ ਦੇ ਪਵਿੱਤਰ ਨਾਂ ਤੋਂ ਜਥੇਦਾਰ ਬਾਬਾ ਸੱਜਣ ਸਿੰਘ ਸਾਹਿਬ ਜੀ ਬੜੇ ਗੁਰਮੁਖ ਪਿਆਰੇ ਕਵੀ ਸ਼੍ਰੀ ਢਾਡੀ ਕਲਾ ਦੇ ਨਾਲ ਮੁਹੱਬਤ ਰੱਖਣ ਵਾਲੇ ਬੋਪਾ ਰਾਏ ਨਗਰ ਗੁਰਦੁਆਰਾ ਬੇਰ ਸਾਹਿਬ ਤੋਂ ਪਹੁੰਚੇ ਨੇ। ਜਿਉਂ ਆਇਆ ਜਿੰਨੀਆਂ ਹਸਤੀਆਂ ਪਹੁੰਚੀਆਂ ਹੈ ਸਾਰਿਆਂ ਦਾ ਅਦਬ ਕਰਦਾ, ਮੇਰਾ ਬੜਾ ਮੁਹੱਬਤੀ ਵੀਰ ਹੈ ਗਿਆਨੀ ਸੁਰਜੀਤ ਸਿੰਘ ਵਾਰਸ ਹੈ, ਆਲਾ ਦਰਜੇ ਦੀ ਕਲਾ ਹੈ, ਮਾਲਕ ਨੇ ਇਹਨਾਂ ਨੂੰ ਬਖਸ਼ਿਸ਼ ਕੀਤੀ। ਮੈਂ ਕਹਿਲ ਹੋ ਗਿਆ ਪਿੱਛੇ ਜੇ ਇਸ ਗੱਭਰੂ ਦੀ ਗਾਈ ਹੋਈ ਇੱਕ ਕਵਿਤਾ ਮੈਂ ਸਰਵਣ ਕੀਤੀ ਹੈ, ਇੱਕ ਇੱਕ ਉਹਦਾ ਅੱਖਰ ਮਨੁੱਖ ਜੇ ਸੁਣੇ ਜਿਹਦੀਆਂ ਪਸਲੀਆਂ ਥੱਲੇ ਦਿਲ ਧੜਕਦਾ ਹੈ, ਮੈਂ ਮਹਿਸੂਸ ਕਰਦਾ ਹੈ ਵਾਰਸ ਦੇ ਉਹ ਪਵਿੱਤਰ ਸ਼ਬਦ ਜਿਹੜੇ ਉਸ ਨਿਮਾਣੀ ਬੱਚੀ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰਕੇ ਇਹਨੇ ਲਿਖਿਆ ਹੈ, ਉਹ ਮਨੁੱਖ ਦੇ ਤੁਰ ਅੰਦਰ ਤੱਕ ਅਸਰ ਕਰਨਗੇ। ਮੈਂ ਆਪਣੇ ਛੋਟੇ ਵੀਰ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਹੈ, ਆਓ ਆਜ਼ਾਦ ਭਾਰਤ ਅੰਦਰ ਸਾਨੂੰ ਉਦੋਂ ਗੁਲਾਮੀ ਦਾ ਬੁਰੀ ਤਰ੍ਹਾਂ ਅਹਿਸਾਸ ਕਰਵਾਇਆ ਹਕੂਮਤ ਨੇ, ਜਦੋਂ ਦਰਬਾਰ ਸਾਹਿਬ ਦੇ ਉੱਤੇ ਲੱਖਾਂ ਫੋਰਸਾਂ ਚੜ੍ਹ ਕੇ ਤੋਪਾਂ ਟੈਂਕਾਂ ਦੇ ਨਾਲ ਸੱਚਖੰਡ ਹਰਿਮੰਦਰ ਸਾਹਿਬ ਨੂੰ ਪਾ ਕੇ ਘੇਰਾ, ਸ੍ਰੀ ਅਕਾਲ ਤਖਤ ਸਾਹਿਬ ਦੀ ਪਵਿੱਤਰ ਬਾਰਗਾਹ ਦੇ ਉੱਤੇ ਤੋਪਾਂ ਦੇ ਗੋਲੇ ਜਰਵਾਣੀ ਹਕੂਮਤ ਨੇ ਦਾਗਣੇ ਸ਼ੁਰੂ ਕਰ ਦਿੱਤੇ। 47 ਵਿੱਚ ਦੇਸ਼ ਆਜ਼ਾਦ ਹੋਇਆ, ਪੰਜਾਬ ਵੰਡ ਕੇ ਵੱਖਰਾ ਮੁਲਕ ਪਾਕਿਸਤਾਨ ਕੱਢ ਦਿੱਤਾ ਗਿਆ। ਜੇ ਆਜ਼ਾਦ ਹੈ ਦੇਸ਼ ਤੇ ਫਿਰ ਸਿੱਖ ਕੌਮ ਨਾਲ ਆਜ਼ਾਦ ਭਾਰਤ ਅੰਦਰ ਪੈਰ ਪੈਰ ਉੱਤੇ ਵਿਤਕਰਾ ਕਿਉਂ ਹੋ ਰਿਹਾ? ਦੁਨੀਆ ਭਰ ਦਾ ਇਤਿਹਾਸ ਪੜ੍ਹ ਕੇ ਵੇਖੋ, ਇੱਕੋ ਮਿਸਾਲ ਹਿੰਦੁਸਤਾਨ ਦੇ ਇਤਿਹਾਸ ਵਿੱਚੋਂ ਲੱਭਦੀ ਹੈ ਵੀ ਇੱਕ ਆਜ਼ਾਦ ਮੁਲਕ ਦੀ ਸਰਕਾਰ ਆਪਣੇ ਹੀ ਦੇਸ਼ ਵਾਸੀਆਂ ਦੀ ਤਾਕਤ ਨੂੰ ਦੱਬਣ ਵਾਸਤੇ ਤੋਪਾਂ ਤੇ ਟੈਂਕਾਂ ਦੀ ਵਰਤੋਂ ਕਰਦੀ। 6 June 1984 ਦਾ ਉਹ ਲਹੂ ਭਿੱਜਾ ਕਾਂਡ, ਭਾਰਤ ਦੀ ਸਰਕਾਰ ਨੇ ਦਰਬਾਰ ਸਾਹਿਬ ਅਕਾਲ ਤਖ਼ਤ ਸਾਹਿਬ ਉੱਤੇ ਹਮਲਾ ਬੋਲ ਕੇ ਇਹ ਸਿੱਧ ਕਰ ਦਿੱਤਾ, ਸਿੱਖੋ ਤੁਸੀਂ ਸਾਡੀ ਜੁੱਤੀ ਦੇ ਥੱਲੇ ਲੱਗ ਕੇ ਰਹਿਣਾ ਪ੍ਰਵਾਨ ਕਰੋਗੇ ਫਿਰ ਗੱਲ ਬਣੇਗੀ, ਵਰਨਾ ਨਾ ਤੁਹਾਡਾ ਧਰਮ ਨਾ ਤੁਹਾਡਾ ਸਵੈਮਾਨ ਛੱਡਿਆ ਜਾਏਗਾ। ਇਹ ਹਕੂਮਤ ਨੇ ਠਾਣਿਆ ਹੈ, ਅੱਜ ਤਾਈਓ ਨਵੇਂ ਨਵੇਂ ਕਾਨੂੰਨ ਬਣਾ ਬਣਾ ਕੇ ਭਾਰਤ ਦੀ ਸਰਕਾਰ ਕਿਰਤੀਆਂ ਉੱਤੇ ਕਾਮਿਆਂ ਉੱਤੇ ਕਿਸਾਨਾਂ ਉੱਤੇ ਥੋਪ ਰਹੀ ਹੈ। ਮਸ਼ਕਤੀ ਮਨੁੱਖ ਸੱਪਾਂ ਦੀਆਂ ਸਿਰੀਆਂ ਮਿਦ ਮਿਦ ਕੇ ਅਨਾਜ ਪੈਦਾ ਕਰਦਾ ਹੈ ਤੇ ਉਹਦਾ ਮੁੱਲ ਦਿੱਲੀ ਦਰਬਾਰ ਤੈਅ ਕਰਦਾ। ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਜਿਹੜੀਆਂ ਆਨੰਦਪੁਰ ਦੇ ਮਤੇ ਦੀਆਂ 18 ਮੰਗਾਂ ਸਨ, ਉਹਨਾਂ ਵਿੱਚੋਂ ਹਿੱਕ ਤੇ ਹੱਥ ਮਾਰ ਕੇ ਇਹ ਵੀ ਦਾਅਵਾ ਕਰਦੇ ਸਨ ਵੀ ਜਿਹੜੇ ਪੰਜਾਬ ਦੇ ਕਿਰਤੀਆਂ ਦੀ ਜਿਣਸ ਹੈ ਉਹਦਾ ਮੁੱਲ ਤੈਅ ਕਰਨ ਦਾ ਅਧਿਕਾਰ ਸੈਂਟਰ ਕੋਲੇ ਨਹੀਂ,
ਪੰਜਾਬ ਦੀ ਗਵਰਨਮੈਂਟ ਦੇ ਕੋਲਾਂ ਚਾਹੀਦਾ। ਕੀ ਮਾੜਾ ਕੀਤਾ ਸੀ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ? ਉਹਨਾਂ ਕੌਮ ਨੂੰ ਇੱਕ ਝੰਡੇ ਦੇ ਥੱਲੇ ਇਕੱਠਿਆਂ ਕੀਤਾ ਔਰ ਅਹਿਸਾਸ ਭਰ ਦਿੱਤਾ ਪੰਜਾਬੀਓ ਆਪਾਂ ਆਜ਼ਾਦ ਭਾਰਤ ਅੰਦਰ ਗੁਲਾਮ ਹਾਂ, ਜੇ ਸਵੈਮਾਨ ਤੇ ਇੱਜ਼ਤ ਨਾਲ ਜਿਉਣਾ ਚਾਹੁੰਦੇ ਹੋ ਆਓ ਹੋਵੋ ਲਾਮ ਬੰਦ ਹੈ ਕੇਸਰੀ ਝੰਡੇ ਦੇ ਥੱਲੇ ਇਕੱਠਿਆਂ ਹੋ ਜਾਓ, ਆਪਾਂ ਵਕਤ ਦੀ ਸਰਕਾਰ ਤੋਂ ਬਰਾਬਰ ਦੇ ਬਣਦੇ ਹੱਕ ਲੈ ਕੇ ਫੇਰ ਜਿਉਣਾ ਹੈ, ਵਰਨਾ ਗੁਲਾਮਾਂ ਵਾਲੀ ਜ਼ਿੰਦਗੀ ਮਰਦ ਜਿਉਣ ਨੂੰ ਕਦੇ ਤਰਜੀਹ ਨਹੀਂ ਦਿੰਦੇ। ਆਖਰ ਜਦੋਂ ਕੌਮੀ ਹੱਕਾਂ ਦੀ ਖਾਤਰ ਡਟ ਗਿਆ ਬਾਬਾ ਕੌਮ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂਵਾਲਾ, ਫਿਰ ਭੂਤਰੀ ਹੋਈ ਭਾਰਤ ਦੀ ਹਕੂਮਤ ਨੇ ਅਕਾਲ ਤਖ਼ਤ ਸਾਹਿਬ ਉੱਤੇ ਹਮਲਾ ਕਰਕੇ ਅਨੇਕਾਂ ਮਰਜੀਵੜਿਆਂ ਨੂੰ ਔਰ ਬਾਬਾ ਕੌਮ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਰ ਦਿੱਤਾ। ਉਹਨਾਂ ਦੇ ਪਾਏ ਪੂਰਨਿਆਂ ਉੱਤੇ ਭਾਈ ਸੁਖਦੇਵ ਸਿੰਘ ਸੁੱਖਾ, ਹਰਜਿੰਦਰ ਸਿੰਘ ਜਿੰਦਾ ਚੱਲੇ, ਟੱਟ ਗਿਆ ਅਕਾਲ ਤਖ਼ਤ ਸਾਹਿਬ, ਕਰਫਿਊ ਵਿੱਚ ਮਿਲੀ ਢਿੱਲ, ਦਵੇਂ ਸੂਰ ਵੀਰ ਬਹਾਦਰ ਹੋਰ ਵਿਚਾਰਧਾਰਕ ਜਿਨ੍ਹਾਂ ਦੇ ਨਾਲ ਤਾਲਮੇਲ ਸੀ ਇਹਨਾਂ ਮਰਦਾਂ ਦਾ, ਇਹ ਕਾਰਵਾਂ ਸੱਚਖੰਡ ਹਰਿਮੰਦਰ ਸਾਹਿਬ ਅਪੜਿਆ, ਪਰਿਕਰਮਾ ਕੀਤੀ, ਵੇਖਿਆ ਉੱਥੋਂ ਦੀ ਤਰਸਯੋਗ ਹਾਲਤ ਨੂੰ, ਇਹਨਾਂ ਨੇ ਆਪਣੀਆਂ ਅੱਖਾਂ ਦੇ ਨਾਲ ਹਰਿਮੰਦਰ ਸਾਹਿਬ ਮੱਥਾ ਟੇਕਿਆ, ਪਵਿੱਤਰ ਬਾਰਗਾਹ ਨੂੰ ਲੱਗੇ ਹੋਏ ਗੋਲੀਆਂ ਦੇ ਦਾਗ ਤੱਕੇ। ਜਦੋਂ ਢੱਠਾ ਹੋਇਆ ਅਕਾਲ ਤਖ਼ਤ ਸਾਹਿਬ, ਇਹਨਾਂ ਨੇ ਗਊ ਨਾ ਵੇਖਿਆ, ਮਾਨੋ ਇੰਜ ਲੱਗਾ ਜਿਵੇਂ ਸਾਡੇ ਸੀਨੇ ਵਿੱਚ ਜ਼ਾਲਮ ਹਕੂਮਤ ਨੇ ਕੇਲ ਠੋਕ ਦਿੱਤੇ ਹੋਣ। ਇਹ ਦਵੇਂ ਬਹਾਦਰ ਹਿਰਦੇ ਵਿੱਚ ਧਿਆ ਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੂੰ ਪਾ ਕੇ ਗਲ ਵਿੱਚ ਪੱਲਾ, ਬੜੇ ਅਦਬ ਨਾਲ ਅਰਦਾਸ ਕਰਦੇ ਆ, ਹੇ ਸੱਚੇ ਪਾਤਸ਼ਾਹ ਸਾਡੇ ਤੋਂ ਹੋਰ ਕੋਈ ਸਰੇ ਜਾਂ ਨਾ ਸਰੇ, ਜਿਹੜੇ ਜ਼ਾਲਮ ਜੁਰਮਾਨੇ ਨੇ ਭਾਰਤੀ ਫੌਜ ਦੀ ਕਮਾਨ ਕਰਕੇ ਇੱਥੇ ਘੱਲੂ ਘਾਰਾ ਵਰਤਾਇਆ ਹੈ, ਅਸੀਂ ਅਰਨ ਕੁਮਾਰ ਵੈਦਿਆ ਨੂੰ ਨਹੀਂ ਛੱਡਾਂਗੇ। ਤੱਕੀਏ ਸੂਰਮਿਆਂ ਦੀ ਗੈਰਤ ਨੇ ਜਦੋਂ ਅੰਗੜਾਈਆਂ ਲਈਆਂ, ਵੈਦੇ ਨੂੰ ਮਾਰਨ ਦਾ ਪਰਨ ਯੋਧਿਆਂ ਨੇ ਹੇ ਇੰਜ ਕੀਤਾ। ਵਿੱਚ ਜੂਨ 84 ਦੇ ਤੀਜਾ ਘੱਲੂ ਘਾਰਾ ਹੋਇਆ, ਜਦ ਜ਼ੁਲਮ ਵੈਦੀਏ ਦਾ ਸ਼ੇਰਾਂ ਤੱਕਿਆ ਸਿਖਰੀ ਸੋਇਆ, ਜਰਨਲ ਵੈਦੀਏ ਦਾ ਕੰਡਾ ਸਿਖਰ ਦੁਪਹਿਰੇ ਕੱਢਣਾ, ਉਸਨੂੰ ਵਾਂਗ ਮਸੇ ਦੇ ਵੱਢਣਾ, ਉਹ ਮਰਦ ਸੁ
ਦਾ ਵਣਨਾ ਜਿਹੜੇ ਪਾਤਲ ਥੀ ਤੋਂ ਜੀਂਦੇ ਚੱਛ ਮਰਦ ਦੂਲਿਆਂ ਦਾ ਗਾਉਣਾ ਅਮਰਜੀਤ ਸਬਰਾਈਆਂ ਸੁੱਕੇ ਦੇ ਜਿੰਦੇ ਦੀ ਗੈਰਤ ਲੈ ਉੱਠੀ ਅੰਗੜਾਈਆਂ ਯਾਨੀ ਸੁਰਜੀਤ ਸਿੰਘ ਜੀ ਵਾਰਸ ਪੰਥ ਦੇ ਪ੍ਰਸਿੱਧ ਢਾਡੀ ਉਹਨਾਂ ਵੱਲੋਂ ਇਤਿਹਾਸ ਦੀ ਕਦਰ ਕਰਦਿਆਂ ਮਾਣ ਅਰਦਾਸ ਕਰਵਾਇਆ ਗਿਆ। ਧੰਨਵਾਦ ਕਰਦਾ ਹਾਂ ਪ੍ਰੋਫੈਸਰ ਵਿਰਸਾ ਸਿੰਘ ਜੀ ਬਲਟੋਹਾ, ਕਿਸੇ ਯੁੱਗ ਅੰਦਰ ਸਿੱਖ ਸੰਘਰਸ਼ ਦਾ ਹਿੱਸਾ ਰਹੇ, ਅੱਜ ਸ਼ਹੀਦਾਂ ਦੀ ਯਾਦ ਅੰਦਰ ਸਜੇ ਗੁਰਮਤਿ ਸਮਾਗਮ ਵਿੱਚ ਪਹੁੰਚੇ ਨੇ, ਉਹਨਾਂ ਦਾ ਵੀ ਅਦਬ ਕਰਦਾ। ਹੋਰ ਇਲਾਕੇ ਦੀਆਂ ਨਾਮਵਾਰ ਧਾਰਮਿਕ ਸਮਾਜਿਕ ਰਾਜਨੀਤਿਕ ਜ਼ਿੰਮੇਵਾਰ ਸੱਜਣ ਪਹੁੰਚੇ ਨੇ, ਸਾਰਿਆਂ ਦਾ ਧੰਨਵਾਦ ਕਰਦਾ। ਸਤਿਗੁਰੂ ਸਭਨਾਂ ਦੀ ਹਾਜ਼ਰੀ ਦਰ ਪ੍ਰਵਾਨ ਕਰਨ ਤੇ ਚੜ੍ਹਦੀ ਕਲਾ ਦੇ ਦਾਤ ਬਖਸ਼ਿਸ਼ ਕਰਕੇ ਦਰੋਂ ਘਰੋਂ ਨਵਾਜਣ। ਸੂਰਮਿਆਂ ਨੇ ਪ੍ਰਣ ਕੀਤਾ ਸੱਚੇ ਪਾਤਸ਼ਾਹ ਕਦੇ ਇਸੇ ਕਰਮ ਭੂਮੀ ਉੱਤੇ ਊਧਮ ਸਿੰਘ ਸਨਾਮ ਪ੍ਰਣ ਕਰਦਾ ਹੈ ਔਰ ਸੱਤ ਸਮੁੰਦਰਾਂ ਤੋਂ ਪਾਰ ਜਾ ਕੇ ਜਲਿਆਂ ਵਾਲੇ ਬਾਗ ਵਿੱਚ ਗੋਲੀ ਚਲਾਉਣ ਵਾਲਾ ਉਹ ਪਾਪੀ ਸਰਦਾਰ ਊਧਮ ਸਿੰਘ ਨੇ ਸੋਧਿਆ ਹੈ। ਅਸੀਂ ਜਿਹਨੂੰ ਮਾਰਨ ਦਾ ਤਹੱਈਆ ਕਰਦੇ ਹਾਂ ਉਹ ਹਿੰਦੁਸਤਾਨ ਦੀ ਧਰਤੀ ਉੱਤੇ ਹੈ। ਬਲ ਬਖਸ਼ਿਸ਼ ਕਰਨਾ ਬਹੁਤਾ ਸਮਾਂ ਨਾ ਲੱਗੇ, ਅਸੀਂ ਅਰਨ ਕੁਮਾਰ ਵੈਦਾ ਦੀ ਹਿੱਕ ਵਿੱਚ ਗੋਲੀਆਂ ਠੰਡੀਆਂ ਕਰਕੇ ਕੌਮੀ ਅਪਮਾਨ ਦਾ ਬਦਲਾ ਲਵਾਂਗੇ ਔਰ ਕੌਮ ਦੀ ਲੱਥੀ ਹੋਈ ਪੱਗ ਦੁਬਾਰਾ ਕੌਮ ਦੇ ਸਿਰ ਉੱਤੇ ਰੱਖ ਕੇ ਇੱਕ ਮਾਣ ਮੱਤਾ ਇਤਿਹਾਸ ਦਾ ਪੰਨਾ ਸਿਰਜ ਦਿਆਂਗੇ। ਸੂਰਮਿਆਂ ਐਲਾਨ ਕੀਤਾ ਹੋਰ ਸਿਦਕੀ ਯੋਧੇ ਜਿਨ੍ਹਾਂ ਦੇ ਵਿੱਚ ਭਾਈ ਸਾਹਿਬ ਨਿਰਮਲ ਸਿੰਘ ਜੀ ਨਿੰਮਾ ਦਾ ਜ਼ਿਕਰ ਹੈ, ਜੋ ਵਿਸ਼ੇਸ਼ ਕਰਕੇ ਐਸੇ ਸਮਾਗਮਾਂ ਉੱਤੇ ਹਾਜ਼ਰੀ ਭਰਦੇ ਨੇ, ਬੜੇ ਮਹਾਨ ਸੂਰਬੀਰ ਬਹਾਦਰ ਭਾਗੀਦਾਰ ਰਹੇ ਨੇ ਇਹਨਾਂ ਯੋਧਿਆਂ ਦੇ ਇਸ ਕਾਰਜ ਨੂੰ ਅੰਜਾਮ ਦੇਣ ਲਈ। ਜਦੋਂ ਮਰਦ ਮਿਸ ਲੈਂਦੇ ਨੇ, ਕੁਝ ਤੈਅ ਕਰ ਲੈਂਦੇ ਨੇ ਵੀ ਅਸੀਂ ਜੀਵਨ ਵਿੱਚ ਆਹ ਕਾਰਜ ਸਿਰੇ ਚਾੜਨਾ ਹੈ, ਫਿਰ ਸੱਚ ਦੇ ਮਾਰਗ ਤੇ ਚੱਲਣ ਵਾਲੇ ਕੁਰਬਾਨੀ ਦੇ ਮਾਰਗ ਉੱਤੇ ਚੱਲਣ ਵਾਲੇ ਲੋਕ ਕਦੇ ਅਣਜਾਮ ਨਹੀਂ ਵੇਂਦੇ ਵੀ ਭਵਿੱਖ ਵਿੱਚ ਉਹਨਾਂ ਦੇ ਨਾਲ ਕੀ ਬਣੇਗਾ। ਅਰਨ ਕੁਮਾਰ ਨੂੰ ਮਾਰਨ ਦਾ ਫੈਸਲਾ ਭਾਈ ਹਰਜਿੰਦਰ ਸਿੰਘ ਜਿੰਦੇ ਸੁਖਦੇਵ ਸਿੰਘ ਸੁਖੇ ਨੇ ਲਿਆ ਔਰ ਅਰਦਾਸ ਕਰਦੇ ਇਹ ਸਿਦਕੀ ਯੋਧੇ ਚੰਗੀ ਤਰ੍ਹਾਂ ਜਾਣਦੇ ਹੈ ਵੈਦੀਏ ਨੂੰ ਮਾਰਨ ਤੋਂ ਬਾਅਦ ਵਕਤ ਦੀ ਹਕੂਮਤ ਹੱਥ ਧੋ ਕੇ ਸਾਡੇ ਵੈਰ ਪੈ ਗਈ ਔਰ ਮੌਤ ਨੂੰ ਗੱਲ ਲਾਉਣਾ ਪਏਗਾ। ਠਾਣ ਲਿਆ ਹੈ ਯੋਧਿਆਂ ਜ਼ਿੰਦਗੀ ਦਾਅ ਉੱਤੇ ਲਾ ਕੇ ਕੌਮ ਦਾ ਸਵੈਮਾਨ ਬਚੇ ਸੌਦਾ ਸੋਲਾ ਹੈ। ਇੱਕ ਐਮਏ ਇੰਗਲਿਸ਼ ਦੀ ਡਿਗਰੀ ਵਿੱਚ ਛੱਡਦਾ ਹੈ, ਇੱਕ ਬੀਏ ਦੀ ਸਟੱਡੀ ਵਿੱਚ ਛੱਡਦਾ ਹੈ। ਮੈਂ ਤੇ ਮਹਿਸੂਸ ਕਰਦਾ ਜੇ ਉਹ ਪੜ੍ਹ ਲਿਖ ਜਾਂਦੇ ਅੱਜ ਉੱਚ ਅਹੁਦਿਆਂ ਉੱਤੇ ਬਹਿ ਕੇ ਹੁਕਮ ਚਲਾਉਂਦੇ, ਪਰ ਜਿਨ੍ਹਾਂ ਦੇ ਅੰਦਰ ਧਰਮ ਦਾ ਪਿਆਰ ਤੇ ਕੌਮ ਦੀ ਪੀੜ ਹੋਵੇ ਉਹ ਸੂਰਮੇ ਕਦੇ ਵੀ ਸੁੱਖ ਆਰਾਮ ਦੀ ਜ਼ਿੰਦਗੀ ਨੂੰ ਤਰਜੀਹ ਨਹੀਂ ਦਿੰਦੇ। ਗਦਰੀ ਬਾਬਿਆਂ ਦਾ ਇਤਿਹਾਸ ਪੜ੍ਹ ਲਓ, ਅਗਲੇ ਆਲੂਆਂ ਦੇ ਬਾਦਸ਼ਾਹ ਸਨ ਅਮਰੀਕਾ ਕੈਨੇਡਾ ਦੀ ਧਰਤੀ ਉੱਤੇ, ਪਰ ਉਹ ਯੋਧੇ ਜਦੋਂ ਵਤਨ ਨੂੰ ਗੁਲਾਮ ਵੇਂਦੇ ਆ ਗਦਰ ਮਚਾਉਣ ਦੀ ਖਾਤਰ ਹਿੰਦੁਸਤਾਨ ਦੀ ਧਰਤੀ ਤੇ ਆਏ, ਫਿਰ ਫਾਂਸੀਆਂ ਹੋਈਆਂ, ਕਾਲੇ ਪਾਣੀ ਦੀਆਂ ਸਜਾਵਾਂ ਹੋਈਆਂ, ਕ੍ਰਾਂਤੀਕਾਰੀਆਂ ਤੇ ਅੰਦੋਲਨਕਾਰੀਆਂ ਦਾ ਭਵਿੱਖ ਐਵੇਂ ਲਿਖਿਆ ਜਾਂਦਾ ਹੈ, ਜਾਂ ਉਹਨਾਂ ਦੇ ਗਲਾਂ ਵਿੱਚ ਫਾਂਸੀਆਂ ਦੇ ਫੰਦੇ ਪੈਂਦੇ ਆ, ਤੇ ਜਾਂ ਫਿਰ ਵਕਤ ਦੀਆਂ ਸਰਕਾਰਾਂ ਦਾ ਜ਼ੁਲਮ ਉਹਨਾਂ ਸੂਰਬੀਰ ਬਹਾਦਰਾਂ ਨੂੰ ਝੱਲਣਾ ਪੈਂਦਾ ਹੈ। ਭਵਿੱਖ ਵਿੱਚ ਕੀ ਹੋਣਾ ਹੈ ਭਾਈ ਸੁਖਦੇਵ ਸਿੰਘ ਸੁੱਖਾ ਹਰਜਿੰਦਰ ਸਿੰਘ ਜਿੰਦਾ ਬੜੀ ਚੰਗੀ ਤਰ੍ਹਾਂ ਜਾਣਦੇ ਨੇ। ਵਕਤ ਕੀਮਤੀ ਹੈ, ਮੈਂ ਸਮੇਂ ਵਿੱਚ ਥੋੜੀ ਜਿਹੀ ਕਟੌਤੀ ਕਰਕੇ ਅੱਗੇ ਵੱਲ ਨੂੰ ਵਧਣਾ ਚਾਹੁੰਦਾ ਹੈ। ਕੇਵਲ ਇੱਕ ਚੀਜ਼ ਤੁਹਾਡੇ ਨਾਲ ਹੋਰ ਸਾਂਝੀਆਂ ਕਰਕੇ ਮੈਂ ਸਮਾਪਤੀ ਕਰ ਦੇਣੀ ਹੈ, ਕਿਉਂਕਿ ਵਕਤ ਦੇ ਵਿੱਚ ਵਾਧਾ ਨਹੀਂ ਘਾਟਾ ਹੋ ਰਿਹਾ ਹੈ। ਜਿੰਨੇ ਵੀ ਸੱਜਣ ਇੱਥੇ ਪਹੁੰਚੇ ਨੇ ਸਾਰੇ ਬੜੇ ਜ਼ਿੰਮੇਵਾਰ ਨੇ, ਮੈਂ ਸਾਰਿਆਂ ਦਾ ਆਦਰ ਕਰਦਾ ਹੈ। ਆਪਣਾ ਕੁਝ ਬਚਦਾ ਹੋਇਆ ਸਮਾਂ ਆਉਣ ਵਾਲੇ ਸੱਜਣਾਂ ਨੂੰ ਛੱਡਣਾ ਚਾਹੁੰਦਾ ਹੈ। ਆਓ ਸੂਰਮਿਆਂ ਕਰ ਲਿਆ ਪਰਨ, ਲੱਭਦੇ ਲਭਾਉਂਦੇ ਅਰਨ ਕੁਮਾਰ ਵੈਦਾ ਨੂੰ ਦਿੱਲੀ ਗਏ, ਉਧਰੋਂ ਨਵੰਬਰ ਦਾ ਮਹੀਨਾ ਆ ਗਿਆ, ਉੱਥੇ ਜੋ ਕਾਂਡ ਲਹੂ ਭਿੱਜਾ ਵਰਤਿਆ ਆਪ ਜਾਣਦੇ ਹੋ। ਜਦੋਂ ਸਿੱਖਾਂ ਦੇ ਗਲਾਂ ਵਿੱਚ ਟਾਇਰ ਪਾ ਪਾ ਕੇ ਸਾੜਿਆ ਗਿਆ, ਲਲਿਤ ਮਾਂਕਣ ਅਰਜਨ ਦਾਸ ਵਰਗੇ ਸੱਜਣ ਕੁਮਾਰ ਵਰਗੇ ਕਿਹਦਾ ਕਿਹਦਾ ਨਾਂ ਲਵਾਂ ਜਿਨ੍ਹਾਂ ਸਿੱਖ ਕੌਮ ਨਾਲ ਖਾਰ ਖਾ ਕੇ ਦੁਸ਼ਮਣੀਆਂ ਕੱਢੀਆਂ। ਇੱਕ ਕਿਤਾਬ ਹੈ ਜਦੋਂ ਇੱਕ ਦਰਖਤ ਨੇ ਦਿੱਲੀ ਹਿਲਾਈ, ਉਹਦੇ ਵਿੱਚ ਲਿਖਿਆ ਮਿਲਦਾ ਹੈ ਵੀ ਸਿੱਖ ਬੱਚੀਆਂ ਜਦੋਂ ਪੰਜਾਬੀਆਂ ਦੀਆਂ ਧੀਆਂ ਜਰਵਾਣਿਆਂ ਦੇ ਪੰਜੇ ਵਿੱਚ ਆ ਗਈਆਂ, ਉਸ ਕਾਂਡ ਦੇ
ਛਾਂ ਧੋਣ ਤੋਂ ਲਗਭਗ ਕਈ ਦਿਨੋਂ ਮਗਰੋਂ ਲਾਗਲੀਆਂ ਕਲੋਨੀਆਂ ਵਿੱਚੋਂ ਉਹ ਬੱਚੀਆਂ ਲੱਭੀਆਂ। ਨਾ ਜਾਣਾ ਉਹਨਾਂ ਉੱਤੇ ਬੇਤਹਾਸ਼ਾ ਕਿਹੋ ਜਿਹਾ ਜ਼ੁਲਮ ਹੋਇਆ ਹੋਵੇਗਾ, ਕਿਵੇਂ ਉਹਨਾਂ ਨਿਮਾਣੀਆਂ ਦੇ ਉੱਤੇ ਸਿਦਮ ਕੀਤਾ ਜੁਰਮਾਨਿਆਂ ਦੇ। ਨਾ ਕਲਮ ਲਿਖ ਸਕਦੀ ਹੈ, ਨਾ ਜ਼ਬਾਨ ਬਿਆਨ ਕਰ ਸਕਦੀ ਹੈ। ਸੁੱਖਾ ਤੇ ਜਿੰਦਾ ਹੋਰ ਸੂਰਬੀਰ ਬਹਾਦਰ ਉਹਨਾਂ ਮਹਾਨ ਸ਼ਹੀਦਾਂ ਨੂੰ ਉਹਨਾਂ ਦੀ ਸ਼ੋਭਾ ਕਰਨ ਵਾਸਤੇ ਕੋਈ ਯੋਗ ਸ਼ਬਦ ਵੀ ਨਹੀਂ ਹੈਗਾ। ਜੋ ਕਾਰਨਾਮੇ ਉਹਨਾਂ ਨੇ ਕੀਤੇ ਨੇ, ਜੋ ਪੂਰਨੇ ਉਹਨਾਂ ਨੇ ਪਾਏ ਨੇ, ਜੋ ਇਤਿਹਾਸ ਉਹਨਾਂ ਨੇ ਰਚਿਆ, ਉਹਨੂੰ ਸ਼ਬਦਾਂ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ। ਕੌਮ ਦੀ ਅਣਖ ਤੇ ਗੈਰਤ ਦੀ ਖਾਤਰ ਦੁਸ਼ਮਣ ਨੂੰ ਸੋਧਿਆ, ਔਰ ਜਿਹੜਾ ਸਿੱਖ ਇਤਿਹਾਸ ਹੈ ਉਹਦੀਆਂ ਪਰੰਪਰਾਵਾਂ ਨੂੰ ਕਾਇਮ ਰੱਖਿਆ, ਤੇ ਉਹ ਪਰੰਪਰਾਵਾਂ ਕਾਇਮ ਰੱਖਣ ਵਾਸਤੇ, ਇਤਿਹਾਸ ਸਿਰਜਣ ਵਾਸਤੇ ਸਤਿਗੁਰੂ ਨੇ ਸੇਵਾ ਕੀ ਦੇ ਝੋਲੀ ਵਿੱਚ ਪਾਈ, ਸਾਡੇ ਵੀਰਾਂ ਦੀ ਝੋਲੀ ਚ ਪਾਈ। ਔਰ ਕੇਸ ਚੱਲਿਆ, ਕੇਸ ਮੇਰੇ ਤੇ ਵੀ ਬੜੇ ਚੱਲੇ ਨੇ, ਇੱਥੇ ਸੱਜਣ ਬੈਠੇ ਨੇ ਉਹਨਾਂ ਤੇ ਵੀ ਬੜੇ ਚੱਲੇ ਨੇ, ਪਰ ਅਦਾਲਤ ਵਿੱਚ ਜਾ ਕੇ ਸਾਡੇ ਵਰਗੇ ਬਚਣ ਦੀ ਖਾਤਰ ਉੱਥੇ ਅਦਾਲਤ ਚ ਇਹੀ ਦਲੀਲ ਦਿੰਦੇ ਰਹੇ ਕਿ ਸਾਡਾ ਇਹਦੇ ਨਾਲ ਕੋਈ ਲੈਣ ਦੇਣ। ਪਰ ਭਾਈ ਹਰਜਿੰਦਰ ਸਿੰਘ ਜਿੰਦਾ ਤੇ ਭਾਈ ਸੁਖਦੇਵ ਸਿੰਘ ਸਿੱਖਾਂ ਦੇ ਹਿੱਸੇ ਆਇਆ, ਜਿਹਨਾਂ ਨੇ ਹਿੰਦੁਸਤਾਨ ਦੀ ਅਦਾਲਤ ਦੇ ਸਾਹਮਣੇ ਭਰੀ ਅਦਾਲਤ ਵਿੱਚ ਠੋਕ ਕੇ ਕਿਹਾ ਕਿ ਜੇ ਸਿੱਖਾਂ ਦੇ ਦੁਸ਼ਮਣ ਨੂੰ ਸੋਧਿਆ ਇਹ ਜਨਰਲ ਬੈਦਿਆ ਜਿਹਨੇ ਸ੍ਰੀ ਹਰਿਮੰਦਰ ਸਾਹਿਬ ਤੇ ਫੌਜਾਂ ਚਾੜੀਆਂ ਸੀ, ਅਸੀਂ ਸੋਧਿਆ, ਅਸੀਂ ਮਾਰਿਆ। ਔਰ ਹੱਸ ਕੇ ਫਾਂਸੀ ਦੀਆਂ ਸਜਾਵਾਂ ਲੈਣਾ ਤੇ ਹੱਸ ਕੇ ਫਾਂਸੀ ਤੇ ਚੜ੍ਹਨਾ, ਇਹ ਇਹਨਾਂ ਯੋਧਿਆਂ ਦੇ ਹਿੱਸੇ ਹੈ। ਅੱਜ ਉਹਨਾਂ ਦੀ ਯਾਦ ਚ ਜੁੜ ਬੈਠੇ, ਕਿਉਂਕਿ ਭਾਈ ਹਰਜਿੰਦਰ ਸਿੰਘ ਜਿੰਦਾ ਸਾਡੇ ਸਾਥੀ ਰਹੇ ਨੇ। 1982 ਤੋਂ ਲੈ ਕੇ 1984 ਤੱਕ ਇਕੱਠੇ ਹੀ ਫੈਡਰੇਸ਼ਨ ਦੇ ਅੰਦਰ ਸੇਵਾ ਕੀਤੀ ਹੈ, ਸੰਘਰਸ਼ ਸੇਵਾ ਕੀਤੀ ਹੈ। ਅੱਜ ਉਹਨਾਂ ਵੀਰਾਂ ਨੂੰ ਯਾਦ ਕਰਨ ਵਾਸਤੇ ਇਕੱਤਰ ਹੋਏ ਹੈ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ, ਜਿਨ੍ਹਾਂ ਨੇ ਇਹ ਸੰਘਰਸ਼ ਆਰੰਭਿਆ ਸੀ। ਉਸ ਸੰਘਰਸ਼ ਦੇ ਵਿੱਚ ਜੋ ਯੋਗਦਾਨ ਸਾਡੇ ਵੀਰ ਪਾ ਕੇ ਗਏ ਨੇ, ਉਹਦੇ ਉੱਤੇ ਸਾਨੂੰ ਹੀ ਨਹੀਂ, ਇਸ ਪਰਿਵਾਰ ਨੂੰ ਹੀ ਨਹੀਂ, ਉਹਨਾਂ ਨਾਲ ਸਾਂਝ ਰੱਖਣ ਵਾਲਿਆਂ ਨੂੰ ਹੀ ਨਹੀਂ, ਸਮੁੱਚੀ ਕੌਮ ਨੂੰ ਮਾਣ। ਔਰ ਜਿਸ ਤਰ੍ਹਾਂ ਭਾਈ ਸਾਹਿਬ ਨੇ ਵੀ ਜ਼ਿਕਰ ਕੀਤਾ ਹੈ, ਭਾਈ ਅਮਰਜੀਤ ਸਿੰਘ ਸਭਰਾ ਹੋਰਾਂ ਨੇ ਵੀ, ਕਿ ਜਿੱਥੇ ਅੱਜ ਆਪਾਂ ਉਹਨਾਂ ਮਹਾਨ ਸ਼ਹੀਦਾਂ ਦੀ ਬਰਸੀ ਮਨਾ ਰਹੇ ਹਾਂ, ਯਾਦ ਮਨਾ ਰਹੇ ਹਾਂ, ਅੱਜ ਕੌਮ ਦੇ ਮਹਾਨ ਸ਼ਹੀਦ ਬ੍ਰਹਮ ਗਿਆਨੀ ਸ਼ਹੀਦ ਭਾਈ ਤਾਰੂ ਸਿੰਘ ਜੀ ਕੂਲਿਆਂ ਵਾਲੇ, ਉਹਨਾਂ ਦਾ ਅੱਜ ਜਨਮ ਦਿਹਾੜਾ ਹੈ, 300 ਸਾਲਾਂ ਹੈ। ਮੈਂ ਭਾਈ ਭੁਪਿੰਦਰ ਸਿੰਘ ਹੋਰਾਂ ਨੂੰ ਬੇਨਤੀ ਕੀਤੀ ਸੀ ਕਿ ਮੈਨੂੰ ਇਜਾਜ਼ਤ ਦੇ ਦਿਓ, ਕਿਉਂਕਿ ਮੈਂ ਉੱਥੇ ਜਾ ਕੇ ਵੀ ਸ਼ਹੀਦਾਂ ਦੇ ਸਥਾਨ ਤੇ ਹਾਜ਼ਰੀ ਭਰਨੀ ਹੈ, ਪਰ ਉਹ ਸਾਂਝਾ ਹੋਣ ਕਰਕੇ ਕਹਿਣ ਲੱਗੇ ਕਿ ਆਪਣੇ ਸਾਥੀ ਨੂੰ
दो शब्द संगत सामने बोल के जरूर गया जे। सो उन्हां महान शहीदां दे अगे सिर चुकदा है, प्रणाम है लख वारी उन्हां नूं। और कोशिश करनी चाहिए कि सतगुरु समत बख्शे, उही अणख उही गैरत समुची कौम दे अंदर पैदा हो। सो इन्हां शब्दां नाल ही अपने वीरां नूं, उन्हां महान शहीदां नूं श्रद्धांजलि देंदा होया, खिमा दा जाचक उन्हां दे साथी भी बैठे ने जिहड़े यरवदा जेल पूने दे विच रहे ने, उन्हां दे नाल रहे ने, वैद्या केस च रहे ने, भाई बलविंदर सिंह जी कोहाला, भाई निर्मल सिंह जी निम्मा, क्योंकि जिस पिस्टल दे नाल वैद्या मरिया सी उहदे नाल तुसीं हैरान हो जाओगे, उसे पिस्टल दे नाल ही जिन्ने प्रोमीनेंट कतल होए सीगे, जिन्हें वड्डे वड्डे दुश्मन सोते गए सी उन्हां दे विच ही पिस्टल की वरतों हुई सी। तो क्योंकि भाई निर्मल सिंह निम्मा होरां दा जिहड़ा साडे ते केस चलिया सीगा दिल्ली दे विच सीबीआई दा, उहदे च वी जिक्र सिंह राणा हस रहा सीगा। सो इतिहास बन गए ने, इतिहास सिरजन वाले हमेशा ही जिंदा रहिंदे। सो बहुत बहुत धन्नवाद वीर भुपिंदर सिंह होरां दा, गदली परिवार का, समुचे परिवार का, समुची संगत का। बुलाओ फतेह, वाहिगुरु जी का खालसा, वाहिगुरु जी की फतेह। बहुत बहुत धन्यवाद भाई विरसा सिंह जी बलटोआ, सबका विधायक। हुण मैं बेनती करांगे सिख कौम के महान ढाडियां की दुनिया के विचों धन गुरु हरगोबिंद साहिब पातशाह जी ने ढाडी साजे सन, और ढाडियां नूं साज के ये बख्शिश कीती सी वीर असी वारा गा के, जिहड़ियां आत्मावां मुरदा हो गईयां ने उन्हां नूं मुड़ सुरजीत करन वास्ते सतगुरु सच्चे पातशाह जी ने ढाडियां नूं जन्म दिता है। ऐसे ढाडियां दे जन्मदाता मीरी पीरी दे मालक गुरु हरगोबिंद साहिब पातशाह जी दे दरों करों वरोसाए हुए ढाडी जथा भाई सुरजीत सिंह दी वारस अद्धे घंटे वास्ते आप संगतां नूं वीर असी वारा नाल निहाल करनगे। संगतां नूं बेनती है जिथों तक आवाज पहुंच रही है शहीदी समागम विच आप जी पहुंचण दी कृपालता करो। गुरु का लंगर चल रहा है, जल पानी छक के सारी संगत पंडाल विच जिथे जिथे जगह मिलती है दरबार विच आण के सज के बैठो। वाहेगुरु जी का खालसा, वाहेगुरु जी की फतेह। Oh,
सतनाम श्री वागे गुरु जी संगत बोलना जी सतनाम श्री वाहे गुरु जी वाहे गुरु वाहे गुरु वाहे गुरु गगन मामा बाजो परे नशाने काओ खेत जो मंड सुरमा अजू जिनको दाऊ सूरा सो पहचानी है जो लरा दिन का हेत पुरजा पुरजा कट मर है कबू ना छाटा पहला मरने कबूल जीवन की छड आस हो सबन की रेड़का तो आओ हमारे पास आजरा हजूर जहरा जहूर सर्व कला भरपूर बाणी के बोध चवर शतर तख्ते मालक मालके कायनात जुगो जुग अटल तन सतगुरु श्री गुरु ग्रंथ साहिब महाराज तिन्हां दी पावन पवित्र गोद विच सजा बैठे गुरु के प्यार वालों एक बारी एकाग्रता बनाओ ते फतेह दा जोग उत्तर देके दासरां नूं धनवादी बनाओ क्योंकि फतेह बुलाउण लग्या अपने आप दो वेरां वाहिगुरु शब्द दा सिमरन हो जांदा है ते सिमरन नूं ओह प्राणी करदा जिहदे उत्ते गुरु दी कृपा होवे हुण जिहड़े तां गज के फतेह बुलाउणगे समझ लो साडे उत्ते गुरु दी कृपा है ते जिहड़े फतेह बुलाउण तों वांझे रह गए ओह समझ लो वी साडे उत्ते हाले गुरु दी कृपा होई नहीं सतगुरु तुहाडे ते साडे सारिआं ते अपनी कृपा बना के रखे कलगियां वाले पातशाह ने आपां नूं इह फतेह दी दात ਬਖਸ਼ਿਸ਼ ਕੀਤੀ ਤੇ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਸਾਜਿਆ ਸਿੰਘ ਸਿੰਘ ਤੇ ਸਿੰਘ ਸ਼ਬਦ ਦਾ ਅਰਥ ਵਿਦਵਾਨਾਂ ਨੇ ਕੀ ਕੱਢਿਆ ਸ਼ੇਰ ਸ਼ੇਰ ਤਾਂ ਸ਼ੇਰ ਫਿਰ ਪਿਆਰਿਓ ਦਹਾੜਾਂ ਪਾਉਂਦਾ ਹੀ ਚੰਗਾ ਲੱਗਦਾ ਹੈ ਸ਼ੇਰਾਂ ਦੇ ਜਵਾਨਾਂ ਚੋਂ ਨਿਕਲੇ ਗਰਜ ਸਦਾ ਤੇ ਮਿਉਂ ਮਿਉਂ ਕਰੀ ਜਾਣਾ ਕੰਮ ਹੁੰਦਾ ਬਿੱਲੀ ਦਾ ਦੋ ਸਿੰਘ ਆਪੋ ਵਿੱਚ ਹੀ ਫਤਿਹ ਦੀਆਂ ਸਾਂਝ ਪਾਉਂਦੇ ਹੁੰਦਾ ਨਹੀਂ ਉਹ ਫਾਇਦਾ ਕੋਈ ਬੁਲਾਈ ਫਤਿਹ ਬਿੱਲੀ ਦਾ ਆਹ ਜਿੱਥੇ ਜਾ ਕੇ ਗੱਜ ਗੱਜ ਸਿੰਘਾਂ ਨੇ ਬੁਲਾਈ ਫਤਿਹ ਕਣ ਕਣ ਬੋਲਦਾ ਲਾਹੌਰ ਅਤੇ ਦਿੱਲੀ ਦਾ ਜਦੀ ਜਵਾਨ ਚ ਫਤਿਹ ਉਹਦੀ ਜਹਾਨ ਚ ਫਤਿਹ ਜਦੀ ਬੁੱਲਾਂ ਚ ਫਤਿਹ ਉਹਦੀ ਕੁੱਲਾਂ ਚ ਫਤਿਹ ਜਦੀ ਰਾਗ ਚ ਫਤਿਹ ਉਹਦੀ ਜੱਗ ਚ ਫਤਿਹ ਜਿਹੜਾ ਬੁਲਾਉਂਦਾ ਢਿੱਲੀ ਫਤਿਹ ਉਹਨੂੰ ਕਦੇ ਨਾ ਮਿਲੀ ਫਤਿਹ ਜਿਹੜਾ ਫਤਿਹ ਬੁਲਾਉਂਦਾ ਗੱਜ ਕੇ ਉਹਨੂੰ ਫਤਿਹ ਮਿਲਦੀ ਹੈ ਭੱਜ ਕੇ ਫਿਰ ਬੈਠੋ ਜੀ ਸੱਜ ਕੇ ਆਖੋ ਜੀ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਹੀਦਾਂ ਸਿੰਘਾਂ ਦੀ ਪਾਵਨ ਪਵਿੱਤਰ ਯਾਦ ਜੁੜੇ ਬੈਠੇ ਵਡਭਾਗੇ ਹੋ ਬਹੁਤਾ ਸਮਾਂ ਨਹੀਂ ਮੈਂ ਕੋਈ ਬਹੁਤ ਲੰਮੀ ਚੌੜੀ ਚੌੜੀ ਭੂਮਿਕਾ ਤੁਹਾਡੇ ਨਾਲ ਸਾਂਝੀ ਕਰ ਸਕਾਂ ਹਾਜ਼ਰ ਨਾਜ਼ਰ ਗੁਰੂ ਦੀ ਗੋਦ ਵਿੱਚ ਬੈਠੇ ਹੋ ਤੇ ਇੱਕ ਵਾਰ ਸਾਰੀਆਂ ਸੰਗਤਾਂ ਪਿਆਰ ਦਾ ਸਬੂਤ ਦਿਓ ਆਖੋ ਸਤਨਾਮ ਸ੍ਰੀ ਵਾਹਿਗੁਰੂ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਆ ਸਤਿਕਾਰਯੋਗ ਵੱਡੇ ਵੀਰ ਭਾਈ ਭੁਪਿੰਦਰ ਸਿੰਘ ਤੇ ਨਗਰ ਨਿਵਾਸੀਆਂ ਦਾ ਇਲਾਕੇ ਦੀਆਂ ਸੰਗਤਾਂ ਦਾ ਦੂਰੋਂ ਦੂਰੋਂ ਆਈਆਂ ਹੋਈਆਂ ਸਿੱਖ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਨਿੱਘੀ ਜੀਉ ਆਇਆ ਜਿੰਨੇ ਵੀ ਮਹਾਂਪੁਰਖ ਜਥੇਬੰਦੀਆਂ ਪਹੁੰਚੀਆਂ ਸਾਰਿਆਂ ਨੂੰ ਜੀਉ ਆਇਆ ਕਰੀਬ 2009 ਦੇ ਵਿੱਚ ਮੈਂ ਇਹਨਾਂ ਯੋਧਿਆਂ ਦੀ ਇੱਕ ਸੀਡੀ ਰਿਲੀਜ਼ ਕੀਤੀ ਸੀ ਮੈਂ ਆਪਣੀ ਗੱਲ ਜਿੱਥੋਂ ਸ਼ੁਰੂ ਕਰਨ ਲੱਗਾ ਸ਼ਾਇਦ ਕਿਸੇ ਨੂੰ ਕੌੜੀ ਲੱਗੇਗੀ ਔਰ ਜਿਹੜੀ ਗੱਲ ਮੈਂ ਕਹਿਣੀ ਹੈ ਉਹ ਮੈਂ ਕਹਿ ਵੀ ਦੇਣੀ ਹੈ ਅਗਲੀ ਵਾਰੀ ਕਿਸੇ ਨੇ ਸ਼ਾਇਦ ਜਿਹੜੀ ਗੱਲ ਮੈਂ ਕਹਿਣੀ ਹੈ ਨਾ ਉਹਦੇ ਮੁਤਾਬਕ ਅਗਲੀ ਵਾਰੀ ਮੈਨੂੰ ਕੋਈ ਸੱਦਾ ਦੇਵੇ ਨਾ ਦੇਵੇ ਮੈਂ ਇਹਦੀ ਗੱਲ ਦੀ ਬਾਹਰ ਨਹੀਂ ਰੱਖਦਾ
क्योंकि मेरा जीवन शहीदों को समर्पित है। इन शहीदों की बदौलत मैं देशों प्रदेशों में जहाजों में झूठे लैके अपने गलों में गोल्ड मैडल पाए तो मेरे को उन्होंने को मूँह नहीं घुमाया जाता तो ना मैं कदम किसी का टक मूँह रखा। बातें बड़िया पटे को उन्हें योधे ने पूरने पा के दते हां पूरने पाए पर उन्हें पूरने के उत्ते अजे चलता कौन है जेडे पूरने उन्होंने पाए है उन्हें पूरने के उत्ते चलने का यतन कौन करता। असि जी साथी बन के रहे हैं जेड़ा एक बारी इन्हां योध्यां दा साथी बन जांदा ना फिर वह सरदारां दा यार तां हो सकदा पर गदारां दा यार नहीं हो सकदा। आखो सतनाम श्री वाहिगुरु। टठे होए अकाल तख्त दा बदला इन्हां योध्यां ने मुठ भर के मिट्टी की जड़ी कसम खाधी कि मीरी पीरी दे मालको सचो सतगुरो तुहाडी आज शान दीआं धज्जियां अड़ाउण वालां नूं सोधा ला दईए बल बख्श करियो कि उदण सुखा जिंदा किसे दल पंथ विच सन किसी सरकारी नुमिंदे सन किसी कमेटी में सन माफ करना संघर्ष कमेटिया नहीं उठते संघर्ष सरकार के बंद नहीं उठते संघर्ष जो उठते हैं वह आम घर उठते हैं वह आम घर उठते हैं जेडे जजबे ने ना जजबे ये दुकाना तो नहीं मिलते ये सोने के भाच नहीं मिलते ये कौटिया देके नहीं मिलते ये हीरे देके नहीं मिलते जजबा इतने पैदा होंगे जो गुरु की पत्र रोजी हो मैं माफ करो अज साडे कोल सुखे जिंदियां का घाटा है कितनी पत्र रोल रही है कितने चार सौ कितने तीन सौ अठाई अठाई सरूप एक सरूप जिन्होंने आप सोने की पालकी में सुशोभित करके ले जाने तो एक तीन सौ अठाई जेडे बसों के जाके गल जाते हैं अज कितों लभ रहे सुखे जिंदे मेरे तो पहला जी वार्तालाप भाई अमरजीत सिंह जी सबरा ने की मैं उतों अपनी जितों छड़ के गए मैं उतों ही हूँ गल कर यतन कर लगा थोड़ा जहा मन बराग में लियाओ तो अखों में एक हंजू भी डुल गया तो शरदा का फुल होगा इन्होंने शहीदों वास्ते। माता सुरजीत कौर जिन्हों महान माता का खिताब दिता उन्होंने योध्या ने तुरन लग्या जिन्हों की बदौलत मैं इतने पहुंचा थोड़े पिछले साल परिवार भाणा वापरिया समा थोड़ा जहा सीमित सी मैं दो चीजा कहनिया ने गुरु बाबा कृपा करे लचन शॉर्ट करा पुणे की धरती है पुणे की धरती सुनो जरा ध्यान दे नाल हुण मेरी विचार लो बाद च किसे ने मैनूं विचार करनी मैं बाहर जाके तुहाडे नाल विचार कर ला। सूरमे की जिंदगी का फैसला पदरे मैदान विच होया पदरे मैदान विच आम अदालत विच नहीं पदरा मैदान दे विच कनाता ला के एक स्पैशल अदालत तैयार की गई है आ दुनिया के लोग योध्या की जिंदगी का फैसला पदरे मैदान अज कि गोलकां गिणनियां हुण तां अंदरों कुंडे ला के आखो सतनाम श्री वाहिगुरु। पदरे मैदान कनाता लगिया हुई जज ने एक कर्मचारी के अंदर सुनाह घल्लिया वो सुनाह की है कहिंदा सुखे ते जिंदे नूं को पैरां तों जोड़ा उतार के अंदर आउण ते भाई सुखदेव सिंह भाई हरजिंदर सिंह जिंदा तीखण बुद्धि वाले सन इन्हां सोचिया भी जज यह सोचता हो भी जे मैं कोई गलत सजा सुना दी तो यह जुत्ती ला के कितने जज के मूँह ते ना मार ते योधे आखण लगे भाई प्यारो असी पैरों तो जोड़ा नहीं उतारना साडियां बाहां बेशक पिछे नूं बन दिओ क्योंकि साडा इतिहास सानूं इस गल की गवाही दिंदा है कि जदों बाबा जोरावर सिंह बाबा फतेह सिंह सूबा सरहंद जीत खां दी कचहरी विच गए ना ते उन्होंने भी उत्थे पहला जुत्ती की नोक दिखाई ते असी उसे गुरु के वास उसे गुरु के सिंह हाँ सुनो जरा ध्यान दे नाल हुण अपनी जवानी आप अपना जुर्म कबूल किया सजा फांसी इन्हों सुना दी गई है 9 अक्टूबर 1992 दिन तय कर दिता गया। सुनो जरा हुण यह गल संसार जो पहुंची परिवारों तक आई है इतने एक रोसा अपने सारिया के नाल उहदे विच मैं भी हाँ मेरे परिवारक मैंबर भी हैं जिस दिन आखिरी मुलाकात सी ना भाई सुखे ते जिंदे दी उदन ना कोई मेरे घर का गया ते ना कोई तुहाडे घर का गया केवल परिवारक मैंबर ने ते परिवार दीआं धीआं उहनां दीआं भैणां ने तीन कुड़ियां जम्मू तों आईआं सन जिन्हां नूं भैणां बना के अंदर जेल विच मुलाकात करन वास्ते लिजाया गया। वीर बहादुर योधे अपनिया मावां नूं अपनिया भैणां नूं गल वक्री पा के मिलदे ने योधे आखण लगे मां लाड़ी मौत नूं विआहुण वास्ते जाणा सवेरे ते जेल में बैठ के साडे व्याह दीआं घोड़ियां गा के सुना जेल दे विच रहिंदा कुट कटापा चीख चहाड़ा मार धाड़ते सारे ने सुनी होगी पर जे कि जेल दे विच किसे दे व्याह दीआं घोड़ियां गाईआं गईआं ना ओह इतिहास है भाई सुखे ते जिंदे दा दो मामा दोहां दीआं भैणां तीन कुड़ियां जम्मू वालियां इन्हां रल के पुणे दी जेल दे विच अपने वीर ते अपने पुत्रां दी आखरी इच्छा जिहड़ी पूरी करनी चाहिए किहड़ियां घोड़ियां गाईआं दस्सी वे पंचां वालिआ उत्थे की होया Oh
ਕਹਿੰਦੇ ਤੀ ਧਮਕਣ ਕਹਿੰਦੇ ਦਿੱਲੀ ਤਖਤ ਹਿਲਾਇਆ ਵਾਹਿਗੁਰੂ ਕਿਰਪਾ ਕਰੇ ਆਪ ਸਾਰੇ ਪਰਿਵਾਰ ਆਇਓ ਉਹਨਾਂ ਸ਼ਹੀਦਾਂ ਸਿੰਘਾਂ ਦੇ ਨਾਂ ਦੇ ਉੱਤੇ ਮੈਂ ਅਰਦਾਸੇ ਕਰਾ ਰਿਹਾ ਬਹੁਤ ਬਹੁਤ ਧੰਨਵਾਦ ਹੈ ਸਤਿਕਾਰਯੋਗ ਭਾਈ ਸਾਹਿਬ ਭਾਈ ਭੁਪਿੰਦਰ ਸਿੰਘ ਜੀ ਉਹਨਾਂ ਵੱਲੋਂ ਜਿੱਥੇ ਮਾਣ ਕੀਤਾ ਗਿਆ ਇਸ ਘਰ ਦੇ ਦਮਾਦ ਭਾਈ ਸਾਹਿਬ ਭਾਈ ਇੰਦਰਜੀਤ ਸਿੰਘ ਜੀ ਉਹਨਾਂ ਵੱਲੋਂ ਮਾਣ ਕੀਤਾ ਗਿਆ ਬਹੁਤ ਬਹੁਤ ਧੰਨਵਾਦ ਬਾਬਾ ਸੱਜਣ ਸਿੰਘ ਜੀ ਵੇਰ ਸਾਹਿਬ ਵਾਲੇ ਉਹਨਾਂ ਵੱਲੋਂ ਬਹੁਤ ਸਾਰਾ ਮਾਣ ਕੀਤਾ ਗਿਆ ਬਹੁਤ ਬਹੁਤ ਧੰਨਵਾਦ ਸ਼ੇਰ ਪ੍ਰਤਾਪ ਸਿੰਘ ਜੀ ਵੈਰੋ ਵਾਲ ਨਗਰ ਤੋਂ ਉਹਨਾਂ ਨੂੰ ਵੀ ਨਿੱਘੀ ਜੀਵਾਂ ਬਹੁਤ ਬਹੁਤ ਧੰਨਵਾਦ ਗੁਰੂ ਬਾਬਾ ਕਿਰਪਾ ਕਰੇ ਮੈਂ ਆਖਰੀ ਚੀਜ਼ ਕਹਿ ਕੇ ਸਮਾਪਤੀ ਕਰਨ ਲੱਗਾ ਲੈਕਚਰ ਨੂੰ ਸ਼ੋਰਟ ਕਰਾਂ ਕਵਿਤਾ ਕਹਿ ਕੇ ਸਮਾਪਤੀ ਕਰਨ ਦਾ ਯਤਨ ਕਰਾਂ ਪਿਛਲੇ ਸਾਲ ਜਦੋਂ ਮੈਂ ਹਾਜ਼ਰੀ ਭਰੀ ਤੇ ਮੈਂ ਚੜ੍ਹਦੀ ਕਲਾ ਦੀ ਵਾਰ ਤੁਹਾਡੇ ਨਾਲ ਸਾਂਝੀ ਕੀਤੀ ਸੀ ਭਾਈ ਅਮਰਜੀਤ ਸਿੰਘ ਜੀ ਹੋਰਾਂ ਨੇ ਜਨਰਲ ਵੇਜਾਂ ਨੂੰ ਮਾਰ ਮੁਕਾਇਆ ਤੇ ਉਸ ਤੋਂ ਅਗਲਾ ਇਤਿਹਾਸ ਜਿਹੜਾ ਬਾਖੂਬੀ ਹੈ ਘੰਟੇ ਲੱਗਦੇ ਨੇ ਉਸ ਇਤਿਹਾਸ ਨੂੰ ਕਹਿਣ ਵਾਸਤੇ ਪਰ ਇੱਥੇ ਮੈਨੂੰ ਮਿੰਟਾਂ ਦੇ ਵਿੱਚ ਉਹ ਗੱਲ ਕਰਨੀ ਪਵੇ ਇਹਨਾਂ ਦੀਆਂ ਗ੍ਰਿਫਤਾਰੀਆਂ ਜਦੋਂ ਹੋਈਆਂ ਸੀ ਨਾ ਤੇ 2.5 ਮਹੀਨੇ ਜੇਲ੍ਹ ਦੇ ਵਿੱਚ ਬਾਹਾਂ ਪਿੱਛੇ ਨੂੰ ਬੰਨ੍ਹੀ ਰੱਖੀਆਂ ਸੀ ਕਿਹਦੀ ਖਾਤਰ ਪੰਥ ਦੀ ਖਾਤਰ ਧਰਮ ਦੀ ਖਾਤਰ ਕੌਮ ਦੀ ਖਾਤਰ ਜਿਹਨਾਂ ਨੇ ਇੰਨੇ ਤਸੀਹੇ ਸਹਿਣ ਕੀਤੇ ਸਾਰੀ ਰਾਤ ਬੇਰਵਾ ਲਿਖ ਕੇ ਰੱਖ ਦਿੱਤਾ ਗਿਆ ਇੰਨੇ ਤੋਂ ਇੰਨੇ ਵਜੇ ਤੱਕ ਆਰਾਮ ਕਰਨਗੇ ਦਮਨ ਵੀ ਟਕਸਾਲ ਦੇ ਮੁਖੀ ਬਾਬਾ ਠਾਕੁਰ ਸਿੰਘ ਉਹਨਾਂ ਵੱਲੋਂ ਬਸਤਰ ਘੱਲੇ ਗਏ ਸਨ ਜਿਹੜੇ ਉਹਨਾਂ ਨੇ ਫਾਂਸੀ ਵੇਲੇ ਪਹਿਨੇ ਦੋ ਕੁੱਜਿਆਂ ਦੇ ਵਿੱਚ ਦਹੀਂ ਨੂੰ ਜਾਗ ਲਾਇਆ ਗਿਆ ਇੱਕ ਕੁੱਜਾ ਜਿੱਥੇ ਪਰਿਵਾਰ ਗੁਰਦੁਆਰੇ ਵਿੱਚ ਠਹਿਰਿਆ ਉੱਥੇ ਰੱਖਿਆ ਗਿਆ ਇੱਕ ਕੁੱਜਾ ਉਹਨਾਂ ਦੀ ਬੈਰਕ ਵਿੱਚ ਅੰਮ੍ਰਿਤ ਵੇਲੇ ਇਸ਼ਨਾਨ ਪਾਨ ਕੀਤਾ ਨਿਤਨੇਮ ਕੀਤਾ ਯੋਧਿਆਂ ਦਹੀਂ ਛਕਿਆ ਆਗਾ ਨੇ ਲੈਣ ਵਾਸਤੇ ਜਲਮ ਹੱਥਾਂ ਨੂੰ ਹੱਥਕੜੀਆਂ ਪੈਰਾਂ ਨੂੰ ਬੇੜੀਆਂ ਲੱਗੀਆਂ ਨੇ ਚੜ੍ਹਦੀ ਕਲਾ ਜਕਾਰੇ ਛੱਡਦੇ ਫਾਂਸੀ ਦੇ ਤਖਤਾਂ ਤੱਕ ਪਹੁੰਚ ਗਏ ਮੈਂ ਮੁੱਕ ਦੀ ਗੱਲ ਕਰਨ ਲੱਗਾ ਫਾਂਸੀ ਦੇ ਤਖਤੇ ਉੱਤੇ ਖਲੋ ਕੇ ਮਰਨ ਵਾਲੇ ਕੋਲੋਂ ਆਖਰੀ ਇੱਛਾ ਪੁੱਛੀ ਗਈ ਤੇ ਭਾਈ ਸਰਦੇਵ ਸਿੰਘ ਨੂੰ ਜਲਾਦ ਪੁੱਛਦਾ ਕਹਿੰਦਾ ਕੋਈ ਆਖਰੀ ਇੱਛਾ ਤੇ ਭਾਈ ਸਾਹਿਬ ਆਖਣ ਲੱਗੇ ਇੱਕ ਇੱਛਾ ਹੈ ਹਸਮੁਖ ਸੁਭਾਅ ਦੇ ਸੀ ਕਹਿੰਦੇ ਵੀ ਮੇਰਾ ਜੀ ਕਰਦਾ ਹੈ ਕਿ ਆਹ ਮੇਰੇ ਵਾਲੀ ਜਗ੍ਹਾ ਤੇ ਆਣ ਕੇ ਤੂੰ ਖੜ ਜਾ ਜਲਾਦ ਦੀਆਂ ਤਾਹਾਂ ਨਿਕਲ ਗਈਆਂ ਉਹ ਕਹਿੰਦਾ ਸਰਦੇਵ ਸਿੰਘ ਜੇ ਕਿਤੇ ਮੈਂ ਵੀ ਸਰਦਾਰ ਮਹਿੰਗਾ ਸਿੰਘ ਮਾਤਾ ਸਰਜੀਤ ਕੌਰ ਦੀ ਕੁੱਖੋਂ ਜਨਮ ਲੈ ਕੇ ਕਿਤੇ ਪੈਦਾ ਹੋਇਆ ਹੁੰਦਾ ਤਾਂ ਇੱਥੇ ਆਉਣ ਲੱਗਾ ਮੈਂ ਜਰਾ ਵੀ ਝਿਜਕ ਨਾ ਕਰਦਾ ਜੇ ਮੈਂ ਵੀ ਕਿਤੇ ਗਦਰੀ ਪਿੰਡ ਦੇ ਵਿੱਚ ਜੰਮਿਆ ਹੁੰਦਾ ਮੈਂ ਇੱਥੇ ਹੁਣ ਤੋਂ ਕਦੇ ਝਿਜਕ ਨਾ ਕਰਦਾ ਜਗ੍ਹਾ ਤੈਨੂੰ ਮੁਬਾਰਕ
बदाना मंगाया गया, जलाद के मूंह मिठा प्रसाद लाया गया। मेरी भैनों इस इतिहास को सुनिया करो बैठ के, मेरी हाथ जोड़ के बेनती है। मेरा दिल बड़ा तगड़ तगड़ कर लग जाता जो मैं यहो जहा दवाना में जाना तो उठ चिट्टिया दाड़ वाले बुजुर्ग मैनू मिलते हैं। मैं आना मना जवानी कितने गई है, ये तो जानते हैं सारा कुछ। इन्हों की बुकल में बैठ के तो असं इतिहास को सुनिया, असं इतिहास को पढ़िया, तो इतिहास साढ़े को आया। लोड़ तो अब नवे नौजवान वर्ग में कुछ दसण की आ, तुसीं उन्हां दा इतिहास सुन दिया नहीं ते तुहाडी कुख तो फिर सुखे जिंदे वर्गे जोधे पैदा किवें होणगे। जे तुहाडा ख्याल उधर जाएगा तो इहो जिहे जोधे पैदा होणगे ना। आपां बधे रुधे आउणे आ, मैं ते हाथ जोड़ के बेनती करदा कोई किसी पार्टी जां सरकारी नुमिंदा होवे उत्थे अपना नाम सरकारी तौर ते ना लिखाया करो जी मैं अकाली दल दा फलाना दल दा मैं धीवड़ा दल दा। इत्थे आपां आए शहीदां नूं समर्पित होके, शहीदों समर्पित होकर आए आप, शहीदों की याद जुड़न वास्ते आए हैं। इतने रिश्तेदारियां नवाउन आया करो भी आप रिश्तेदारी आप किसी कुड़म शुड़म बन के जाइए, कोई भैन भाई बन के जाइए। इतने शहीदों समर्पित समागम हो रहा, आखिरी बार कह कब तक कह लगा फांसी लग चुकी है जो दयाल। तीन जगह उन्होंने संस्कार वास्ते चुनिया गई, एक जगह से मूड़ा नदी का कंधा गन्न वाले खेत में गन्ने वढ़ के वह जगह तैयार की गई है। परिवार पहला पहुंच गया, भैं अड्डिया चुक चुक के बहदियां साढ़े वीर किधरों आते हैं, मामा अड्डिया चुक चुक के बहदियां साढ़े वीर किधरों आते हैं। तो अड्डियां अखा चो एक हंझू डुल गया, शरदा का फुल होगा शहीदों वास्ते सुनो। एक मिलिट्री वाली गड्डी आके रुक जाती है, डाला खुलिया छे छे फुट का जवान चिट्टिया चादर लपेटे हुए दो शरीर उस गड्डी दे विचों उतारे गए। इन्हां भैणां ते इन्हां मामां दे अगे उन्हां दीआं लाशां रख दित्तियां गईआं। एक दही वाला कुजा इन्हां मामां दे हत्थां विच फड़ा दित्ता गया। आखिरी रस्मां कुछ आखिरी इशनान अपने पुत्रां नूं नड़ा तड़ा के करन दा यतन करो। मामा आंदियां असीं दही वाला कुजा फड़िया, कोई हथड़ा नहीं मारिया, कोई कीरना नहीं पाया। मामा पैरां तों लैके सिर तक नाले ते दही मल के अपने पुत्रां नूं नुहा रहीआं ने ते नाले इह गल कह रहीआं ने वे मैं वारी मैं सदके मेरिया पुत्रा तू अज मेरा नाम दुनिया में रोशन कर गया। वो दुनिया के लोग हुण मैनू शहीद की मां कहणगे, मैनू शहीद की मां कहणगे। तक्यो जरा उथों का नक्शा, आखिरी रस्म है। लकड़ा की सेज जी वो चिणके तैयार हो गई है, कुरबानी के फुल कुरबानी दे चुके ने। मामा दही मल मल के नुहा रही ने, नाले नुहा रही ने ते नाले की कह रही ने। उस वेले की वार्ता ढाडी जत्था गा के हाँ।
ਲਈ ਲੜਦੇ ਨੇ, ਦੂਜੀ ਵਾਰ ਕੋਈ ਜੰਮਿਆ ਨਾ। ਜੋ ਨਿਯਮ ਵਿੱਚ ਖੜਦੇ ਨੇ ਉਹ ਵਾਰਸ ਬਣ ਜਾਂਦੇ, ਜੋ ਇਤਿਹਾਸ ਨੂੰ ਪੜ੍ਹਦੇ ਨੇ ਕਮੀਨੇ ਯਾਰ ਜੋ ਹੁੰਦੇ ਨੇ ਉਹਨਾਂ ਦਾ ਨਾਂ ਨਹੀਂ ਰਹਿੰਦਾ। ਹਰ ਥਾਂ ਸ਼ਹੀਦਾਂ ਦੀ ਜਿੱਥੇ ਫੁੱਲ ਪਏ ਚੜ੍ਹਦੇ ਨੇ, ਅੱਜ ਵੀ ਆਪਾਂ ਉਹਨਾਂ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਨ ਵਾਸਤੇ ਆਏ ਹਾਂ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਨਿੱਕੀ ਜੀਓ ਆਇਆ, ਜਿੱਥੇ ਆਪ ਸਰਬੱਤ ਸੰਗਤਾਂ ਪਹੁੰਚੀਆਂ ਹੋ ਉੱਥੇ ਮੇਰੇ ਅਤਿ ਸਤਿਕਾਰਯੋਗ ਕੌਮ ਦੇ ਮਾਣ ਮੱਤੇ ਸ਼ਹੀਦ ਭਾਈ ਸਾਹਿਬ ਭਾਈ ਸਤਵੰਤ ਸਿੰਘ ਜੀ, ਉਹਨਾਂ ਦੇ ਪਰਿਵਾਰ ਵਿੱਚੋਂ ਸਤਿਕਾਰਯੋਗ ਵੀਰ ਸੁਖਵਿੰਦਰ ਸਿੰਘ ਜੀ ਪਹੁੰਚੇ ਨੇ, ਜੀਓ ਆਇਆ। ਮਹਾਂਪੁਰਖ ਖਜਾਲੇ ਵਾਲੇ ਆਏ ਨੇ, ਉਹਨਾਂ ਨੂੰ ਵੀ ਜੀਓ ਆਇਆ। ਹੋਰ ਬੇਅੰਤ ਸ਼ਖਸੀਅਤ ਆਈਆਂ ਨੇ, ਬਹੁਤ ਬਹੁਤ ਧੰਨਵਾਦ। ਸਾਡੇ ਬੱਚਿਆਂ ਦੇ ਸਮਾਨ ਸਾਡਾ ਛੋਟਾ ਵੀਰ ਵੀਰ ਬਲਕਰਨ ਸਿੰਘ ਬਾਜ, ਜਿਨ੍ਹਾਂ ਨੇ ਸਾਡੇ ਤੋਂ ਵਾਧਾ ਇਹ ਪੀੜ੍ਹੀ ਨੂੰ ਇਸ ਵਿਰਸੇ ਨੂੰ ਸਾਂਭਣਾ। ਮੈਨੂੰ ਬੜਾ ਮਾਣ ਹੁੰਦਾ ਇਸ ਵੀਰ ਦੇ ਉੱਤੇ, ਜਦੋਂ ਦਾਸ ਦੀਆਂ ਲਿਖੀਆਂ ਵਾਰਾਂ ਨੂੰ ਪੜ੍ਹਨ ਦਾ ਯਤਨ ਕਰਦੇ ਹੈ, ਗਾਉਣ ਦਾ ਯਤਨ ਕਰਦੇ ਹੈ। ਵਾਹਿਗੁਰੂ, ਅੱਜ ਪਹਿਲੀ ਵਾਰ ਆਪਾਂ ਮਿਲ ਰਹੇ ਹਾਂ ਛੋਟੇ ਵੀਰ, ਤੂੰ ਸਾਡੇ ਬੱਚਿਆਂ ਵਰਗਾ। ਵਾਹਿਗੁਰੂ ਤੈਨੂੰ ਇੱਦਾਂ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਮੈਂ ਆਪਣੀ ਦਿਲੀ ਅਰਦਾਸ ਕਰਦਾ ਹਾਂ ਉਹਨਾਂ ਨੇ ਵੀ ਬਾਅਦ ਵਿੱਚ ਤੁਹਾਡੇ ਰੂਬਰੂ ਹੋਣਾ। ਸਾਰੀਆਂ ਸਿੱਖ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਸਾਰੀਆਂ ਸਿੱਖ ਸੰਗਤਾਂ ਦਾ ਜਿੱਥੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਪ੍ਰਬੰਧਕ ਜਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਆਓ ਇੱਕ ਵਾਰ ਕੌਮ ਦੇ ਸਮੁੱਚੇ ਸ਼ਹੀਦਾਂ ਵਾਸਤੇ ਇੱਕ ਚੜ੍ਹਦੀ ਕਲਾ ਦਾ ਜਕਾਰਾ ਹੋ ਜਾਵੇ। ਬੋਲੋ ਸਤਿਕਾਰਯੋਗ ਭਾਈ ਸਾਹਿਬ ਭਾਈ ਬਲਵੀਰ ਸਿੰਘ ਜੀ ਮੁੱਛਲ, ਉਹ ਪਹੁੰਚੇ ਨੇ ਜਿਨ੍ਹਾਂ ਨੇ ਉੱਥੇ ਮੋਰਚਾ ਲਾਇਆ ਹੋਇਆ ਸੰਘਰਸ਼ ਵਾਸਤੇ, ਸੰਘਰਸ਼ ਚੜ੍ਹਦੀ ਕਲਾ ਵਿੱਚ ਰਵੇ ਇੱਕ ਜਕਾਰਾ ਉਹਦੇ ਵਾਸਤੇ ਵੀ। ਇੱਕ ਅਰਦਾਸਾ ਆਇਆ ਕਿ ਹਰ ਘਰ ਦੇ ਵਿੱਚ, ਮੈਂ ਕਹਿੰਦਾ ਹਰ ਘਰ ਨੂੰ ਛੱਡੋ, ਸੌ ਘਰ ਛੱਡ ਗਈ ਇੱਕ ਘਰ ਆ ਜਾਵੇ, ਹਰ ਘਰ ਦੇ ਵਿੱਚ ਭਾਈ ਸੁੱਖੇ ਤੇ ਜਿੰਦੇ ਵਰਗੇ ਯੋਧੇ ਪੈਦਾ ਹੋਣ, ਉਹਨਾਂ ਵਾਸਤੇ ਵੀ ਇੱਕ ਚੜ੍ਹਦੀ ਕਲਾ ਦਾ ਜਕਾਰਾ ਭਾਈ। ਕੌਮ ਦਾ ਮਾਣ ਤੇ ਮਾਣ ਮੱਤੇ ਉਹ ਯੋਧੇ ਜਿਹੜੇ ਸੁਰੰਗਾਂ ਪੁੱਟ ਪੁੱਟ ਕੇ ਬਾਹਰ ਨਿਕਲ ਜਾਂਦੇ ਨੇ, ਉਹਨਾਂ ਨੂੰ ਵੀ ਆਪਣਾ ਪਰਿਵਾਰਾਂ ਵਿੱਚ ਰਹਿਣਾ ਆਉਂਦਾ ਸੀ, ਲੋੜੇ ਦੀ ਜ਼ਮੀਨ ਜਾਇਦਾਦ ਹੈ, ਉਹ ਵੀ ਪੁੱਤ ਪੋਤਰਿਆਂ ਵਿੱਚ ਖੇਡਣ ਵਾਲੇ ਹੁੰਦੇ। ਕੌਮ ਦੀ ਖਾਤਰ ਇੱਕ ਨਹੀਂ 30-35 ਸਾਲ ਜੇਲ੍ਹ ਵਿੱਚ ਬੈਠਿਆਂ ਜਿਹਨਾਂ ਗੁਜ਼ਾਰ ਦਿੱਤੀ। ਭਾਈ ਸਾਹਿਬ ਭਾਈ ਜਗਤਾਰ ਸਿੰਘ ਵਾਰਾ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਇੱਕ ਜਕਾਰਾ ਪਾਈ। ਸ੍ਰੀ ਅਕਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਅਕਾਲ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਕੇ ਟੀਵੀ ਸਿੰਘ ਪ੍ਰੋਟੈਕਸ਼ਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਕੇਸਰੀ ਟੀਵੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਸਾਰੀਆਂ ਸਿੱਖ ਸੰਗਤਾਂ ਦਾ ਧੰਨਵਾਦ ਕਰਤਾ ਸਾਹਿਬ ਜੀ ਤੋਂ ਇੱਕ ਵਾਰੀ ਹੱਥ ਜੋੜ ਕੇ ਮਾਫੀ ਚਾਹੁੰਦਾ, ਕਿਉਂਕਿ ਯੋਧਿਆਂ ਦਾ ਜੋਸ਼ੀਲਾ ਇਤਿਹਾਸ ਹੈ ਤੇ 5-7-10 ਮਿੰਟ ਇੱਧਰ ਉੱਧਰ ਹੋ ਜਾਂਦੇ ਨੇ। ਬਹੁਤ ਬਹੁਤ ਧੰਨਵਾਦ ਹੈ ਤੇ ਮੈਂ ਪ੍ਰਬੰਧਕਾਂ ਨੂੰ ਇੱਕ ਬੇਨਤੀ ਕਰ ਰਿਹਾ ਜੀ, ਆਹ ਜਿਹੜੀ ਮਾਇਆ ਇਹ ਤੁਸੀਂ ਇਸੇ ਹੀ ਜੋ ਵੀ ਤੁਸੀਂ ਕਾਰਜ ਕਰ ਰਹੇ ਹੋ ਇਹਦੇ ਵਿੱਚ ਰੱਖਣੀ, ਕਿਉਂਕਿ ਨਹੀਂ ਜੀ ਮੇਰਾ ਇਹ ਕਰਮ ਧਰਮ ਨਹੀਂ ਹੈ, ਵਾਹਿਗੁਰੂ ਦੀ ਕਿਰਪਾ ਦੇ ਨਾਲ ਸੱਚੇ ਪਾਤਸ਼ਾਹ ਨੇ, ਹਾਂ ਜਿੱਥੋਂ ਮੈਂ ਲੈਣੀ ਉੱਥੇ ਮੈਂ 25,000 ਤੋਂ ਘੱਟ ਤੁਰਦਾ ਨਹੀਂ, ਕਰੋ ਸਿੱਧੀ ਗੱਲ ਹੈ, ਜਿੱਥੇ ਮੈਂ ਮਾਇਆ ਲੈਣੀ ਆ ਨਾ ਉੱਥੇ ਮੈਂ ਮੰਗ ਕੇ ਲੈਣਾ, ਕਿਤੇ ਮੈਨੂੰ ਉੱਦਾਂ ਫੋਨ ਕਰਕੇ ਵੇਖ ਲਓ ਪ੍ਰੋਗਰਾਮ ਵਾਸਤੇ, ਤੇ ਫਿਰ ਕਿਉਂਕਿ ਇੱਥੇ ਮੈਂ ਸ਼ਹੀਦਾਂ ਦਾ ਦਿੱਤਾ ਖਾਨਾ ਤੇ ਮੇਰੇ ਮਨ ਵਿੱਚ ਚਾਅ ਬੜਾ ਹੁੰਦਾ। ਔਰ ਅੱਗੇ ਤੋਂ ਮੈਂ ਤੁਹਾਨੂੰ ਵੀ, ਮੈਨੂੰ ਵਿੱਚੋਂ ਦੋ ਸੱਜਣਾ ਨੇ ਆਖਿਆ ਜੀ ਸਾਡੀ ਵਰਸੀ 19 ਤਰੀਕ ਨੂੰ ਹੈ, ਮੈਂ ਤੁਹਾਡੇ ਨਾਲ ਇੱਕ ਵਾਅਦਾ ਕਰਦਾ, ਚੈਨਲ ਦੇ ਜ਼ਰੀਏ ਵਾਅਦਾ ਕਰਦਾ, ਸਟੇਜ ਜਿਹੜੀ ਹੈ ਉਹਦੇ ਉੱਤੇ ਕੋਈ ਰਾਜਨੀਤੀ ਬੁਲਾਰਾ ਨਹੀਂ ਬੋਲਣਾ ਚਾਹੀਦਾ, ਜਦੋਂ ਮਰਜ਼ੀ ਸਾਧੂ ਮਾਰ ਕੇ ਬੋਲਣ ਨੂੰ ਤਿਆਰ, ਉਦੋਂ ਆਣ ਕੇ ਬੋਲਣ ਨੂੰ ਤਿਆਰ ਹਾਂ, ਕਿਸੇ ਵੀ ਸ਼ਹੀਦ ਸਿੰਘ ਦੀ ਬਰਸੀ ਦੇ ਉੱਤੇ ਸੱਦ ਲਿਆ ਜੇ ਮੈਂ ਉੱਥੇ ਆਣ ਕੇ ਉਹਦਾ ਇਤਿਹਾਸ ਗਾਉਣ ਵਾਸਤੇ ਤਿਆਰ ਹਾਂ, ਪਰ ਕੋਈ ਲੀਡਰ ਜਾਂ ਕੋਈ ਸ਼ਖਸੀਅਤ ਜਿਹੜੀ ਰਾਜਨੀਤੀ ਜੇ ਉੱਥੇ ਨਾ ਪਹੁੰਚੇ ਤਾਂ ਚੜ੍ਹਦੀ ਕਲਾ ਜਥੇ ਦੀ ਮੰਗਿਓ, ਮੈਂ ਤੁਹਾਡੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕਰਦਾ। ਤੁਹਾਡਾ ਆਪਣਾ ਢਾਡੀ ਜਥਾ ਭਾਈ ਸੁਰਜੀਤ ਸਿੰਘ ਵਾਰਸ ਪਿੰਡ ਨੰਗਲ ਫਤਿਹਗੜ੍ਹ ਜਲੰਧਰ ਸ਼ਹਿਰ, ਛਪੇ ਕਾਰਡ ਵੀ ਕੋਲ ਨੇ, ਇੰਟਰਨੈਟ ਦੇ ਉੱਤੇ ਸੀਡੀਆਂ ਕੱਢ ਕੇ ਵੇਖ ਲਓ ਆਪਣੇ ਆਪ ਨੂੰ ਅਤੇ ਪਤੇ ਮਿਲ ਜਾਣਗੇ, ਸਾਰੀਆਂ ਸਿੱਖ ਸੰਗਤਾਂ ਦਾ ਜਿੰਨੇ ਵੀ ਰਿਸ਼ਤੇਦਾਰ ਵੀ ਬਣ ਕੇ ਆਇਓ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ। ਭਾਈ ਸੁਰਜੀਤ ਸਿੰਘ ਜੀ ਵਾਰਸ, ਜਿਨ੍ਹਾਂ ਨੇ ਵੀਰ ਅਸੀਂ ਵਾਰਾਂ ਰਾਹੀਂ ਆਪ ਜੀ ਨੂੰ ਹਲ ਕੀਤਾ ਹੈ, ਸਮਾਂ ਆਪਣੀ ਚਾਲ ਦੇ ਨਾਲ ਚੱਲ ਰਿਹਾ ਹੈ, ਸੋ ਨਾਲ ਨਾਲ ਛੇਤੀ ਛੇਤੀ ਮੈਂ 2-3 ਬੁਲਾਰਿਆਂ ਨੂੰ ਬੇਨਤੀ ਕਰਾਂਗਾ ਕਿ ਆਪ ਜੀ ਹਾਜ਼ਰੀ ਕਰੋ, ਉਸ ਤੋਂ ਬਾਅਦ ਫਿਰ ਕਮਿਸ਼ਨਰੀ ਜਥਾ ਹੈ, ਫਿਰ 2-3 ਬੁਲਾਰਿਆਂ ਦੀ ਹਾਜ਼ਰੀ ਲਵਾਵਾਂਗੇ, ਫਿਰ ਇਸ ਤਰ੍ਹਾਂ ਕਰਕੇ ਸਮਾਂ ਜਿਹੜਾ ਹੈ ਕਿਸੇ ਨਾ ਕਿਸੇ ਤਰ੍ਹਾਂ ਮੈਨੇਜ ਕਰਨਾ। ਇਸ ਸ਼ਹੀਦੀ ਸਮਾਗਮ ਦੇ ਵਿੱਚ ਜਿੱਥੇ ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਜੁੜੀਆਂ ਨੇ, ਉੱਥੇ ਇਸ ਸਮਾਗਮ ਦੀ ਕਵਰਿੰਗ ਵਾਸਤੇ ਅਕਾਲ ਚੈਨਲ ਔਰ ਕੇਸਰੀ ਟੀਵੀ ਔਰ ਨਰਵੈਰ ਟੀਵੀ ਰਾਹੀਂ ਦੇਸ਼ ਵਿਦੇਸ਼ ਸੰਗਤਾਂ ਇਸ ਸਮਾਗਮ ਦੇ ਵਿੱਚ ਹਾਜ਼ਰੀ ਭਰ ਰਹੀਆਂ ਨੇ। ਨਾਲ ਹੀ ਪੱਤਰਕਾਰ ਵੀਰ ਭਾਈ ਸਤਿੰਦਰ ਵੀਰ ਸਿੰਘ ਜੀ ਅਕਾਲੀ ਪੱਤਰਕਾਰ ਤੋਂ, ਭਾਈ ਭੁਪਿੰਦਰ ਸਿੰਘ ਜੀ ਸਿੱਧੂ ਅੱਜ ਦੀ ਆਵਾਜ਼ ਤੋਂ,
और भाई दलजीत सिंह जी पंजाब टाइम्स तो वो भी खबर जी कवरिंग करने वास्ते पहुंचे ने, मैं धन्यवाद करता है। सत्कारयोग भाई बलबीर सिंह जी मुछल धन श्री गुरु ग्रंथ साहिब पातशाह सत्कार कमेटी तो पहुंचे ने, मैं उन्होंने जियो आया धन्यवाद करता। भाई बलविंदर सिंह जी रोडे मुख बुलारे फैडरेशन, उन्होंने भी समा दिता जाएगा, उन्होंने धन्यवाद करता। भाई सतनाम सिंह कालों सरदार निर्मल सिंह जी एस डी ओ तरन तारण साहब तो पहुंचे ने, उन्होंने धन्यवाद है। भाई रविंदर सिंह जी भाणजा भाई सुखा सिंह जी और सिख कौम के महान शहीद, जो शहीदों की गल चलती है उदो जोड़िया की गल चलती है, भाई सतवंत सिंह भाई बेअंत सिंह की गल चलती है और जिन्होंने सिख कौम के महान सुरवीर ने श्री अकाल तख्त साहब की बेहुरमती का बदला लैके इंदिरा गांधी को सोध के और फांसियां दे रस्से चुम के शहादत के जाम पीते। भाई सतवंत सिंह जी के भतीजे भाई सुखविंदर सिंह जी अगवान पहुंचे ने, उन्हों का धन्यवाद है। श्रोमणी गुरद्वारा प्रबंधक कमेटी के मैंबर साहबान सरदार भगवंत सिंह जी सियालका पहुंचे ने, उन्हों का धन्यवाद है। तो उन्होंने बेनती करांगे कि दो मिनट के लिए आप जी स्टेज पर संगतों के रूबरू होवो, उस तो उपरंत भाई बलविंदर सिंह जी रोडे वह दो मिनट लिए हाजिरी भरते, उस तो बाद भाई नारायण सिंह जी चौड़ा वह भी तैयार रहन दो मिनट हाजिरी भरने वास्ते बेनती करांगा। सरदार भगवंत सिंह जी सियालका मैंबर श्रोमणी कमेटी संगतां दे दर्शन करनगे दो मिनट के लिए। वाहेगुरू जी का खालसा वाहेगुरू जी की फतह। अज भाई हरजिंदर सिंह जिंदा भाई सुखदेव सिंह सुखा दे शहीदी समागम से वड्डी गिणती विच ही आए गए भर आईया संगत, वह फतेह की सांझ पाई है जी। वाहेगुरू जी का खालसा वाहेगुरू जी की फतेह। ये वीर जड़े ढाडी जथा सेवा निभा के गया, वह गल कर रहे थे इन्हों के जथेदार कि इस घर के प्रौहणे भाई इंद्रजीत सिंह जी, उन्हां वल्लों उन्होंने हाजरी लवाई। मैं एक गल तुहाडे नाल सांझी करनी चाहुंना कि रिश्तेदारियां बड़ियां प्यारियां होंदियां, पर जिन्हां दिनां च रिश्तेदारियां बणियां ना उन्हां दिनां दा हाल भाई इंद्रजीत सिंह नूं पुछ लो, भैण बलविंदर कौर नूं पुछ लो कि उदों वरत्या की। बड़ा औखा समा ते बहुत तशद्दद वाला समा उदों वरत्या, पर अज भाई हरजिंदर सिंह गल सुन मेरी, जिथे भी कित गुरु साहब के चरणों च बैठा उदों एक दो फ्रंट सी जिन्हां ते सानू लड़ना पै रहा सी, एक कैट सी जिहड़े सानू फड़ाउंदे सी। अज तेरी कौम दे विच तेरे इतिहास नू गंधला करन लई इतिहासक कैट आण वड़े बैठे, कौम दीआं संस्थावां नू कौम दीआं शख्सियतां नू उहनां दी महानता नू खत्म करन वास्ते धार्मिक कैट आण बैठे, ते कौम दे अमीर विरसे नू खत्म करन लई आपो अपने आप नू जायज ठहराउण दी ठीक ठहराउण दी एक दूसरे दियां आप जड़ां वढ़न लई अहीं तैयार बन बैठे। बड़ा वड्डा कौमी कशीदगी का मसला चल रहा, समां अजिहा चल रहा, इहदे विच अजिहा तंदूकारा वरत रहा पता नहीं लग रहा, पर फिर भी कौम दे बड़ियां जिम्मेवार संस्थावां बैठियां ने, वह किते ना किते अपने जतन कर रहे ने कि किसे तरह ये सारे खलारे नूं संभाल के एक हां कर लिया जाए। अज अजिहा समां वरत्या जदों साडे ही भेस दे विच साडे सरूप दे विच भेस भेखी लोग होर ने सरूप साडे दे विच, वो साडा ही तरीका उन्हां कोल, वो साडे ही तरीके नाल साडी मर्यादा नाल कीर्तन करदे, साडी मर्यादा नाल कथा करदे ने, वो साडे पहरावे च रहिंदे ने, पर जदों एजेंसियां ने खरीद ले ते साडे लई वो एडा
मारू साहब तो हो रहे ने। पिछले दिनी भाई सुखदेव सिंह सुखा दे माता जी चढ़ाई कर गए, उथे गए 16 FF ते अगले दिन समागम सीगा बुढ़ा जाउड़ गुरुद्वारे। मेरे बड़े प्यारे साथी वो संघर्ष दे जेड़े नाल विचरे उन्होंने एक गल की उथे मेरे नाल बह के आ जड़ा मसला चल रहा दसम का, उदों दसम के उत्ते बड़ी वड्डी एक चोट की जा रही सी ते उन्हां लोकां वालों सोशल मीडिया के राही की जा रही थी जेडे सानू पसंद नहीं करते पर रहिंदे साडे पेश च ने। मैं कहा भी जे आपां जिस ढंग नाल तुसीं सोचदे जे इस ढंग नाल सोचण लग पए ते इह मसले दा हल नहीं। मैं ये सिर्फ यही नहीं गा भी दसम का विरोध किया जा रहा, मैं आपां बुढ़ा जाउड़ गुरुद्वारे बैठे बाबा जथेदार बाबा बुढ़ा सिंह जी जेडे उस वेले उन्होंने इत्थे आण के टिकाणा किया सी। मैं इत्थे भी दसम का प्रकाश नाल होया सामने वेखो एक बने गुरु ग्रंथ साहब जी ने नाल दसम का प्रकाश होया। मैं जिन्हें तख्त ने पंजाब तो बहर पटना साहब दसम का प्रकाश नाल हुंदा ते नाल दी नाल सचखंड श्री हजूर साहब दसम का प्रकाश नाल हुंदा, नैंग सिंह दी छौणियां जिहड़ियां उस समय तो चल रही उन्हां दे विच दसम का प्रकाश हुंदा कथा हुंदी आ। थोड़ा प्यार नाल दसी गल, मैं जे गुरप्रताप सूरज ग्रंथ की कथा हो सकती तो दसम की कथा कथा गुरधामा तो होनी, कोई मर्यादा तो बाहर वाली गल नहीं। होर मसले होर भी सन जिहड़े उत्थे बैठ के विचारे, मैं ये गल तां कीती आ कि साडे पेस दे विच आण के साडे मीडिया दे विच आण के ते साडियां उन्हां परंपरावां ते उन्हां चीजा से सट मारी जा रही है जेड़िया सानू खत्म कर देनगिया जे अं सचेत ना हो। दुख वो जेड़े लोग साडे भरावां नू जाने अणजाने च वरत रहे ने कला उन्हां वो दुख जाहर करते ने बनावटी सानू ढिडों दुख आ, जो कुछ वरत रहा जो कुछ हो चुकया जेड़ा नुकसान होया वह ढिडों दुख आ, जतन कर रहे हैं गुरु रामदास जी बख्शिश कर सफल होवांगे सारा कुछ सामने लियावांगे, पर फिर भी कुछ हौसला जिहड़ा वह कौमी तौर पर करना पैना ते कौमी तौर पर सानू सचेत हो के अजिहियां शक्तियां का जिहड़ा वह जवाब भी देना पैना। मैं आई संगत दे नाल पर रजिंदर सोना दियां जादां सारिया ने ताजियां करनियां, चलो असीं भी जिन्ना समा नाल रहे रोज गल्लां ही इहो करदे आ। ढाडियां ने कविशरी जथिया ने उन्हां दियां गल्लां करनियां, कुछ आ जरूरी गल्लां सी भाई सुखविंदर सिंह जी अगवान भाई सतवंत सोना दे भतीजे वो मेरे नाल आए ने, बड़े प्यारे साथी सारे मेरे नाल दे जिहड़े वो इत्थे असीं सारे आए हाँ। मैं आ जिहड़ियां गल्लां कीतियां जज्बातां च बह के कीतियां ने, पर ये जज्बात जिहड़े कौमी ने इन्हां जज्बातों का जिहड़ा पिछे कोई ना कोई पिछोकड़ आ, इस करके जिहड़ा मेरियां बेनतियां कीतियां नूं स्वीकार करियो इहदे ते विचार करियो, विचार करके कोशिश करियो जिन्ना कि इस चीज़ दे विच आपां सदाई करन दी जिहड़ी आ कोशिश कर सकीए जतन कर सकीए उन्हां जरूर जतन करिए बनदा योगदान पाइए। इन्नियां बेनतियां करदा होया भाई सतवंत सिंह जी दे परिवार वल्लों अपने वल्लों अपने साथियों वल्लों भाई हरजिंदर सिंह भाई सुखदेव सिंह नूं श्रद्धा दे फुल भेट करदा है। फतेह बुलाउणा हां, वाहिगुरु जी का खालसा वाहिगुरु जी की फतेह। वाहिगुरु जी का फतेह। धन्नवाद सरदार भगवंत सिंह जी सियालका मैंबर श्रोमणी गुरद्वारा प्रबंधक कमेटी। हुण दो बुलारिया नूं बेनती करांगा, उस तों उपरंत साढ़े एस डी ओ साहब तरन तारण साहब सरदार निर्मल सिंह जी आए ने और भाई सुखविंदर सिंह जी अगवान होना भी जाने कुछ जरूरी रुझेवें, उन्हां तों बाद उन्हां नूं सरोपाव दिता जाएगा। भाई बलविंदर सिंह जी रोडे मुख बुलारे फैडरेशन, उन्हां नूं बेनती करांगे केवल 2 मिनट के लिए शहीदां नूं श्रद्धांजलि के रूप में आप जी हाजरी भरो। उस तों उपरंत सरदार भाई नारायण सिंह जी चौड़ा, वाहिगुरु जी का खालसा वाहिगुरु जी की फतह। साहब श्री गुरु ग्रंथ साहिब दी पावन पवित्र गोद अंदर महान शहीदां दी
ਸ਼ਹੀਦੀ ਸਮਾਗਮ ਤੇ ਪਹੁੰਚੇ ਹੋਏ ਸਾਰੇ ਹੀ ਸਤਿਕਾਰਯੋਗ ਮਾਈ ਭਾਈ ਸਾਰਿਆਂ ਨੂੰ ਸਿਰ ਝੁਕਾ ਕੇ ਬੜੇ ਸਤਿਕਾਰ ਸਹਿਤ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮ ਸ਼ਹੀਦਾਂ ਸਰਮਾਇਆ ਹੁੰਦੇ ਨੇ, ਕੌਮੀ ਸ਼ਹੀਦਾਂ ਦੀਆਂ ਸਮਾਗਮਾਂ ਤੇ ਕੌਮੀ ਸ਼ਹੀਦੀਆਂ ਦੀਆਂ ਬਰਸ਼ੀਆਂ ਤੇ ਬੇਸ਼ੱਕ ਗਿਣਤੀ ਦੇ ਪੱਖੋਂ ਥੋੜ੍ਹੀ ਬਹੁਤੀ ਗਿਣਤੀ ਵੱਧਦੀ ਘੱਟਦੀ ਰਹਿੰਦੀ ਹੈ, ਉਹ ਵੱਖਰਾ ਮਸਲਾ, ਕਿਉਂਕਿ ਇਹੋ ਜਿਹੇ ਪ੍ਰੋਗਰਾਮ ਗਿਣਤੀਆਂ ਮਿਣਤੀਆਂ ਤੋਂ ਬਾਹਰ ਹੋਇਆ ਕਰਦੇ ਨੇ। ਇਹੋ ਜਿਹੇ ਮਹਾਨ ਸ਼ਹੀਦਾਂ ਦੇ ਸਮਾਗਮਾਂ ਦੇ ਉੱਤੇ ਕੌਮੀ ਜਜ਼ਬਾ ਫਲਦਾ ਅਤੇ ਫੁੱਲਦਾ ਹੈ। ਇਹ ਜਜ਼ਬਾ ਫਲ ਅਤੇ ਫੁੱਲ ਰਿਹਾ। ਇਹ ਸ਼ਹੀਦਾਂ ਦਾ ਸਮਾਗਮ ਬੇਸ਼ੱਕ ਸਤਿਕਾਰਯੋਗ ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ ਹੁਣਾਂ ਦਾ ਸ਼ਹੀਦੀ ਸਮਾਗਮ ਹੋਵੇ, ਬੇਸ਼ੱਕ ਭਾਈ ਹਰਜਿੰਦਰ ਸਿੰਘ ਜਿੰਦਾ, ਭਾਈ ਸੁਖਦੇਵ ਸਿੰਘ ਸੁੱਖਾ ਹੁਣਾਂ ਦਾ ਸ਼ਹੀਦੀ ਸਮਾਗਮ ਹੋਵੇ, ਖਾਲਸਾ ਜੀ ਇਹ ਸਮਾਗਮ ਕੋਈ ਆਮ ਨਹੀਂ ਹੋਇਆ ਕਰਦੇ। ਇਹਦੀ ਅਗਵਾਈ ਖੁਫੀਆ ਏਜੰਸੀਆਂ ਵੱਡੀ ਗਿਣਤੀ ਵਿੱਚ ਪਹੁੰਚਣੀਆਂ ਇਸ ਗੱਲ ਦੀ ਗਵਾਹੀ ਭਰਦੀਆਂ। ਆਪਣੇ ਵੇਖਣ ਵਿੱਚ, ਆਪਣੇ ਨਜ਼ਰੀਏ ਵਿੱਚ ਬੇਸ਼ੱਕ ਇਹ ਪ੍ਰੋਗਰਾਮ ਵੇਖਣ ਨੂੰ ਛੋਟਾ ਲੱਗ ਰਿਹਾ, ਪਰ ਕੌਮੀ ਪ੍ਰੋਗਰਾਮ ਹੈ, ਬਹੁਤ ਵੱਡਾ ਪ੍ਰੋਗਰਾਮ ਹੈ, ਕੌਮ ਵਿੱਚ ਜਜ਼ਬਾ ਪੈਦਾ ਕਰਦਾ। ਪੁੱਛ ਕੇ ਵੇਖੋ ਖੁਫੀਆ ਏਜੰਸੀਆਂ ਤੇ ਹਿੰਦੁਸਤਾਨ ਦੇ ਗ੍ਰਹਿ ਮੰਤਰਾਲੇ ਨੂੰ ਕਿ ਪ੍ਰੋਗਰਾਮ ਕਿੱਡਾ ਕੁ ਵੱਡਾ ਹੈ। ਇਹ ਬਹੁਤ ਵੱਡਾ ਪ੍ਰੋਗਰਾਮ ਹੈ, ਸਾਡੇ ਅੰਦਰ ਚਾਅ ਹੁੰਦਾ। 3-4 ਸਾਲ ਪਹਿਲਾਂ ਅਸੀਂ ਮਹਾਂਪੁਰਸ਼ਾਂ ਦੇ ਨਗਰ ਵਿੱਚ ਜੰਮੇ ਕਰਕੇ 4 ਸਾਲ ਪਹਿਲਾਂ ਅਸੀਂ ਪ੍ਰੋਗਰਾਮ ਬਣਾਇਆ ਸੀ। ਸ਼ਹੀਦ ਭਾਈ ਸਵੰਤ ਸਿੰਘ, ਸ਼ਹੀਦ ਭਾਈ ਬੇਅੰਤ ਸਿੰਘ, ਸ਼ਹੀਦ ਭਾਈ ਹਰਜਿੰਦਰ ਸਿੰਘ ਜਿੰਦਾ ਤੇ ਸੁਖਦੇਵ ਸਿੰਘ ਸੁੱਖਾ ਦੀ ਸੰਬੰਧ 'ਚ ਅਤੇ ਸ਼ਹੀਦਾਂ ਦੇ ਸੰਬੰਧ 'ਚ ਪ੍ਰੋਗਰਾਮ ਕਰਵਾਇਆ ਸੀ। ਮੇਰਾ ਕਹਿਣ ਤੋਂ ਮੁਰਾਦ, ਜਿਹੜਾ ਸੱਚਾ ਤੇ ਸੁੱਚਾ ਸਿੱਖ ਹੈ, ਆਰਥਿਕ ਤੌਰ ਤੇ ਬਲਵਾਨ ਹੈ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਉਹਦੇ ਕੋਈ ਪੈਸਾ ਹੈ, ਉਹ ਆਪਣੇ ਪੁੱਤਰ ਭਤੀਜੇ ਦਾ ਵਿਆਹ ਛੱਡ ਦਿਓ, ਪਰ ਇਹਨਾਂ ਮਹਾਨ 4-5 ਸ਼ਹੀਦਾਂ ਦੀ ਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦਾ ਪ੍ਰੋਗਰਾਮ ਕਰਾਉਣੋਂ ਨਾ ਛੱਡਿਓ, ਕਿਉਂਕਿ ਇਹ ਕੌਮਾਂ ਵਾਹਿਗੁਰੂ ਇਹੋ ਜਿਹੇ ਸ਼ਹੀਦ ਕੌਮਾਂ ਵਿੱਚ ਜਜ਼ਬਾ ਪੈਦਾ ਕਰਦੇ ਨੇ। ਗੱਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਭਾਰਤੀ ਹਕੂਮਤ ਵੱਲੋਂ ਜੂਨ 1984 ਵਿੱਚ ਜਿਹੜਾ ਹਮਲਾ ਕੀਤਾ ਗਿਆ, ਉਹ ਹਮਲਾ ਕੋਈ ਹਰਿਮੰਦਰ ਸਾਹਿਬ ਤੇ ਹਮਲਾ ਨਹੀਂ ਸੀ, ਉਹ ਹਮਲਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਤੇ ਹਮਲਾ ਨਹੀਂ ਸੀ। ਨਾ ਉਹ ਹਮਲਾ ਪਹਿਲਾਂ ਸੀ ਤੇ ਨਾ ਉਹ ਹਮਲਾ ਆਖਰੀ ਸੀ। ਸਿੱਖੋ, ਤੁਹਾਡੇ ਤੇ ਹਮਲੇ ਕਰਨ ਵਾਸਤੇ ਤੁਹਾਡੀ ਬੋਲੀ ਨੂੰ, ਤੁਹਾਡੀ ਗੁਰਮਤ ਨੂੰ, ਤੁਹਾਡੇ ਅੰਮ੍ਰਿਤ ਨੂੰ, ਤੁਹਾਡੇ ਚਿਹਰਿਆਂ ਨੂੰ ਖਤਮ ਕਰਨ ਵਾਸਤੇ ਹਿੰਦੁਸਤਾਨ ਦੀ ਰਾਜਨੀਤੀ ਨੇ, ਹਿੰਦੁਸਤਾਨ ਦੇ ਨਾਲ ਸੰਬੰਧਿਤ ਬਹੁਗਿਣਤੀ ਨੇ ਘਾੜਤਾਂ 1947 ਤੋਂ ਪਹਿਲਾਂ ਘੜ ਲਈਆਂ ਸੀ, ਜਦੋਂ ਤੁਹਾਡੇ ਪੰਜਾਬ ਨੂੰ, ਮਹਾਂ ਪੰਜਾਬ ਨੂੰ ਵਿਚਾਲਿਓਂ ਪਾੜ ਕੇ ਰੱਖ ਦਿੱਤਾ ਸੀ। ਹਿੰਦੁਸਤਾਨ ਦੀ ਹਕੂਮਤ ਨੇ, ਹਿੰਦੁਸਤਾਨ ਦੀ ਫੌਜ ਨੇ ਜਿਹੜਾ ਹਮਲਾ ਕੀਤਾ, ਉਹ ਹਿੰਦੁਸਤਾਨ ਦੀ ਇੱਕ ਬਹੁਗਿਣਤੀ ਨਾਲ ਸੰਬੰਧਿਤ ਰਾਸੀ ਲੋਕਾਂ ਨੇ ਸੋਚ ਤੇ ਸਮਝ ਕੇ ਕੀਤਾ। ਉਹ ਹਮਲਾ ਕੇਵਲ ਅਕਾਲ ਤਖਤ ਸਾਹਿਬ ਤੇ ਹਮਲਾ ਨਹੀਂ ਸੀ, ਉਹ ਹਮਲਾ ਕੇਵਲ ਹਰਿਮੰਦਰ ਸਾਹਿਬ ਤੇ ਹਮਲਾ ਨਹੀਂ ਸੀ, ਉਹ ਖਾਲਸਾਈ ਜਜ਼ਬੇ ਤੇ ਹਮਲਾ ਸੀ। ਉਹ ਅਰਦਾਸ ਵਿੱਚ ਪੜ੍ਹਦੇ ਆ ਖਾਲਸਾ ਜੀ ਦੇ ਬੋਲਬਾਲੇ, ਉਹ ਖਾਲਸਾ ਜੀ ਦੇ ਬੋਲਬਾਲੇ ਤੇ ਹਮਲਾ ਸੀ, ਕਿਉਂਕਿ 20ਵੀਂ ਸਦੀ ਦੇ ਮਹਾਨ ਜਰਨੈਲ ਮਰਦ ਮਜਾਦ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਅੰਦਰ ਖਾਲਸਾਈ ਜਜ਼ਬਾ ਬੋਲਦਾ ਸੀ। ਜਦੋਂ ਹਿੰਦੁਸਤਾਨ ਦੀ ਪ੍ਰਾਈਮ ਮਿਨਿਸਟਰ ਨੂੰ ਕਹਿ ਰਹੇ ਸੀ ਵੀ ਜੇ ਕੋਈ ਗੱਲ ਕਰਨੀ ਹੈ ਅਕਾਲ ਤਖਤ ਸਾਹਿਬ ਦੇ ਸਨਮੁਖਾਂ ਦੇ ਕਰ, ਹਿੰਦੁਸਤਾਨ ਦੇ ਬਹੁਗਿਣਤੀ ਨਾਲ ਸੰਬੰਧਿਤ ਲੋਕਾਂ ਨੂੰ, ਉਹਨਾਂ ਨੂੰ ਰਾਸ਼ਟਰੀ ਲੋਕਾਂ ਨੂੰ ਪਤਾ ਸੀ ਕਿ ਇਹ ਲੋਕ ਕੌਮ ਨੂੰ ਬੁਲੰਦੀਆਂ ਵੱਲ ਲਿਜਾ ਰਹੇ ਨੇ। ਇਸ ਲਈ ਮੈਂ ਬੇਨਤੀ ਕਰਦਾ, ਬੇਸ਼ੱਕ ਸਮਾਂ ਬਹੁਤ ਥੋੜ੍ਹਾ ਮਿਲਿਆ, ਫਿਰ ਵੀ ਮੈਂ ਬੇਨਤੀ ਕਰਦਾ, ਅਸੀਂ ਫਿਰ ਆਉਂਦੇ ਆਉਂਦੇ ਰਸਤੇ 'ਚ ਪ੍ਰੋਗਰਾਮ ਬਣਾ ਕੇ ਆਏ ਹਾਂ, ਬੇਸ਼ੱਕ ਅਸੀਂ ਕੋਈ ਵਿਆਹ ਛੱਡ ਦਿਆਂਗੇ, ਵੱਡੇ ਸਮਾਗਮ ਛੱਡ ਦਿਆਂਗੇ, ਪਰ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਨਗਰ ਵਿੱਚ ਅਸੀਂ ਪ੍ਰੋਗਰਾਮ ਕਰਾਵਾਂਗੇ। ਵਾਹਿਗੁਰੂ ਮਿਹਰ ਕਰੇ, ਹਰਜਿੰਦਰ ਸਿੰਘ ਜਿੰਦਾ, ਭਾਈ ਸੁਖਦੇਵ ਸਿੰਘ ਸੁੱਖਾ, ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ ਉਹਨਾਂ ਦੀ ਯਾਦ ਵਿੱਚ, ਤੇ ਮੈਂ ਬੇਨਤੀ ਕਰਦਾ ਭਾਈ ਸੁਖਵਿੰਦਰ ਸਿੰਘ ਅਵਾਨ ਤੇ ਭਾਈ ਨਰਾਇਣ ਸਿੰਘ ਚੌੜਾ ਵਰਗਿਆਂ ਨੂੰ ਕਿ ਅਸੀਂ ਅੱਖਾਂ ਵਿਛਾ ਕੇ ਉਡੀਕਾਂਗੇ ਰੋਡਿਆਂ ਦੀ ਧਰਤੀ ਤੇ, ਤੁਸੀਂ ਸਾਰਾ ਮਾਝਾ ਇੱਕ ਵਾਰ ਲੈ ਕੇ ਜ਼ਰੂਰ ਆਇਓ। ਹੱਥ ਬੰਨ ਕੇ ਬੇਨਤੀ ਹੈ, ਬਸ ਇੱਕੋ ਹੀ ਲਾਂਭਾ ਹੈ ਕੌਮ ਦੀ ਰਾਸ਼ੀ ਲੋਕਾਂ ਨੂੰ, ਕੌਮੀ ਸਿਆਸਤ ਨੂੰ ਇੱਕੋ ਹੀ ਲਾਂਭਾ ਹੈ ਕਿ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਹੋਵੇ, ਜਾਂ ਫਿਰ ਸਾਡੀਆਂ ਮਾਨਯੋਗ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਗੀਆਂ ਪ੍ਰਬੰਧਕ ਕਮੇਟੀਆਂ ਹੋਣ, ਜਾਂ ਫਿਰ ਇਹੋ ਜਿਹੇ ਕੌਮੀ ਸ਼ਹੀਦਾਂ ਦੇ ਕੌਮੀ ਦਿਹਾੜੇ ਹੋਣ, ਉਹਨਾਂ ਵੱਲੋਂ ਮੌਕੇ ਦੀ
राशि लोगों ने मौके की साड़ी कौमी सियासत ने कन्नी कतराउनी ये साडे लई चिंता का विषय साडे लई कुर्बानियां होर हो जाण कोई कौम लई चिंता का विषय नहीं ये साडे लई वड्डा चिंता का विषय है कि अपने आप नूं सिख सियासत अखवाउण वाले कन्नी कतरा रहे इहो जे महान समागमां तों कौमी समागमां तों अते मैं आपां बेशक पिछे हटाया कि कहिंदे रहे कि साडी सरकार खालसे दी सरकार अपनी सरकार सिखां दी सरकार जिस दिन भाई सतवंत सिंह भाई बेअंत सिंह ते भाई हरजिंदर सिंह जिंदा ते सुखदेव सिंह सुखा दे इन्हां दिहाड़ियां नूं सरकारी तौर पर मनाया जाऊगा असल वो साडी सरकार होगी इन्हां कुछ कहिंदा होया खेमां दा जा चुका है। वाहेगुरु जी का खालसा वाहेगुरु जी की फतेह। वाहेगुरु जी का खालसा वाहेगुरु जी की फतेह। धन्यवाद सरदार दलेर सिंह जी डोड़ जेड़े प्रधान ने आल इंडिया सिक्सन फेडरेशन दे उन्होंने पहुंचना नहीं उन्हों की हाजिरी भी प्रवान कर लेनी। वाहेगुरु जी का खालसा वाहेगुरु जी की फतेह। बहुत बहुत धन्यवाद भाई बलविंदर सिंह जी। हुण मैं बेनती करांगा कि शहीद भाई सतवंत सिंह जी अगवान उन्होंने भतीजे भाई सुखविंदर सिंह जी और सियालका साहब जी ने जाना है जरूरी रुझेवा करके बेनती करांगा परिवार नूं भाई भुपिंदर सिंह भाई निर्मल सिंह होणां नूं कि सिरों पाव की बख्शिश दे के इन्हां नूं सन्मानित किया जाए। नाल ही बेनती करांगा सरदार निर्मल सिंह जी एस डी ओ तरन तारण साहब वह भी अपने समान सन्मान लै लैन। सो बेनती करते हैं कि समा बहुत सीमित है कि बुलारिया नूं भी थोड़ी थोड़ी असीं माफ़ी मंगनी है नाल नाल तां जिहड़ा समय दे नाल समाप्ति हो सके। मैं बेनती करांगा बाबा सज्जन सिंह जी गुरु की बेर वाले बाबा गुरदीप सिंह जी खजाले वाले महापुरख के आण के शहीद परिवार का सन्मानित किया जाए सिरों पाव दे नाल। सोनिहाल सत सत श्री अकाल। सरदार निर्मल सिंह जी एस डी ओ साहब ने सिरों पाव की बख्शिश बाबा जी महापुरखों ने बोले सोनिहाल। बेनती करांगे धनवाद भगवंत सिंह जी सियालका मैंबर श्रोमणी गुरुद्वारा प्रबंधक कमेटी भाई सुखविंदर सिंह जी अगवान भतीजे शहीद भाई सतवंत सिंह जी उन्होंने जरूरी झेवें करके जाना है। हुण बेनती है सरदार नारायण सिंह जी चौड़ा थोड़ा समा दो मिनट हाजरी भरनगे उस तो बाद एक ढाडी जथा लगेगा फिर महापुरख संत बाबा गुरदीप सिंह जी खजाले वाले समुचे संत समाज वालों हाजरी लवाउणगे। हुण भाई नारायण सिंह जी चौड़ा उन्होंने बेनती है कि दो मिनट के लिए आप जी संगत के दर्शन दीदार करो उस तो उपरंत भाई रणधीर सिंह जी सरपंच मांगा सरां तैयार रहे उस तो बाद भाई हरबंस सिंह मौजी तैयार रहन जी। वाहेगुरु जी का खालसा वाहेगुरु जी की फतेह। श्री गुरु ग्रंथ साहब जी की पवित्र हजूरी विच फखरे पंथ शहीद भाई सुखदेव सिंह जी सुखा अते शहीद भाई हरजिंदर सिंह जिंदा जी का शहीदी दिहाड़ा मनाउण लई जुड़ बैठे गुरु रूप खालसा जीओ फतेह प्रवान करो। वाहेगुरु जी का खालसा वाहेगुरु जी की फतेह। शहादत मंगिया नहीं मिलती किसी नू कोई मार देवे ता ओ शहीद नहीं हुंदा। शहीद कौन है ते शहादत किन्नू मिलती है जिदी सोचनी जिदा हसना जिदा रोना भी कोई अर्थ रखता होवे। एक किताब छपी है पत्रकार ने लिखी है चंडीगढ़ तो जगतार सिंह ने वो लिखता है कि जिस दिन इंदिरा गांधी नो भाई सतवंत सिंह ते भाई बेअंत सिंह ने सोधा ला दिता ता जिस घर विच भाई हरजिंदर सिंह जिंदा जी रह रहे सन अमृतसर विच ओ बीबी दा बयान लिखा है उसने आंदी मैं हैरान रह गई के ओ इंदिरा गांधी जिसने कौम दे उत्ते कहर कमाया सी उसनू सोधा ला दिता
ਤੇ ਭਾਈ ਹਰਜਿੰਦਰ ਸਿੰਘ ਜਿੰਦਾ ਜੀ ਉੱਚੀ ਉੱਚੀ ਭੁੱਬਾਂ ਮਾਰ ਕੇ ਰੋ ਪਏ। ਆਂਦੀ ਮੈਂ ਹੈਰਾਨ ਰਹਿ ਗਈ, ਮੈਨੂੰ ਸਮਝ ਨਾ ਆਈ। ਆਂਦੀ ਦੋ ਮਿੰਟ ਬਾਅਦ ਉਹ ਸੰਭਲੇ ਤੇ ਮੈਨੂੰ ਹੱਸ ਕੇ ਕਹਿੰਦੇ ਮੈਂ ਲੱਡੂ ਲੈ ਕੇ ਆਉਣਾ। ਲੱਡੂ ਲੈ ਕੇ ਆਏ ਤੇ ਆਣ ਕੇ ਜਦੋਂ ਵੰਡੇ ਤੇ ਮੈਂ ਪੁੱਛਿਆ ਰੋਇਆ ਕਿਉਂ ਸੀ? ਕਹਿੰਦੇ ਕਿ ਇੰਦਰਾ ਗਾਂਧੀ ਨੂੰ ਮੈਂ ਮਾਰਨਾ ਸੀ, ਉਹਨੂੰ ਸੋਧਾ ਮੈਂ ਲਾਉਣਾ ਸੀ। ਪਰ ਸੋਧਾ ਕਿੰਨ ਲਾਉਣਾ ਤੇ ਕਿਹੜੇ ਦੁਸ਼ਟ ਨੂੰ ਲਾਉਣਾ? ਉਹ ਵੀ ਬਖਸ਼ਿਸ਼ ਗੁਰੂ ਮਹਾਰਾਜ ਦੀ ਤੇ ਅਕਾਲ ਪੁਰਖ ਦੀ ਆ। ਭਾਈ ਸਤਵੰਤ ਸਿੰਘ ਤੇ ਭਾਈ ਬਿਆਨ ਸਿੰਘ ਨੂੰ ਪਹਿਲਾਂ ਹੀ ਉਸ ਦੁਸ਼ਟ ਦੇ ਆਸੇ ਪਾਸੇ ਤੈਨਾਤ ਕੀਤਾ ਹੋਇਆ ਸੀ ਕਿ ਭਾਈ ਹਰਜਿੰਦਰ ਸਿੰਘ ਜਿੰਦਾ ਤੇ ਭਾਈ ਸੁਖਦੇਵ ਸਿੰਘ ਸੁੱਖਾ ਵੀ ਉਸ ਦੁਸ਼ਟ ਜਨਰਲ ਵੈਦਿਆ ਨੂੰ ਸੋਧਾ ਲਾਉਣ ਲਈ ਤਿਆਰੀ ਕਰ ਰਹੇ ਸਨ, ਜਿਹਨੇ ਕੌਮ ਦੇ ਉੱਤੇ ਟੈਂਕਾਂ ਤੇ ਤੋਪਾਂ ਦਾ ਹਮਲਾ ਕਰਕੇ ਸਫਾ ਹਸਤੀ ਤੋਂ ਮਿਟਾਉਣ ਦਾ ਯਤਨ ਕੀਤਾ। ਸੋ ਸ਼ਹਾਦਤ ਹੱਕ ਸੱਚ ਤੇ ਨਿਆਂ ਲਈ ਜੂਝਦਿਆਂ, ਜ਼ੁਲਮ ਦਾ ਨਾਸ਼ ਕਰਦਿਆਂ, ਕੌਮ ਦੀ ਅਣਖ ਤੇ ਗੈਰਤ ਦਾ ਅਹਿਸਾਸ ਕਰਾਉਂਦਿਆਂ ਜੋ ਆਪਾ ਕੁਰਬਾਨ ਕਰਦਾ ਹੈ ਉਹ ਸ਼ਹੀਦ ਹੁੰਦਾ ਹੈ, ਤੇ ਸ਼ਹੀਦ ਜੋ ਆਪਣੀ ਸ਼ਹਾਦਤ ਦੇ ਨਾਲ ਆਪਣੇ ਲਹੂ ਦੇ ਨਾਲ ਜਿਹੜਾ ਸੁਨਹਿਰੀ ਪੰਨਾ ਸਿੱਝ ਕੇ ਜਾਂਦਾ ਹੈ ਉਸ ਪੰਨੇ ਉੱਤੇ ਨਜ਼ਰ ਮਾਰ ਕੇ ਜੋ ਮੀਲ ਪੱਥਰ ਕੱਢੇ ਜਾਂਦੇ ਹਨ ਉਹਨਾਂ ਮੀਲ ਪੱਥਰਾਂ ਦੇ ਦੀ ਪਹਿਚਾਣ ਕਰਕੇ ਅੱਗੇ ਵਧਣਾ ਔਰ ਉਹ ਨਿਸ਼ਾਨੇ ਨੂੰ ਪ੍ਰਾਪਤ ਕਰਨਾ ਜਿਹੜਾ ਨਿਸ਼ਾਨਾ ਸ਼ਹੀਦਾਂ ਨੇ ਮਿੱਥਿਆ ਹੁੰਦਾ ਹੈ। ਇਤਿਹਾਸ ਦਾ ਵਿਸ਼ਲੇਸ਼ਣ ਕਰਕੇ, ਸਮੇਂ ਦਾ ਨਿਰੀਖਣ ਕਰਕੇ, ਪੜਚੋਲ ਕਰਕੇ ਉਹਨਾਂ ਨੇ ਇੱਕ ਨਿਸ਼ਾਨਾ ਮਿੱਥਿਆ ਹੈ। ਉਹ ਨਿਸ਼ਾਨਾ ਕੀ ਹੈ? ਉਹ ਨਿਸ਼ਾਨਾ ਹੈ ਖਾਲਸਾ ਪੰਥ ਦੀ ਵਿਲੱਖਣ ਨਿਆਰੀ ਅਡਰੀ ਕੌਮੀਅਤ ਦਾ ਪ੍ਰਗਟਾਵਾ, ਪੂਰਨ ਪ੍ਰਭਸ਼ਤਾ ਸੰਪੰਨ ਖਾਲਸਾ ਰਾਜ ਦੀ ਸਥਾਪਨਾ ਕਰਕੇ ਦੁਨੀਆ ਦੇ ਨਕਸ਼ੇ ਉੱਤੇ ਇੱਕ ਅਜਿਹਾ ਖਾਲਸਾ ਰਾਜ, ਇੱਕ ਅਜਿਹਾ ਖਾਲਸਾ ਪੰਥ ਦਾ ਦੇਸ਼ ਕਾਇਮ ਕਰਨਾ ਜਿੱਥੋਂ ਦੁਨੀਆ ਸਿੱਖਿਆ ਲਵੇ ਕਿ ਰਾਜ ਇਹ ਨਹੀਂ, ਇਹ ਹੁੰਦਾ ਹੈ ਜਿਹੜਾ ਸ਼ਹੀਦਾਂ ਨੇ ਆਪਣੀਆਂ ਸ਼ਹਾਦਤਾਂ ਦੇ ਨਾਲ ਆਪਣਾ ਲਹੂ ਡੋਲ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੁਰਬਾਣੀ ਦੇ ਅੰਦਰ ਜੋ ਖਾਲਸਾ ਰਾਜ ਦੀ ਰੂਪ ਰੇਖਾ ਉਲੀਕੀ ਗਈ ਹੈ ਉਸ ਦੇ ਅਨੁਸਾਰ ਜੋ ਕਾਇਮ ਕੀਤਾ ਹੈ ਮਹਾਰਾਜਾ ਰਣਜੀਤ ਸਿੰਘ ਨੇ ਵੀ, ਬਾਬਾ ਬੰਦਾ ਸਿੰਘ ਬਹਾਦਰ ਨੇ ਵੀ, ਉਹ ਰਾਜ ਸਾਕਾਰ ਕਰਕੇ ਵਿਖਾਇਆ ਜਿੱਥੇ ਨਾ ਕੋਈ ਜ਼ਾਲਮ ਜ਼ੁਲਮ ਕਰ ਸਕਦਾ ਸੀ, ਨਾ ਕੋਈ ਮਜ਼ਲੂਮ ਅਖਵਾਉਂਦਾ ਸੀ, ਨਾ ਕੋਈ ਲੁਟੇਰਾ ਲੁੱਟ ਸਕਦਾ ਸੀ, ਨਾ ਕੋਈ ਗਰੀਬ ਲੁੱਟਿਆ ਜਾਂਦਾ ਸੀ, ਨਾ ਕੋਈ ਗਰੀਬ ਤੇ ਨਾ ਕੋਈ ਅਮੀਰ, ਜਿੱਥੇ ਹਰ ਇੱਕ ਨੂੰ ਉਸ ਪ੍ਰਭੂ ਪਰਮਾਤਮਾ ਦੀ ਏਕ ਪਿਤਾ ਏਕ ਹਮ ਬਾਰਕ ਦਾ ਦਰਜਾ ਪ੍ਰਾਪਤ ਹੁੰਦਾ ਸੀ। ਸੋ ਅੱਜ ਸਮੇਂ ਦੀ ਚੁਣੌਤੀ ਹੈ, ਸਮੇਂ ਨੇ ਸਾਨੂੰ ਫਿਰ ਵੰਗਾਰਿਆ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਥਾਂ ਥਾਂ ਅਪਮਾਨ, ਅੱਜ ਕੌਮ ਦੀ ਸ਼ਹੀਦੀਆਂ ਦੇ ਨਾਲ ਲਹੂ ਡੋਲ ਕੇ ਸਿਰਜੀ ਸੰਸਥਾ ਵੀ ਇੱਕ ਪੰਥ ਦੇ ਕਟਹਿਰੇ ਵਿੱਚ ਖੜੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਬੰਧ ਵਿੱਚ ਸੋ ਖਾਲਸਾ ਜੀ ਹਰ ਚੁਣੌਤੀ ਨੂੰ ਇੱਕ ਵੰਗਾਰ ਸਮਝ ਕੇ ਪ੍ਰਵਾਨ ਕਰਨਾ ਹੈ ਔਰ ਖਾਲਸਾ ਹੀ ਸੁਰ ਵਿੱਚ ਉਸਦਾ ਜਵਾਬ ਦੇਣਾ ਹੈ। ਜਵਾਬ ਜੇ ਤਾਂ ਦੇਵਾਂਗੇ ਜੇ ਇੱਕ ਸੁਰਤਾ ਏਕ ਪਿਤਾ ਏਕ ਹਮ ਬਾਰਕ ਬਣ ਕੇ, ਤੇ ਉਹ ਦੋਹਰਾ ਜਿਹੜਾ ਰੋਜ਼ਾਨਾ ਅਰਦਾਸ ਦੇ ਵਿੱਚ ਦੋਵੇਂ ਵੇਲੇ ਹਰ ਗੁਰੂ ਦਾ ਸਿੱਖ ਨਿਤਨੇਮ ਤੋਂ ਬਾਅਦ ਪੜ੍ਹਦਾ ਹੈ, ਆਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ। ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇ ਜੋ ਪ੍ਰਭ ਕੋ ਮਿਲ ਬੋ ਚਾਹੇ ਖੋਜ ਸ਼ਬਦ ਮੈਂ ਲੇ। ਸੋ ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਜਿੱਥੇ ਕੋਈ ਆਕੜ ਖਾਣਾ ਹੋਏ ਉਹ ਹੈ ਰਾਜ ਖਾਲਸੇ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਰਾਜਮਾਨ
ਬਰਾਜਮਾਨ ਮੇਰੀਆਂ ਮਾਤਾਵਾਂ ਭੈਣਾਂ ਬਜ਼ੁਰਗ ਮੇਰੇ ਛੋਟੇ ਵੀਰ ਫਤਿਹ ਅਰਜ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਉਹਨਾਂ ਕੌਮ ਦੇ ਮਹਾਨ ਸ਼ਹੀਦਾਂ ਨੂੰ ਸ਼ਰਧਾਂਜਲੀ ਅਰਪਿਤ ਕਰਨ ਲਈ ਆਏ ਹਾਂ ਮੈਂ ਜਿੱਥੇ ਆਪਣੀ ਜਥੇਬੰਦੀ ਅਕਾਲ ਖਾਲਸਾ ਦਲ ਵੱਲੋਂ ਸ਼ਹੀਦ ਭਾਈ ਹਰਜਿੰਦਰ ਸਿੰਘ ਜੀ ਜਿੰਦਾ ਸਿੱਖ ਸੰਗਤਾਂ ਇੰਗਲੈਂਡ ਦੀਆਂ ਸਿੱਖ ਸੰਗਤਾਂ ਯੂਰਪ ਦੀਆਂ ਸਿੱਖ ਸੰਗਤਾਂ ਵੱਲੋਂ ਵਿਸ਼ੇਸ਼ ਤੌਰ 'ਤੇ ਇੱਥੇ ਹਾਜ਼ਰੀ ਲਵਾਉਂਦਾ ਹੋਇਆ ਉਹਨਾਂ ਵੱਲੋਂ ਵੀ ਇਹਨਾਂ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਅਤੇ ਨਾਲ ਹੀ ਵਿਸ਼ੇਸ਼ ਤੌਰ 'ਤੇ ਸਿੱਖ ਸੰਘਰਸ਼ ਦੇ ਵਿੱਚ ਦਾਸੂਵਾਲ ਪਰਿਵਾਰ ਜਿਨ੍ਹਾਂ ਦੇ ਵਿੱਚੋਂ ਮੋਹਨ ਸਿੰਘ ਜੀ ਦਾਸੂਵਾਲ ਵੱਲੋਂ ਅਤੇ ਬਹੁਤ ਹੀ ਸਤਿਕਾਰਯੋਗ ਸਾਡੇ ਜਰਮਨ ਤੋਂ ਭਾਈ ਭੁਪਿੰਦਰ ਸਿੰਘ ਜੀ ਭਲਵਾਨ ਵੱਲੋਂ ਵੀ ਇਸ ਸ਼ਹੀਦੀ ਸਮਾਗਮ ਦੇ ਵਿੱਚ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਇਹਨਾਂ ਲਫਜ਼ਾਂ ਦੇ ਨਾਲ ਖਿਮਾ ਦਾ ਜਾਜਕ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਧੰਨਵਾਦ ਅਲਪੁਰ ਸਾਹਿਬ ਦਾ ਵਿਸ਼ੇਸ਼ ਤੌਰ 'ਤੇ ਇੰਟਰਨੈਸ਼ਨਲ ਪੰਥਕ ਦਲ ਦੇ ਮੁੱਖ ਸੇਵਾਦਾਰ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਰੋਡੇ ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖ਼ਤ ਸਾਹਿਬ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਕੌਮ ਦੇ ਮਹਾਨ ਸ਼ਹੀਦ ਭਾਈ ਹਰਜਿੰਦਰ ਸਿੰਘ ਜਿੰਦਾ ਅਤੇ ਭਾਈ ਸੁਖਦੇਵ ਸਿੰਘ ਸੁੱਖਾ ਜਿਨ੍ਹਾਂ ਦੀ ਸਾਲਾਨਾ ਵਰਸ਼ੀ 'ਤੇ ਪੂਰੇ ਹਿੰਦੁਸਤਾਨ ਭਰ ਵਿੱਚੋਂ ਹੀ ਨਹੀਂ ਮੀਡੀਆ ਦੇ ਰਾਹੀਂ ਦੁਨੀਆ ਭਰ ਦੇ ਸਿੱਖ ਉਹਨਾਂ ਦਾ ਵਰਸ਼ੀ ਸਮਾਗਮ ਮਨਾ ਰਹੇ ਜਿਨ੍ਹਾਂ ਦੇ ਨਿਮਿੱਤ ਗੁਰਬਾਣੀ ਦੇ ਪ੍ਰਵਾਹ ਚੱਲੇ ਗੁਰੂ ਕੀ ਬਾਣੀ ਦਾ ਮਨੋਹਰ ਕੀਰਤਨ ਹੋਇਆ ਸਤਿਗੁਰੂ ਪਾਤਸ਼ਾਹ ਜੀ ਦੇ ਘਰੋਂ ਵਰੋਂ ਸਾਏ ਹੋਏ ਢਾਡੀ ਕਮਿਸ਼ਨਰ ਜਥੇ ਵੱਖ ਵੱਖ ਜਥੇਬੰਦੀਆਂ ਦੇ ਮੁਖੀ ਬੇਅੰਤ ਗੁਰੂ ਦੀਆਂ ਪਿਆਰੀਆਂ ਸਿੱਖ ਸੰਗਤਾਂ ਜਿਨ੍ਹਾਂ ਨੇ ਹਾਜ਼ਰੀਆਂ ਭਰੀਆਂ ਖਾਲਸਾ ਜੀ ਇਹਨਾਂ ਮਹਾਨ ਸ਼ਹੀਦਾਂ ਦੀ ਜ਼ਿੰਦਗੀ ਦਾ ਨਿਰਾਲਾ ਹੀ ਇਤਿਹਾਸ ਹੈ ਜਿਹਦੇ ਬਾਰੇ ਭਾਵੇਂ ਤੁਸੀਂ ਬਹੁਤ ਵਾਰੀ ਸੁਣਿਆ ਪਿਛਲੇ 6 ਸਾਲਾਂ ਤੋਂ ਅਸੀਂ ਰਾਜਸਥਾਨ ਜਾਂਦੇ ਰਹੇ ਪਦਮਪੁਰ ਵਿਖੇ ਕਰਨਪੁਰ ਵਿਖੇ ਜਿਹਦਾ 16 ਏਫਐਫ ਦੇ ਵਿੱਚ ਭਾਈ ਸੁਖਦੇਵ ਸਿੰਘ ਦਾ ਘਰ ਹੈ ਉੱਥੇ ਵੀ ਵਰਸੀ ਮਨਾਈ ਜਾਂਦੀ ਇੱਕ ਦੋ ਵਾਰੀ ਬੇਨਤੀ ਕੀਤੀ ਕਿ ਇੱਕ ਦੋ ਦਿਨਾਂ ਦਾ ਫਰਕ ਪਾ ਕੇ ਰੱਖ ਲਈਏ ਪਰ ਜੋ ਸੰਗਤਾਂ ਦੀ ਇੱਛਾ ਸੀ ਕਿ ਦਿਨ ਦੇ ਦਿਨ 'ਤੇ ਹੀ ਵਰਸੀ ਮਨਾਈ ਜਾਣੀ ਚਾਹੀਦੀ ਪਰਿਵਾਰ ਦੀ ਇੱਛਾ ਇਸ ਕਰਕੇ ਅੱਜ ਵੀ ਉੱਥੇ ਇੰਟਰਨੈਸ਼ਨਲ ਪੰਥਕ ਦਲ ਦੇ ਰਾਜਸਥਾਨ ਦੇ ਪ੍ਰਧਾਨ ਭਾਈ ਪ੍ਰਗਟ ਸਿੰਘ ਅਤੇ ਹੋਰ ਉੱਥੋਂ ਦੇ ਇਲਾਕੇ ਦੇ ਪ੍ਰਾਣੇ ਸਿੰਘ ਭਾਈ ਇੰਦਰ ਸਿੰਘ ਟਿੰਮਾ ਹੋਰ ਬਹੁਤ ਸਾਰੇ ਸਿੰਘਾਂ ਦੀ ਡਿਊਟੀ ਲਾਈ ਆ ਉੱਥੇ ਵੀ ਪਹੁੰਚੇ ਹੋਏ ਆ ਮੈਂ ਸੰਖੇਪ ਵਿੱਚ ਬੇਨਤੀ ਕਰਾਂ ਕਿ ਇਹ ਉਹ ਮਹਾਨ ਯੋਧੇ ਨੇ ਜਿਨ੍ਹਾਂ ਨੇ 20ਵੀਂ ਸਦੀ ਦੇ ਮਹਾਨ ਯੋਧੇ ਸ੍ਰੀ ਮਾਨ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਦੇ ਨਿਕਟਵਰਤੀ ਹੋਣ ਦਾ ਆਨੰਦ ਵੀ ਮਾਣਿਆ ਉਹਨਾਂ ਦੀਆਂ ਸਿੱਖਿਆ ਵੀ ਝੋਲੀਆਂ 'ਚ ਪਾਈਆਂ ਉਹਨਾਂ ਦੇ ਹੁੰਦਿਆਂ ਵੀ ਕਾਰਨਾਮੇ ਕੀਤੇ ਪੰਥ ਦੀ ਸੇਵਾ ਕੀਤੀ ਪਰ ਵਿਸ਼ੇਸ਼ ਤੌਰ 'ਤੇ ਜਦੋਂ ਸ੍ਰੀ ਅਕਾਲ ਤਖ਼ਤ ਸਾਹਿਬ 'ਤੇ ਹਮਲਾ ਹੋਇਆ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ 'ਤੇ ਤੋਪਾਂ 'ਤੇ ਟੈਂਕ ਚੱਲੇ ਜਿਸਦਾ ਕਾਰਨ ਅੱਜ ਤੱਕ ਭਾਰਤ ਦੀ ਸਰਕਾਰ ਨਹੀਂ ਦੱਸ ਸਕੀ ਕਿ ਉਹਦਾ ਕਾਰਨ ਕੀ ਸੀ ਕਿ ਧਰਮ ਯੁੱਧ ਮੋਰਚਾ ਕੋਈ ਲੁਕਵੀਂ ਛਿਕਵੀਂ ਯੁੱਧ ਸੀ ਉਹ 'ਤੇ ਓਪਨ ਇੱਕ ਚਾਰਟ ਸੀ ਕਿਹਾ ਸਾਡੀਆਂ ਮੰਗਾਂ ਅੱਜ ਉਹਨਾਂ ਵਿੱਚੋਂ ਹੀ ਕੁਝ ਮੰਗਾਂ ਨੂੰ ਲੈ ਕੇ
दुखी होया किसान रेल दियां सड़कां ते रेल दियां पटड़ियां ते बैठा है। गल्लां ते ओही ने पर हमेशा सिख कौम नूं दबाउण दी जो हिंदुस्तान दी चाल है वो 1947 तो लैके निरंतर उस तरह जारी है चली आ रही है। 1947 विच जिहड़े मुस्लिम लीग दे कुछ आगू सन वो चाहते सन कि कांग्रेस साडे नाल समझौता कर लवे जम्मू कश्मीर समुचे रूप सानू दे देवे ते समुचा पंजाब जिहदे विच पिशौर भी लाहौर भी ये सारे वड्डे शहर सन ते वसदा पंजाब सी ये सारा हिंदुस्तान लै लवे पर जान बुझ के हिंदुस्तान ने पंजाब नूं विचाल्यों पालिया। जिहड़ा सरगेज पंजाब सी बहुत उपजाऊ धरती सी वो पाकिस्तान च रह गई पंजाब दी। मैं इस पासे भी ज़्यादा विस्तार विच ना जावां समा बहुत सारे बुलारे बैठे ने पर सिखा ने यह गल्लां बर्दाश्त कीतियां। इहदे बावजूद जो साडे नाल वादे होए सी कि तुहानूं उत्तरी भारत विच आजाद खिता दिता जाऊ उहदे तों ही मुकर गए। हौली हौली जिहड़े स्टेटां दे कुदरती सोमे सन वह खोह लै गए। इत्थे बनदी बिजली दिल्ली नूं दित्ती गई पानी राजस्थान नूं दे दित्ता गया। इस तरह साडे ते रोज जो जुल्म सितम दी कहानी वध रही सी इस नूं वेखदिआं होइआं जो धर्म युद्ध मोर्चे का एक चार्ट बनिया सी आनंदपुर का मता जिहनूं ना ते हिंदुस्तान सरकार ने सुनिया ना विचारिया बल्कि भारत की सरकार ने श्री दरबार साहब ते हमला कर दिता ते फिर ये मार्शल कौम है साध संगत हमलिया विचों इहनूं की कोई दबा सकता है। लगा कि नहीं हुण सिख सदियां तक नहीं कुछ कर सकते पर उस ही साल दे विच 1984 दे विच ही भारत की हुक्मरान इंदिरा गांधी नूं भाई सतवंत सिंह भाई बेअंत सिंह भाई केर सिंह इन्होंने सोध दिता कि एक साल अगले दे विच 84 दे विच भाई हरजिंदर सिंह भाई सुखदेव सिंह इन्हां दे साथी केवल दो ही नहीं सन इन्हां दे होर भी साथी सन इस प्लैनिंग दे विच जिन्हां ने जनरल वैद्या नूं सोधा ला दिता। पर जिवें जिवें उन्हां दा इतिहास पढ़दे आ असलीयत दा पता लगता है सिर झुकदा उन्हां दी सोच दे सामने कि सारी जिम्मेवारी अपने सिर ते लई भी नहीं असीं इस जालम नूं इसलिए सोधिया है कि साडे कोल भारत वर्गा कोई देश नहीं सी साडे कोल तोपां नहीं सी साडे कोल हवाई जहाज नहीं सन साडे कोल उहो जी एक डिसिप्लिन सहित फौज नहीं सी सिखां दे एक धार्मिक स्थान ते हमला करके जो मूंह दी खाधी तुसीं उह सेंकड़ दे विच्चों तुसीं अकाल तख्त आया ते जिहदी अगवाई विच ढाया उह जनरल वैद्या सी उहनूं सोधिया उस ही गड्डी दे विच उहदी घरवाली भी सी उहनूं कुछ नहीं किया पर जदों अदालत विच केस चलिया उदों जज दे सामने इन्होंने अपनी आप गवाही दित्ती इन्हां दे अपने बयान सी कि असीं जनरल वैद्या नूं सोधिया इहदे बदले सानूं जो भी वड्डी तों वड्डी सज़ा मिलनी चाहीदी आ। जज ने फिर इशारे किए कि तुहाडा वकील है वकील ही गल करे पर वह कहिंदे वकील कोई ढिल्ली गल कर सकदा है सारी कौम साडे वल वेखदी है। साध संगत उस वेले जे इन्हां नूं बरी कर दिता जांदा ते कौम ने फिर भी पलकां ते बिठाउणा सी एडा वड्डा कार्ज कीता सी इन्हां ने पर इहदे बावजूद नहीं किया असीं इक इहो जिहा राह दिखा के जाणा है कि सिख जिवें तुसीं कहिंदे हो कि अनपढ़ ने ये बेसमझ ने असीं कॉलेजां दे विच्चों अपणियां पढ़ाईयां छड्ड के आए हां पर असीं अपने धर्म की खातर मर मिटन की पिरत मठी नहीं पैण देनी
ਇਸ ਲਈ ਅਸੀਂ ਫਾਂਸੀ ਦੇ ਰੱਸੇ ਚੁੰਮਾਂਗੇ, ਹੱਸ ਹੱਸ ਕੇ ਜਕਾਰੇ ਛੱਡਾਂਗੇ, ਆਪਣੀ ਕੌਮ ਨੂੰ ਇੱਕ ਸੰਦੇਸ਼ ਦੇ ਕੇ ਜਾਵਾਂਗੇ, ਸੁਨੇਹਾ ਦੇ ਕੇ ਜਾਵਾਂਗੇ। ਇਸੇ ਤਰ੍ਹਾਂ ਕੀਤਾ ਸਾਧ ਸੰਗਤ, ਜਜ਼ਬਾਤ ਦੇ ਵਿੱਚ ਵੱਡੇ ਤੋਂ ਵੱਡਾ ਕੰਮ ਕੀਤਾ ਜਾ ਸਕਦਾ ਹੈ, ਪਰ ਉਸ ਜਜ਼ਬਾਤ ਨੂੰ ਸਾਲਾਂ ਬੱਧੀ ਬਰਕਰਾਰ ਨਹੀਂ ਰੱਖਿਆ ਜਾ ਸਕਦਾ। ਇਹ ਸਦਕੇ ਜਾਈਏ ਇਹਨਾਂ ਵੀਰਾਂ ਦੇ, ਭਾਈ ਹਰਜਿੰਦਰ ਸਿੰਘ, ਭਾਈ ਸੁਖਦੇਵ ਸਿੰਘ ਦੇ, ਜਿਨ੍ਹਾਂ ਨੇ ਸਾਲਾਂ ਬੱਧੀ ਇਸ ਜਜ਼ਬਾਤ ਨੂੰ ਬਰਕਰਾਰ ਹੀ ਨਹੀਂ ਰੱਖਿਆ ਬਲਕਿ ਉਭਾਰਿਆ, ਚਿੱਠੀਆਂ ਲਿਖੀਆਂ ਕੌਮ ਦੇ ਨਾਂ ਤੇ, ਸੁਨੇਹ ਦਿੱਤੇ ਮਾਤਾ ਪਿਤਾ ਨੂੰ ਕਿ ਅਸੀਂ ਚੜ੍ਹਦੀ ਕਲਾ ਦੇ ਵਿੱਚ ਜਾਣਾ ਚਾਹੁੰਦੇ ਹਾਂ ਤੇ ਅਸੀਂ ਇਹ ਵੀ ਵੇਖਣਾ ਚਾਹੁੰਦੇ ਹਾਂ ਮੇਰੀ ਕੌਮ ਵੀ ਚੜ੍ਹਦੀ ਕਲਾ ਵਿੱਚ ਰਵੇ, ਕੌਮ ਚ ਏਕਤਾ ਹੋਵੇ, ਪ੍ਰਫੁੱਲਤਾ ਹੋਵੇ, ਕੌਮ ਜ਼ੁਲਮ ਦੇ ਨਾਲ ਟੱਕਰ ਲਵੇ, ਇਹ ਸੰਦੇਸ਼ ਵੀ ਦਿੱਤੇ। ਤੇ ਅਖੀਰ ਜਦੋਂ ਸਮਾਂ ਆ ਗਿਆ, ਫਾਂਸੀ ਦਾ ਐਲਾਨ ਹੋ ਗਿਆ, ਫਾਂਸੀ ਵਾਲਾ ਟਾਈਮ ਆ ਗਿਆ, ਤੇ ਉਸ ਰਾਤ ਜਿਹੜੀ ਪਰਿਵਾਰ ਨੂੰ ਮੁਲਾਕਾਤ ਕਰਨ ਦਾ ਸਮਾਂ ਦਿੱਤਾ ਗਿਆ, ਸਤਿਕਾਰਯੋਗ ਮਾਤਾ ਗੁਰਨਾਮ ਕੌਰ ਜੀ ਔਰ ਦੂਸਰੇ ਪਾਸਿਓਂ ਬਾਪੂ ਮਹਿੰਗਾ ਸਿੰਘ, ਉਹਨਾਂ ਦਾ ਪਰਿਵਾਰ, ਭਾਈ ਸੁਖਦੇਵ ਸਿੰਘ ਦਾ, ਤੇ ਜਿਹੜੀਆਂ ਉਸ ਵੇਲੇ ਗੱਲਾਂ ਕੀਤੀਆਂ ਸੁਧਾਰਨ ਨਹੀਂ। ਪਤਾ ਸਵੇਰ ਨੂੰ 6 ਵਜਦੇ ਨੂੰ, ਸੁਬਾਹ ਹੀ ਦਿਨ ਚੜ੍ਹਦੇ ਸਾਰ ਸਾਡੀ ਮੌਤ ਹੈ, ਪਰ ਰਾਤ ਨੂੰ ਗੱਲਾਂ ਕੀ ਹੋ ਰਹੀਆਂ? ਰਾਤ ਨੂੰ ਇਹ ਹੋ ਰਹੀ ਹੈ ਜਿਵੇਂ ਕੱਲ ਨੂੰ ਬਰਾਤ ਚੜ੍ਹਨੀ ਹੁੰਦੀ ਹੈ। ਮਾਤਾ ਗੁਰਨਾਮ ਕੌਰ ਨੇ ਦੱਸਿਆ ਕਿ ਇੱਕ ਵਾਰ ਗੱਲ ਕਰਦਿਆਂ ਕਰਦਿਆਂ ਹਰਜਿੰਦਰ ਸਿੰਘ ਕਹਿੰਦਾ, ਮਾਤਾ ਤੈਨੂੰ ਪਤਾ ਹੈ ਸੁਖਦੇਵ ਸਿੰਘ ਬਹੁਤ ਚਲਾਕ ਹੈ। ਮਾਤਾ ਕਹਿੰਦੀ ਤੂੰ ਚੁੱਪ ਕਰ, ਤੂੰ ਇਹ ਵਕਤ ਨਹੀਂ ਇਹੋ ਜਿਹੀਆਂ ਗੱਲਾਂ ਕਰਨ ਦਾ। ਕਹਿੰਦੀ ਨਹੀਂ ਮੇਰੀ ਗੱਲ ਸੁਣ। ਮਾਤਾ ਮੇਰੀ ਗੱਲ ਸੁਣਨ ਵਾਲੀ ਹੈ। ਕਹਿੰਦੀ ਸੁਣਾ। ਕਹਿੰਦਾ ਇੰਨਾ ਚਲਾਕ ਹੈ, ਕਈ ਲੋਕ ਕਹਿੰਦੇ ਨੇ ਕਿ ਜਦੋਂ ਫਾਂਸੀ ਦਾ ਰੱਸਾ ਨਾਲ ਵਿੱਚ ਪੈਂਦਾ ਹੈ ਤੇ ਜਲਾਦ ਫੱਟਾ ਖਿੱਚ ਦਿੰਦਾ ਹੈ ਤੇ ਆਪਣੇ ਭਾਰ ਨਾਲ ਹੀ ਜਿਹਨੂੰ ਫਾਂਸੀ ਦਿੱਤੀ ਜਾਂਦੀ ਹੈ ਉਹਦੀ ਜ਼ੁਬਾਨ ਬਾਹਰ ਨਿਕਲ ਜਾਂਦੀ ਹੈ ਤੇ ਸੁਖਦੇਵ ਸਿੰਘ ਬਹੁਤ ਚਲਾਕ ਹੈ। ਇਹ ਕਹਿੰਦਾ ਮੈਂ ਪਹਿਲਾਂ ਹੀ ਦੰਦ ਘੁੱਟ ਲੈਣੇ ਆ, ਜ਼ੁਬਾਨ ਨਹੀਂ ਬਾਹਰ ਨਿਕਲ ਦੇਣੀ। ਇਹ ਗੱਲਾਂ ਕੋਈ ਕਰ ਸਕਦਾ? ਸਾਧ ਸੰਗਤ, ਇਹ ਕਹਾਣੀਆਂ ਨਹੀਂ, ਇਹ ਬੱਚਿਆਂ ਨੂੰ ਸੁਣਾਉਣ ਵਾਲੀਆਂ ਬਾਤਾਂ ਨਹੀਂ, ਇਹ ਸਿੱਖ ਕੌਮ ਦਾ ਇਤਿਹਾਸ ਸਿਰਜ ਕੇ ਗਏ ਨੇ ਸਾਡੇ ਯੋਧੇ। ਇਸ ਵਾਸਤੇ ਜਿਵੇਂ ਜਿਵੇਂ ਸਮਾਂ ਬੀਤੇਗਾ ਇਹ ਸ਼ਹੀਦੀਆਂ ਹੋਰ ਚਮਕਣਗੀਆਂ ਔਰ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਇਹਨਾਂ ਨੌਜਵਾਨਾਂ ਦੀ ਜ਼ਿੰਦਗੀ ਤੋਂ, ਨੌਜਵਾਨਾਂ ਦੀ ਸ਼ਹਾਦਤ ਤੋਂ, ਨੌਜਵਾਨਾਂ ਦੀ ਇਹਨਾਂ ਨੌਜਵਾਨਾਂ ਦੀ ਸੋਚ ਤੋਂ ਸਿੱਖਿਆ ਲੈਣਗੇ। ਸਿੱਖਿਆ ਲੈ ਕੇ ਆਉਣ ਵਾਲੇ ਸਮੇਂ ਵਿੱਚ ਆਪਣਾ ਰਸਤਾ ਅਖਤਿਆਰ ਕਰਨਗੀਆਂ ਕਿ ਸਾਡੇ ਇਹਨਾਂ ਨੌਜਵਾਨਾਂ ਨੇ ਸਿੱਖ ਕੌਮ ਦੀ ਖਾਤਰ, ਸਿੱਖ ਕੌਮ ਦੇ ਹੱਕਾਂ ਦੀ ਖਾਤਰ ਆਪਣੀਆਂ ਜਵਾਨੀਆਂ ਵਾਰੀਆਂ। ਇਸ ਵਾਸਤੇ ਧੰਨ ਉਹ ਮਾਂ ਜਿਹਨੇ ਇਹੋ ਜਿਹੇ ਹੀਰਿਆਂ ਨੂੰ ਜਨਮ ਦਿੱਤਾ, ਧੰਨ ਉਹ ਪਰਿਵਾਰ ਜਿਹਨਾਂ ਨੇ ਸਿੱਖਿਆਵਾਂ ਦਿੰਦਿਆਂ ਦਿੰਦਿਆਂ ਨਾਲ ਸਿੱਖ ਇਤਿਹਾਸ ਦੀ ਐਸੀ ਮੁਹਾਵਰੀ ਪੜ੍ਹਾਈ ਜਿਹਦੇ ਨਾਲ ਇਹਨਾਂ ਨੌਜਵਾਨਾਂ ਦਾ ਜੋ ਅੰਤ ਦਾ ਸਮਾਂ ਇੰਨਾ ਸਫਲਾ ਹੋਇਆ ਜਿਹੜਾ ਕਿਸੇ ਕਿਸੇ ਭਾਗਾਂ ਵਾਲੇ ਦੇ ਕਰਮਾਂ ਵਿੱਚ ਆ ਸਕਦਾ, ਹਰ ਇੱਕ ਦੇ ਕਰਮਾਂ 'ਚ ਨਹੀਂ ਆ ਸਕਦਾ। ਇਹ ਕੋਈ ਆਪਣੀ ਸੋਚ, ਆਪਣੀ ਸਮਝ ਦੀ ਗੱਲ ਨਹੀਂ। ਮੈਂ ਸਮਝਦਾ ਕਿ ਇਹ ਜਨਮਾਂ ਜਨਮਾਂਤਰਾਂ ਦੀ ਤਪੱਸਿਆ ਦਾ ਫਲ ਹੈ ਕਿ ਸਮੁੱਚੀ ਕੌਮ ਦੀ ਖਾਤਰ ਐਡੀਆਂ ਵੱਡੀਆਂ ਸ਼ਹਾਦਤਾਂ ਦੇ ਕੇ ਕੌਮ ਦੀਆਂ ਖੁਸ਼ੀਆਂ ਪ੍ਰਾਪਤ ਕਰ ਲੈਣੀਆਂ, ਇਹ ਕੋਈ ਛੋਟੀ ਗੱਲ ਨਹੀਂ। ਸੋ ਮੈਂ ਉਹਨਾਂ ਦੋਨਾਂ ਵੀਰਾਂ ਨੂੰ ਜਿੱਥੇ ਸ਼ਰਧਾ ਦੇ ਫੁੱਲ ਅਰਪਣ ਕਰਦਾ ਹੈ ਉੱਥੇ ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ, ਮਹਾਰਾਜ ਸਾਨੂੰ ਖੰਡੇ ਬਾਟੇ ਦੇ ਅੰਮ੍ਰਿਤ ਦੀ ਦਾਤ ਦੇ ਕੇ ਸਮੁੱਚੀ ਕੌਮ ਨੂੰ, ਅੱਜ ਦੇ ਨੌਜਵਾਨਾਂ ਨੂੰ ਇਹੋ ਜਿਹੀ ਸੋਚ ਬਖਸ਼ ਕਿ ਅਸੀਂ ਜ਼ੁਲਮ ਦੇ ਨਾਲ ਟੱਕਰ ਲੈ ਸਕੀਏ, ਕੌਮੀ ਹੱਕ ਪ੍ਰਾਪਤ ਕਰ ਸਕੀਏ, ਕਲਗੀਧਰ ਪਾਤਸ਼ਾਹ ਦੇ ਰਾਹ ਤੇ ਚੱਲ ਸਕੀਏ, ਕਲਗੀਧਰ ਪਾਤਸ਼ਾਹ ਦੇ ਪੁੱਤਰ ਤੇ ਪੁੱਤਰੀਆਂ ਬਣ ਸਕੀਏ। ਇਹਨਾਂ ਹੀ ਸ਼ਬਦਾਂ ਦੇ ਨਾਲ ਦਾਸ ਸਮੁੱਚੇ ਪਰਿਵਾਰ ਦਾ, ਇਲਾਕੇ ਦਾ, ਨਗਰ ਨਿਵਾਸੀਆਂ ਦਾ, ਭਾਈ ਭਵਿੰਦਰ ਸਿੰਘ ਹੋਣਾ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਆਪਾਂ ਬੜੀ ਚੜ੍ਹਦੀ ਕਲਾ ਦੇ ਨਾਲ ਹਰ ਸਾਲ ਬਰਸੀ ਮਨਾਉਂਦੇ ਹਾਂ ਔਰ ਇਸ ਨੂੰ ਬਰਕਰਾਰ ਰੱਖਣਾ ਹੈ। ਉਹਨਾਂ ਦੀ ਯਾਦ ਵਿੱਚ ਸੋਹਣਾ ਸੁੰਦਰ ਗੁਰਦੁਆਰਾ ਸਾਹਿਬ ਬਣਾਇਆ, ਸੁੰਦਰ ਗੇਟ ਬਣੇ ਨੇ,
ਇਹ ਯਾਦਾਂ ਸਦੀਵੀ ਰਹਿਣੀਆਂ। ਸੋ ਇਸ ਵਾਸਤੇ ਦਾਸ ਸ਼ਰਧਾ ਦੇ ਫੁੱਲ ਕਰਦਾ ਭੇਟ ਕਰਦਾ ਹੋਇਆ ਖਿਮਾ ਦਾ ਜਾਚਕਾਂ ਦੇਸ਼ ਵਿਦੇਸ਼ ਦੇ ਵਿੱਚ ਵੀ ਵਿਦੇਸ਼ਾਂ ਦੇ ਵਿੱਚੋਂ ਟੈਲੀਫੋਨ ਆ ਰਹੇ ਨੇ ਕਿ ਅਸੀਂ ਵੀ ਭਾਈ ਹਰਜਿੰਦਰ ਸਿੰਘ ਭਾਈ ਸੁਖਦੇਵ ਸਿੰਘ ਦੇ ਵਰਸੀ ਮਨਾਉਣ ਵਾਸਤੇ ਸੰਡੇ ਨੂੰ ਤਿਆਰੀਆਂ ਕਰ ਰਹੇ ਹਾਂ, ਐਤਵਾਰ ਨੂੰ ਤਿਆਰੀਆਂ ਕਰ ਰਹੇ ਹਾਂ। ਸੋ ਉਹਨਾਂ ਦੇ ਵੀ ਜਿੱਥੇ ਜਿੱਥੇ ਵੀ ਵਰਸੀ ਮਨਾਉਣ ਦੇ ਉਪਰਾਲੇ ਹੋ ਰਹੇ ਨੇ ਸਭਨਾਂ ਹੀ ਗੁਰਮੁਖ ਪਿਆਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ, ਸਰਬੱਤ ਸੰਗਤ ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ। ਸਿੰਘ ਸਾਹਿਬ ਜੀ ਦਾ ਧੰਨਵਾਦ, ਸਿੰਘ ਸਾਹਿਬ ਜੀ ਨੂੰ ਸਨਮਾਨਿਤ ਕੀਤਾ ਜਾ ਰਿਹਾ, ਸੰਤ ਚਰਨਜੀਤ ਸਿੰਘ ਜੀ ਜੱਸੋਵਾਲ ਜੀ ਨੂੰ ਸਨਮਾਨਿਤ ਕੀਤਾ ਜਾ ਰਿਹਾ, ਭਾਈ ਗੁਰਮੁਖ ਸਿੰਘ ਜੀ ਅਹਿਮਦ ਸ਼ਾਹ ਉਹਨਾਂ ਨੂੰ ਇਹ ਬੇਨਤੀ ਕਰਾਂ ਕਿ ਆ ਕੇ ਸਿਰੋਂ ਪਾਓ ਦੀ ਸਿਰ ਬਖਸ਼ਿਸ਼ ਲੈਣ। ਸੰਤ ਬਾਬਾ ਚਰਨਜੀਤ ਸਿੰਘ ਜੀ ਜੱਸੋਵਾਲ ਮੁੱਖ ਬੁਲਾਰੇ ਦਮਦਮੀ ਟਕਸਾਲ, ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਮੁਖੀ ਦਮਦਮੀ ਟਕਸਾਲ, ਉਹਨਾਂ ਮਹਾਂਪੁਰਖਾਂ ਦੀ ਹਾਜ਼ਰੀ ਲਵਾਉਣ ਵਾਸਤੇ ਪਹੁੰਚੇ ਨੇ, ਤਹਿ ਦਿਲੋਂ ਧੰਨਵਾਦ ਹੈ ਸੰਤ ਚਰਨਜੀਤ ਸਿੰਘ ਜੀ ਜੱਸੋਵਾਲ ਮਹਾਂਪੁਰਖਾਂ ਦਾ। ਔਰ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਰੋਡੇ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ, ਇੰਟਰਨੈਸ਼ਨਲ ਪੰਥਕ ਦਲ ਦੇ ਮੁੱਖ ਸੇਵਾਦਾਰ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ। ਭਾਈ ਗੁਰਮੁਖ ਸਿੰਘ ਅਹਿਮਦ ਸ਼ਾਹ ਜੀ ਨੂੰ ਵੀ ਸਿਰੋਂ ਪਾਉ ਦੀ ਬਖਸ਼ਿਸ਼, ਜੋ ਸਮੁੱਚੇ ਗੁਰੂ ਕੇ ਵਜ਼ੀਰਾਂ ਵੱਲੋਂ ਅਖੰਡ ਪਾਠੀ ਸਿੰਘਾਂ ਵੱਲੋਂ ਹਾਜ਼ਰੀ ਵਾਸਤੇ ਸ਼ਹੀਦਾਂ ਦੇ ਪਾਵਨ ਸਥਾਨ ਤੇ ਪਹੁੰਚੇ ਨੇ ਪਰਿਵਾਰ ਵੱਲੋਂ, ਉਹਨਾਂ ਦਾ ਵੀ ਧੰਨਵਾਦ ਹੈ। ਹੁਣ ਮੈਂ ਬੇਨਤੀ ਕਰਾਂਗਾ, ਜਿਹੜੇ ਸ਼ਹੀਦ ਪਰਿਵਾਰ ਆਏ ਨੇ ਉਹਨਾਂ ਨੂੰ ਬੇਨਤੀ ਹੈ ਕਿ ਭਾਈ ਸਾਹਿਬ ਇਹ ਕਾਪੀ ਪੈਨ ਫੜ ਕੇ ਬੈਠੇ ਨੇ, ਆਪਣੇ ਆਪਣੇ ਨਾਮ ਸ਼ਹੀਦਾਂ ਦੇ ਪਰਿਵਾਰ ਉਹ ਦਰਜ ਕਰਾ ਦੇਣ। ਸਮਾਗਮ ਦੀ ਸਮਾਪਤੀ ਹੈ, ਕੇਵਲ ਦੋ ਚਾਰ ਮਿੰਟ ਹੋਰ ਆਪ ਜੀ ਦੇ ਲੈਣੇ ਨੇ। ਭਾਈ ਕੁਲਵੰਤ ਸਿੰਘ ਕੋਟਲਾ ਗੁਜਰਾਂ, ਸਿਮਰਨਜੀਤ ਸਿੰਘ ਜੀ ਮਾਨ ਉਹਨਾਂ ਦੇ ਦਲ ਵੱਲੋਂ ਪਹੁੰਚੇ, ਉਹਨਾਂ ਨੂੰ ਬੇਨਤੀ ਇੱਕ ਮਿੰਟ ਦੇ ਲਈ ਆਪ ਜੀ ਫਤਿਹ ਬੁਲਾਓ। ਉਸ ਤੋਂ ਉਪਰੰਤ ਹਰਬੰਸ ਸਿੰਘ ਜੀ ਮੌਜੀ ਜੋ ਸਵੇਰ ਦੇ ਹੀ ਆ ਕੇ ਬੈਠੇ ਨੇ, ਇੱਕ ਕਵਿਤਾ ਫਿਰ ਆਨੰਦ ਸਾਹਿਬ, ਹੋਰ ਜਿੰਨੇ ਜਿੱਥੇ ਪਹੁੰਚੇ ਨੇ ਉਹਨਾਂ ਤੋਂ ਅਸੀਂ ਹੱਥ ਜੋੜ ਕੇ ਮਾਫ਼ੀ ਮੰਗਦੇ ਹਾਂ ਸਟੇਜ ਵੱਲੋਂ ਕਿ ਅਸੀਂ ਤੁਹਾਨੂੰ ਸਮਾਂ ਨਹੀਂ ਦੇ ਸਕੇ, ਕਿਉਂਕਿ ਬੁਲਾਏ ਹੋਏ ਜਥੇ ਜਿਹੜੇ ਸਨ ਉਹਨਾਂ ਨੂੰ ਪਹਿਲਾਂ ਸਮਾਂ ਦਿੱਤਾ ਜਾਂਦਾ ਹੈ, ਫਿਰ ਬੁਲਾਰੇ ਜਿਹੜੇ ਆਉਂਦੇ ਨੇ ਪੰਥਕ ਉਹਨਾਂ ਨੂੰ ਸਮਾਂ ਦਿੱਤਾ ਜਾਣਾ ਹੁੰਦਾ ਹੈ, ਵਿੱਚੋਂ ਸਮਾਂ ਦੇਣਾ ਬੜਾ ਮੁਸ਼ਕਲ ਹੁੰਦਾ ਹੈ। ਇਸ ਕਰਕੇ ਹਰਬੰਸ ਸਿੰਘ ਜੀ ਮੌਜੀ ਉਹ ਕੇਵਲ ਇੱਕ ਕਵਿਤਾ ਪੜ੍ਹਨਗੇ, ਉਹਨਾਂ ਤੋਂ ਪਹਿਲਾਂ ਭਾਈ ਕੁਲਵੰਤ ਸਿੰਘ ਜੀ ਕੋਟਲਾ ਇੱਕ ਮਿੰਟ ਦੇ ਲਈ ਹਾਜ਼ਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਰ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਸਾਡੇ ਖੇਤ, ਉਹ ਕਿਸੇ ਕੋ ਰਾਜ ਨਾ ਦੇ ਹੈ ਜੋ ਲੇ ਹੈ ਨਿਜ ਬਲ ਸੇ ਲੇ ਹੈ, ਕਬੀਰਾ ਮੋਹਿ ਮਰਨੇ ਕਾ ਚਾਉ ਹੈ ਮਰੂ ਤਾਂ ਹਰ ਕੇ ਦੁਆਰ, ਮਤ ਹਰ ਪੁੱਛੈ ਕੌਣ ਹੈ ਪਰਾ ਹਮਾਰੇ ਦੁਆਰ, ਜੇ ਜੀਵੈ ਪਤ ਲੱਥੀ ਜਾਏ ਸਭ ਹਰਾਮ ਜਿੱਤਾ, ਪਿਛਖਾਹੇ ਦੇ ਮਹਾਂਵਾਕ ਅਨੁਸਾਰ ਸਾਰੀ ਸੰਗਤ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗਹਿਰੀ ਗਦਲੀ ਦੇ ਗਦਲੀ ਪਿੰਡ ਵਿੱਚ ਸ਼ਹੀਦ ਭਾਈ ਹਰਜਿੰਦਰ ਸਿੰਘ ਜਿੰਦਾ, ਭਾਈ ਸੁਖਦੇਵ ਸਿੰਘ ਸੁੱਖਾ, ਜਿਨ੍ਹਾਂ ਦੀ ਆਏ ਸਾਲ ਆਪਾਂ ਬਰਸੀ ਮਨਾਉਂਦੇ ਹਾਂ, ਜਿਨ੍ਹਾਂ ਨੇ ਮਹਾਨ ਕੁਰਬਾਨੀ ਕੀਤੀ ਹੈ। ਸਮਾਂ ਥੋੜਾ ਵਾ, ਗੱਲਾਂ ਬਹੁਤ ਜ਼ਿਆਦੀਆਂ ਨੇ, ਇਸ ਕਰਕੇ ਸਮੇਂ ਨੂੰ ਮੈਂ ਮੁੱਖ ਰੱਖ ਕੇ ਥੋੜਾ ਸਮਿਤ ਰਹਿ ਕੇ ਮੈਂ ਗੱਲਬਾਤ ਕਰੂੰਗਾ ਕਿ ਭਾਈ ਹਰਜਿੰਦਰ ਸਿੰਘ ਜਿੰਦੇ ਤੇ ਭਾਈ ਸੁਖਦੇਵ ਸਿੰਘ ਸੁੱਖੇ ਨੇ ਜਿਹੜੀ ਕੌਮ ਦੀ ਡਿੱਗੀ ਹੋਈ ਪੱਗ ਨੂੰ ਚੱਕਿਆ, ਤੇ ਕਿਵੇਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਉਸ ਸੰਘਰਸ਼ ਨੂੰ ਰੰਭਿਆ, ਤੇ ਉਸ ਸੰਘਰਸ਼ ਤੇ ਚੱਲਦਿਆਂ ਭਾਈ ਜਿੰਦੇ ਦੇ ਸੁੱਖੇ ਨੇ ਅਕਾਲ ਤਖ਼ਤ ਸਾਹਿਬ ਤੇ ਹਮਲਾ ਕਰਨ ਵਾਲਿਆਂ ਨੂੰ ਕਿਵੇਂ ਸੋਧਿਆ, ਉਸ ਉਹਨਾਂ ਨੇ ਕਿਵੇਂ ਆਪਣੀ ਜਿਹੜੀ ਸ਼ਹੀਦੀ ਸੀਗੀ ਕਿਸ ਮੀਰੀ ਪੀਰੀ ਦੇ ਸਿਧਾਂਤਾਂ ਦੇ ਅਨੁਸਾਰ ਦਿੱਤੀ, ਉਹਨਾਂ ਨੇ ਫਾਂਸੀ ਦੇ ਰੱਸੇ ਚੁੱਕੇ, ਦੁਸ਼ਟਾਂ ਦੇ ਮੂੰਹ ਮਿੱਠੇ ਕਰਾ ਕੇ ਫਾਂਸੀ ਲਈ। ਸੋ ਭਰਾਵੋ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਦਾਸ ਕਲਵੰਤ ਸਿੰਘ ਕੋਟਲਾ ਗੁਜਰਾਂ ਹਲਕਾ ਪ੍ਰਧਾਨ ਮਜੀਠਾ ਮੈਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਤੇ ਅੱਜ ਵੀ ਮੈਂ ਸਾਰੀ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਭਾਵੋ ਭਰਾਵੋ, ਜਿੰਨਾ ਚਿਰ ਤੁਸੀਂ ਮੀਰੀ ਤੇ ਪੀਰੀ ਦੇ ਨਾਲ ਜੁੜੇ ਰਹੋਗੇ ਤੁਹਾਡੀ ਚੜ੍ਹਦੀ ਕਲਾ ਰਹੂਗੀ, ਤੇ ਜਿਸ ਦਿਨ ਤੁਸੀਂ ਮੀਰੀ ਤੇ ਪੀਰੀ ਦੇ ਨਾਲੋਂ ਟੁੱਟ ਗਏ ਤੇ ਤੁਹਾਡਾ ਇਹਨਾਂ ਜਰਵਾਣਿਆਂ ਦੇ ਏਜੰਸੀਆਂ ਨੇ ਰਹਿਣ ਕੱਖ ਨਹੀਂ ਤੇ ਦੇਣਾ। ਮੈਂ ਬੇਨਤੀ ਕਰੂੰਗਾ ਕਿ ਅੱਜ ਕਿਸਾਨ ਜਿਹੜੇ ਆ ਉਹ ਰੇਲਾਂ ਦੇ ਉੱਤੇ ਬੈਠੇ ਆ, ਮੋਦੀ ਸਰਕਾਰ ਨੇ ਕਿਵੇਂ ਉਹ ਜ਼ਮੀਨਾਂ ਜਿਹੜੀਆਂ ਤੁਹਾਡੀਆਂ ਹੜੱਪ ਕਰ ਲਈਆਂ। ਥੋੜੀ ਜਿਹੀ ਮੈਂ ਹੋਰ ਗੱਲ ਦੱਸੂਗਾ ਕਿ ਤੁਹਾਡੀ ਪੈਲੀ ਦੇ ਵਿੱਚ ਜਦੋਂ ਇੱਕ ਰੁੱਖ ਹੋਵੇ ਤੁਸੀਂ ਉਸ ਰੁੱਖ ਨੂੰ ਵੱਢ ਦਿੰਦੇ ਹੋ, ਇਹ ਸਾਡੇ ਟਰੈਕਟਰ ਤੇ ਗਾੜੀ ਆਉਂਦਾ ਜਾਂ ਸਾਡੀਆਂ ਹੱਲਾਂ ਦੇ ਗਾੜੀ ਆਉਂਦਾ, ਇਸ ਕਰਕੇ
ਤੁਸੀਂ ਜਦੋਂ ਟ੍ਰੈਕਟਰ ਵੱਢਦੇ ਉਹ ਰੁੱਖ ਵੱਢ ਦਿੰਦੇ ਹੋ ਹਜ਼ਾਰ ਕਿੱਲੇ ਪੈਲੀ ਦਾ ਇੱਕ ਇੱਕ ਕਿੱਲਾ ਬਣਨਾ ਵਾ ਏਜੰਸੀਆਂ ਬਾਨੀ ਤੇ ਡਾਨੀ ਹੁਣੀ ਤੁਹਾਡੇ ਉੱਤੇ ਆ ਗਏ ਆ ਇੱਕ ਹਜ਼ਾਰ ਦਾ ਕਿੱਲਾ ਬਣੂਗਾ ਉਦੋਂ ਤੁਹਾਡੇ ਜਿਹੜੇ ਪਿੰਡ ਆ ਉਹ ਵਿੱਚ ਆਉਣਗੇ ਉਹਨਾਂ ਪਿੰਡਾਂ ਨੂੰ ਚੁੱਕ ਕੇ ਬਾਈਪਾਸ ਵੱਡੇ ਕੀਤੇ ਗਏ ਆ ਢਾਈ ਢਾਈ ਮਰਲੇ ਦੇ ਤੁਹਾਨੂੰ ਉੱਥੇ ਪਲਾਟ ਦਿੱਤੇ ਜਾਣਗੇ ਸੋ ਭਰਾਵੋ ਤੁਹਾਨੂੰ ਪਾਣੀ ਦਾ ਕਿਸੇ ਬੋਰ ਨਹੀਂ ਕਰ ਦੇਣਾ ਪਾਣੀ ਵੀ ਤੁਸੀਂ ਮੁੱਲ ਪੀਣਾ ਵਾ ਇਸ ਕਰਕੇ ਜਿਹੜੀ ਮੋਦੀ ਨੇ ਮੋਦੀ ਦੀ ਸਰਕਾਰ ਨੇ ਇਹ ਕੋਈ ਪੰਜਾਬ ਦੇ ਲੋਕਾਂ ਨੇ ਦਲਾਲਾਂ ਨੇ ਜੋ ਤੁਹਾਡੇ ਨਾਲ ਕੀਤਾ ਇਸ ਤੋਂ ਜਾਗ ਜੋ ਇੰਨਾ ਕੁਝ ਕਹਿੰਦਾ ਹੋਇਆ ਮੈਂ ਭਾਈ ਹਰਜਿੰਦਰ ਸਿੰਘ ਜਿੰਦਾ ਭਾਈ ਸੁਖਦੇਵ ਸਿੰਘ ਸੁੱਖਾ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਆ ਫਤਿਹ ਬੁਲਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੇਨਤੀ ਕਰਾਂਗਾ ਸ਼ਹੀਦ ਪਰਿਵਾਰ ਲਾਗੇ ਲਾਗੇ ਆ ਜਾਣ ਤਾਂ ਭਾਈ ਹਰਬੰਸ ਸਿੰਘ ਜੀ ਮੌਜੀ ਕੇਵਲ ਇੱਕ ਕਵਿਤਾ ਫਤਿਹ ਬੁਲਾ ਕੇ ਕਵਿਤਾ ਬੋਲ ਦਿਓ ਉਸ ਤੋਂ ਬਾਅਦ ਕੇ ਟੀ ਵੀ ਵਾਲੇ ਭਾਈ ਬਲਰਾਜ ਸਿੰਘ ਜੀ ਉਹ 5 ਮਿੰਟ ਲਾਉਣਗੇ ਕੇਵਲ ਕਵਿਤਾ ਹੀ ਬੋਲਣੀ ਹੈ ਪ੍ਰਚਾਰ ਕਰਨ ਦਾ ਸਮਾਂ ਨਹੀਂ ਹੈ 5 ਮਿੰਟ ਤੇ 5 ਮਿੰਟ ਹੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ ਮਨ ਹਰਜੀ ਤੇਰੇ ਨਾਲ ਹੈ ਗੁਰਮਤੀ ਰੰਗ ਮਾਣ ਸੂਰਾ ਸੋ ਪਹਿਚਾਨੀਆ ਜੋ ਲੜੈ ਦੀਨ ਕੇ ਹੇਤ ਪੁਰਜਾ ਕੱਟ ਮਰੈ ਕਬਹੂ ਨਾ ਛੱਡ ਖੇਤ ਜੁਗੋ ਜੁਗਾ ਟਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਗੌਰ ਵਿੱਚ ਸਾਜ ਬੈਠੇ ਗੁਰੂ ਪਿਆਰੇ ਗੁਰੂ ਖਾਲਸਾ ਜੀ ਬੁਲਾਓ ਫਰੇ ਗੱਜ ਵੱਜ ਕੇ ਕਹਿ ਦਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪ ਸਾਰੇ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜਿੰਦਾ ਦੇ ਸੁਖਦੇਵ ਸਿੰਘ ਸੁੱਖਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਇਓ ਮੈਂ ਇਹਨਾਂ ਬਹਾਦਰ ਕੌਮੀ ਸ਼ਹੀਦ ਯੋਧਿਆਂ ਦੀ ਗਾਥਾ ਅਨੋਖੇ ਸ਼ਹੀਦ ਕਿਤਾਬ ਹੈ ਸ਼ਬੀ ਦਾਸ ਦੀ ਉਹਦੇ ਵਿੱਚ 3 ਕਵਿਤਾ ਲਿਖੀਆਂ ਨੇ ਮੇਰਾ ਮਨ ਦਾ ਵਿਚਾਰ ਨਹੀਂ ਸੀ ਆਇਸ ਪਾਸੇ ਆਉਣ ਵਾਸਤੇ ਰਾਤ ਮੈਨੂੰ ਖਿੱਚ ਪਈ ਵੀ ਤੂੰ ਲਿਖਿਆ ਹਰਜਿੰਦਰ ਸਿੰਘ ਸੁੱਖੇ ਬਾਰੇ ਹਰਜਿੰਦਰ ਸਿੰਘ ਜਿੰਦੇ ਬਾਰੇ ਤੇ ਸੁਖਦੇਵ ਸਿੰਘ ਸੁੱਖੇ ਬਾਰੇ ਕਰੀ ਉਹਦੇ ਨਗਰ ਜਾ ਕੇ ਵੇਖੇ ਜਾ ਕੇ ਉਹਨਾਂ ਦੇ ਬਾਰੇ ਕੁਝ ਦੱਸਿਆ ਨਹੀਂ ਕਿਉਂਕਿ ਟਾਈਮ ਮੇਰੇ ਕੋਲ ਸੀਮਤ ਹੈ ਮੈਂ ਗੱਲ ਇੱਥੋਂ ਆਰੰਭ ਕਰਨ ਲੱਗਾ ਹਰਜਿੰਦਰ ਸਿੰਘ ਜਿੰਦਾ ਤੇ ਸੁਖਦੇਵ ਸਿੰਘ ਸੁੱਖੇ ਨੇ ਜਿਹੜਾ ਵੈਦਿਆ ਨਾ ਜਨਰਲ ਵੈਦਿਆ ਉਹਦੇ ਕੰਨ ਵਿੱਚ ਗੋਲੀ ਮਾਰ ਕੇ ਮਾਰ ਦਿੱਤਾ ਇਹ ਫੜੇ ਗਏ ਨੇ ਪੂਨੇ ਜੇਲ੍ਹ ਦੇ ਵਿੱਚ ਬੰਦ ਨੇ ਮੁਲਾਕਾਤਾਂ ਕਰਨ ਵਾਸਤੇ ਇਹਨਾਂ ਦੇ ਮਾਤਾ ਜੀ ਭੈਣ ਬਲਵਿੰਦਰ ਕੌਰ ਭਾਈਆ ਇੰਦਰਜੀਤ ਸਿੰਘ ਤੇ ਵੱਡੇ ਭਰਾ ਨਿਰਭੈਣ ਸਿੰਘ ਤੇ ਭੁਪਿੰਦਰ ਸਿੰਘ ਜੀ ਇਹ ਜਾਂਦੇ ਰਹੇ ਅੱਜ ਭੈਣ ਬਲਵਿੰਦਰ ਕੌਰ ਗਈ ਇਹਦੇ ਕੋਲ ਮੁਲਾਕਾਤ ਕਰਨ ਵਾਸਤੇ ਹਰਜਿੰਦਰ ਸਿੰਘ ਨੇ ਆਖਿਆ ਭੈਣਾ ਭਾਈਆ ਇੰਦਰਜੀਤ ਸਿੰਘ ਨੂੰ ਨਾਲ ਲੈ ਜੇ ਵੀ ਕਿੱਥੇ ਦਮ ਦੇ ਵੀ ਟਕਸਾਲ ਮਹਿਟਾ ਚੌਂਕ ਉੱਥੇ ਸੰਤ ਮਹਾਂਪੁਰਖ ਬਾਬਾ ਠਾਕਰ ਸਿੰਘ ਜੀ ਹਨ ਨਾ ਉਹਨਾਂ ਦੇ ਕੋਲ ਨਿਆਣਿਆਂ ਵਾਂਗੂ ਬੇਨਤੀ ਕਰਨੀ ਹੈ ਕੀ ਬੇਨਤੀ ਕਰਨੀ ਹੈ ਆਖਣਾ ਬਾਬਾ ਜੀ ਹਰਜਿੰਦਰ ਸਿੰਘ ਦੇ ਸੁੱਖਾ ਜੀ ਇਹ ਚਾਹੁੰਦੇ ਨੇ ਵੀ ਸਾਨੂੰ ਅੰਮ੍ਰਿਤ ਛਕਾ ਦਿੱਤਾ ਜਾਵੇ ਉਸ ਵੇਲੇ ਜਿਵੇਂ ਬਾਬਾ ਜੀ ਨੇ ਆਖਿਆ ਤੇਰੇ ਵਿੱਚ ਕੋਈ ਤਾਕਤ ਨਹੀਂ ਜਿਵੇਂ ਬਾਬਾ ਜੀ ਕਹਿ ਰਹੇ ਨੇ ਮੈਂ ਤੇ ਅੰਮ੍ਰਿਤ ਛਕਾ ਨਹੀਂ ਸਕਦਾ ਉਹਨਾਂ ਨੂੰ ਅੰਮ੍ਰਿਤ ਛਕਾਉਣ ਵਾਸਤੇ ਬਾਜਾ ਵਾਲਾ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਸੱਚਖੰਡ ਵਿੱਚ ਉਡੀਕ ਕਰ ਰਿਹਾ ਸੁਣੀਏ ਇਹ ਬੇਨਤੀ ਕੀਤੀ ਜਾ ਰਹੀ ਬਾਬਾ ਠਾਕੁਰ ਸਿੰਘ ਦੇ ਕੋਲੇ ਭੈਣ ਅਰਜ ਗੁਜ਼ਾਰੀ ਵਾਹਿਗੁਰੂ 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 ਪਾ ਦਿਓ ਮਾਵਾਂ ਭੈਣੋ ਬਤਾਓ ਪਾ ਦਿਓ ਗੂੰਜਾਂ ਹੁਣ ਸਮਾਂ ਇੱਦਾਂ ਦਾ ਆ ਗਿਆ ਕਿ ਜਿਹੜਾ ਕਹਿੰਦਾ ਕਿ ਭਾਈ ਜਰਨੈਲ ਸੋ ਭਾਈ ਜਿੰਦਾ ਸੁੱਖਾ ਸਾਡੇ ਵੱਲ ਨਾ ਜੰਮੇ ਗੁਆਂਢੀਆਂ ਨਾਲ ਜੰਮੇ ਇਹ ਕੌਮੀ ਸੇਵਾ ਕਿ ਭਾਗਾਂ ਵਾਲੀ ਮਾਂ ਨੂੰ ਮਿਲਦੀ ਹੈ ਜਪ ਲਈਏ ਕਿਤੇ ਸਾਡੇ ਭਾਗ ਵੀ ਜਾ ਪੈਣ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਭਾਈ ਹਰਜਿੰਦਰ ਸਿੰਘ ਤੇ ਭਾਈ ਸੁੱਖਾ ਸਿੰਘ ਜੀ ਦੋਨਾਂ ਭਰਾਵਾਂ ਨੇ ਇਸ ਸ਼ਹੀਦੀ ਨੂੰ ਜੇਕਰ ਜਿਸ ਮਾਂ ਦੇ ਕੁੱਖ ਵਿੱਚ ਜਨਮ ਲਿਆ ਉਸ ਮਾਂ ਦੀ ਕੁੱਖ ਉਸ ਘਰ ਦਾ ਨਾਂ ਉੱਚਾ ਕੀਤਾ ਜਿਸ ਸਕੂਲ ਵਿੱਚ ਪੜ੍ਹੇ ਹੋਣਗੇ ਉਸ ਸਕੂਲ ਦਾ ਨਾਂ ਉੱਚਾ ਕੀਤਾ ਜਿਸ ਬਾਜਾਂ ਵਾਲੇ ਦਾ ਓਟ ਆਸਰਾ ਲਿਆ ਹੋਵੇਗਾ ਉਸ ਬਾਜਾਂ ਵਾਲੇ ਦਾ ਨਾਂ ਉੱਚਾ ਕੀਤਾ ਜਦੋਂ CID ਵਾਲੇ ਜਾਂ ਪੁਲਿਸ ਪ੍ਰਸ਼ਾਸਨ ਦੇ ਹਵਾਲੇ ਕੋਈ ਬੰਦਾ ਹੋ ਜਾਂਦਾ ਹੈ ਉਹ ਸਾਰਾ ਪੁੱਛਦੇ ਨੇ ਤੂੰ ਪੜ੍ਹਿਆ ਕਿੱਥੇ ਹੈ ਵੈਦਿਆ ਮਾਰ ਦਿੱਤਾ ਸਿੰਘਾਂ ਨੂੰ ਫਾਂਸੀ ਹੋ ਗਈ ਰੱਸੇ ਚੁੰਮ ਲਏ ਸ਼ਹੀਦੀ ਪਾ ਦਿੱਤੀ ਪਰ ਭਾਈ ਹਰਜਿੰਦਰ ਸਿੰਘ ਜਿੰਦਾ ਭਾਈ ਸੁੱਖਾ ਸਿੰਘ ਦੋਨੋਂ ਵੀਰ ਅੱਜ ਸੋਚਣ ਵਾਲੀ ਗੱਲ ਹੈ ਜਿੱਥੇ ਵੀ ਕਿਤੇ ਧਾਰਮਿਕ ਸਟੇਜ ਲੱਗਦੀ ਹੋਵੇਗੀ ਉੱਥੇ ਦੋਨੋਂ ਵੀਰ ਸੰਗਤ ਵਿੱਚ ਜ਼ਰੂਰ ਬੈਠੇ ਹੋਣਗੇ ਗੱਜ ਕੈਫੂ ਸਤਨਾਮ ਕਿਉਂਕਿ ਨਾਂ ਲਿਆ ਜਾਂਦਾ ਜਿਉਂਦਿਆਂ ਦਾ ਨਾਂ ਲਿਆ ਜਾਂਦਾ ਮਰਿਆਂ ਦਾ ਨਾਂ ਨਹੀਂ ਲਿਆ ਜਾਂਦਾ ਜਿਉਂਦਿਆਂ ਦੇ ਲੰਗਰ ਲੱਗਦੇ ਜਿਉਂਦਿਆਂ ਦੇ ਘਰ ਲੋਕ ਆਉਂਦੇ ਨੇ ਮਰਿਆਂ ਦੇ ਘਰ ਲੋਕ ਨਹੀਂ ਜਾਂਦੇ ਸੰਗਤ ਜੀ ਅਰਦਾਸ ਕਰੀਏ ਸਤਿਗੁਰੂ ਜੀ ਕਿਰਪਾ ਕਰਨ ਆਲ ਵਰਲਡ ਦੇ ਵਿੱਚ ਜੇ ਢਾਡੀ ਵਾਰਾਂ ਵੀ ਲਾਉਂਦੇ ਨੇ ਤੇ ਉਹ ਵੀ ਸਰਦਾਰ ਹਰਜਿੰਦਰ ਸਿੰਘ ਜਿੰਦਾ ਸ਼ਹੀਦ ਭਾਈ ਸੁੱਖਾ ਸਿੰਘ ਉਹਨਾਂ ਵੀਰਾਂ ਦੇ ਨਾਂ ਲੈ ਜਾਂਦੇ ਨਗਰ ਦਾ ਨਾਂ ਉੱਚਾ ਹੁੰਦਾ ਵਾ ਲੀਡਰ ਜੇ ਕੋਈ 5 ਸਾਲ ਵਾਸਤੇ ਲੀਡਰੀ ਕਰ ਗਿਆ ਤੇ ਕੁਛ ਸਮੇਂ ਬਾਅਦ ਲੀਡਰੀ ਵਾਲਾ ਨਾਂ ਖਤਮ ਹੋ ਜਾਂਦਾ ਹੈ ਨਾਂ ਨਹੀਂ ਮੁੜ ਕੇ ਕੋਈ ਲੀਡਰ ਲੈਣਗੇ ਜਾਂ ਪੁੱਛਣਗੇ ਤੁਹਾਡੇ ਪਿੰਡ ਦਾ ਹੈ ਪਰ ਇਹਨਾਂ ਦਾ ਹਰ ਜਗ੍ਹਾ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਇਹਨਾਂ ਨੂੰ ਅੱਜ ਯਾਦ ਕੀਤਾ ਜਾ ਰਿਹਾ ਇਹਨਾਂ ਦੇ ਨਾਂ ਤੇ ਬਰਸੀਆਂ ਮਨਾਈਆਂ ਜਾ ਰਹੀਆਂ ਐਸੀਆਂ ਕੁਰਬਾਨੀਆਂ ਕਰਕੇ ਜਾਈਏ ਸਤਿਗੁਰ ਦੀ ਕਿਰਪਾ ਕਰਿਓ ਸਿਰ ਤੇ ਹੱਥ ਰੱਖਿਓ ਸਾਡੇ ਤੇ ਡੋਲ ਨਾ ਜਾਈਏ ਸਮਾਂ ਬੜਾ ਭਿਆਨਕ ਜਾ ਰਿਹਾ ਹੈ ਸਮਝਾਉਣ ਵਾਲਾ ਇੱਕ ਹੈ ਵਿਗੜਿਆ ਵਿਹੜਾ ਸਮਝਾਵੇ ਇੱਕ ਹੁਣ ਵਿਗੜਿਆ ਵਿਹੜਾ ਸਮਝਾਵੇ ਕਿਹੜਾ ਸਤਿਗੁਰ ਜੀ ਆਪ ਦੀ ਕਿਰਪਾ ਕਰ ਦਿਓ ਐਸੀਆਂ ਬਖਸ਼ਿਸ਼ਾਂ ਕਰ ਦਿਓ ਆਪ ਵਰਤੋ ਭਾਵੇਂ ਸ਼ਹੀਦੀ ਪਹਿਰਾ ਲਾ ਦਿਓ ਤੁਸੀਂ ਪ੍ਰਤੱਖ ਹੋ ਤੁਤਾਂ ਦੇ ਸੁਭਾਏ ਮਾਣ ਹੋ ਅਸੀਂ ਸਤਿਕਾਰ ਕਰਨਾ ਸੀ ਆਪ ਜੀ ਦਾ ਉਹ ਅਸੀਂ ਨਹੀਂ ਕੀਤਾ ਇਸ ਕਰਕੇ ਮਾਫ਼ੀ ਦੇ ਦਿਓ ਸਾਨੂੰ ਜੋ ਅਸੀਂ ਸਾਨੂੰ ਕਰਨਾ ਚਾਹੀਦਾ ਸੀ ਕਿਰਪਾ ਕਰਕੇ ਬਖਸ਼ ਦਿਓ ਸਾਨੂੰ ਮੋਰਚਾ ਜਾਰੀ ਹੈ ਨਿਰੰਤਰ ਹੈ 7 ਮੈਂਬਰੀ ਕਮੇਟੀ ਜਿਉਂ ਦੀ ਤਿਉਂ ਸੇਵਾ ਨਿਭਾ ਰਹੀ ਹੈ ਸਮੁੰਦਰੀ ਹਾਲ ਦੇ ਸਾਹਮਣੇ ਲੱਗਾ ਹੈ ਇਨਸਾਫ ਮੋਰਚਾ ਕੋਈ ਘਰ ਵਾਸਤੇ ਨਹੀਂ ਮੇਰੀ ਬੇਨਤੀ ਹੱਥ ਜੋੜ ਕਰਕੇ ਜਾਂ ਤਾਂ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਉੱਥੋਂ ਐਲਾਨ ਕਰ ਦੇਵੇ ਕਿ ਜੇਕਰ ਸ਼੍ਰੋਮਣੀ ਕਮੇਟੀ ਵਾਲੇ ਨਿਰਾਦਰ ਕਰਨ ਤੇ ਇਹਨਾਂ ਦੇ ਉੱਤੇ ਫੌਜਦਾਰੀ ਪਰਚਾ ਨਹੀਂ ਹੋਣਾ ਚਾਹੀਦਾ ਜੇਕਰ ਕੋਈ ਪਬਲਿਕ ਕਰੇ ਤੇ ਉਹਨਾਂ ਨੂੰ ਫਾਂਸੀ ਲਾ ਦੇਣੀ ਚਾਹੀਦੀ ਹੈ ਇਹ ਜਥੇਦਾਰ ਨੂੰ ਐਲਾਨ ਕਰ ਦੇਣਾ ਚਾਹੀਦਾ ਤਿੰਨਾਂ ਪੰਜਾਂ ਤਖ਼ਤਾਂ ਦੇ ਜਥੇਦਾਰਾਂ ਨੂੰ ਇਕੱਤਰਤਾ ਕਰਕੇ ਥੋੜੇ ਦਿਨਾਂ ਤੱਕ ਐਲਾਨ ਕਰ ਦੇਣਾ ਚਾਹੀਦਾ ਹੈ ਕਿ ਸ਼੍ਰੋਮਣੀ ਕਮੇਟੀ ਬਾਣੀ ਦਾ ਸਤਿਗੁਰਾਂ ਦਾ ਨਿਰਾਦਰ ਕਰੇ ਗੁਰਮਤ ਦੀਆਂ ਧੱਜੀਆਂ ਡਾਵੇ ਇਹਨਾਂ ਨੂੰ ਕੋਈ ਕਾਨੂੰਨੀ ਕੋਈ ਸਜ਼ਾ ਨਹੀਂ ਤੇ ਜਿਹੜੇ ਬਾਹਰ ਪਿੰਡਾਂ ਵਿੱਚ ਕੋਈ ਵੀ ਨਿਰਾਦਰ ਕਰਦਾ ਉਹਨਾਂ ਨੂੰ ਫਾਂਸੀ ਇਹ ਜਥੇਦਾਰ ਨੂੰ ਐਲਾਨ ਕਰ ਦੇਣਾ ਚਾਹੀਦਾ ਹੈ ਭੁੱਲਾਂ ਚੁੱਕਾਂ ਨਾ ਚਿਤਾਰਿਓ ਤੇ ਮੋਰਚੇ ਵਿੱਚ ਜ਼ਰੂਰ ਜਾ ਕੇ ਹਾਜ਼ਰੀ ਲਵਾਇਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ